वाहेगुरु जी का खालसा वाहेगुरु जी की फतेह जी। एक बार फिर तो मैं थोड़ा होस्ट जितेंद्र सिंह गुरमत संगीत अकैडमी सेंट्रल सिख गुरुद्वारा बोर्ड। गलबात शुरू करने तो पहला मैं एक फरमान भाई गुरदास जी का बड़ा ही प्यारा याद आ रहा है। भाई गुरदास जी फरमान करते हैं कि जैसे सत मंदिर कंचन के उसार दीने, तैसा पुन सिख को एक शब्द सिखाएगा। बहुत ही प्यारा भाई गुरदास जी का फरमान है। सो आज ये जो सेशन असी शुरू किया है जिसका नाम सांझ है, उहदे विच असी आप जी नूं पंज पर्सनैलिटीज दे नाल इंट्रोड्यूस करावांगे जिन्होंने अपने अपने खेत्र दे विच बहुत सारे बच्चों नूं कीर्तन दे नाल जोड़िया है अते जोड़ रहे हैं। डिस्कशन का जो बेस है वह गुरमत संगीत और उहदे विच जो तंती साज स्ट्रिंग इंस्ट्रूमेंट जो है वह रहेगा। सो अज असी जिन्हां नाल आप जी नूं मिलाण जा रहे हाँ वह है जी वीर जी सतनाम सिंह जी, जो कि खन्ना पंजाब तो है। आप जी ने अपनी जो सिखलाई है वह प्रिंसीपल सुखवंत सिंह जी पासों ली है, और जो तंती साजा की जी विद्या है वह आप जी ने इंद्रजीत सिंह जी उस्ताद इंद्रजीत सिंह बिंदू जी पासों ली है। सो सिंगापुर की जो मैं गल करा तो वीर जी ने सिंगापुर के जो गुरमुख संगीत अकैडमी है वो 2007 के ज्वाइन की थी। उस तो पहला भी अकैडमी चलती सी, बट डिफरेंस ये कि उस तो पहला स्ट्रिंग इंस्ट्रूमेंट जोड़े है वो नहीं सी इतने सिखाए जाते या नहीं सन। सो उस समय के जो प्रबंधक कमेटी सी सरदार कृपाल सिंह जी मल्ली और दिलबाग सिंह जी होर ने यह उपराला किया, और उन्होंने वीर जी तक अप्रोच की, और वीर जी ने 2007 इतने ज्वाइन किया, और उस तो बाद सारे जो स्ट्रिंग इंस्ट्रूमेंट जो है जिमें कि जरबाब सरंदा दिलरुबा ताउस इसराक ये सारे इंस्ट्रूमेंट जोड़े है वो फर्स्ट टाइम उदो सिंगापुर के आए, और 130-135 के करीब बच्चे इतने उन्होंने ये सारे साज बजाने सीखे। सो उस टाइम इन्ना अच्छा मतलब रिस्पोंस और इन्ने ज़्यादा स्टूडेंट हो गए सी कि कमेटी नूं ये डिसाइड करना पाया कि सानू एक होर ब्रांच जी है ओपन कर देनी चाहिए है। बच्चे बहुत ज़्यादा हो रहे सन, और इस करके फिर उन्होंने वड्डा गुरुद्वारा सेंट्रल सिख टैंपल जिन्हों असी कहने वड्डा गुरुद्वारा उत्थे एक जिहड़ी इहदी ब्रांच जिहड़ी सी फिर ओपन की गई, जिथे कि अज मैं सिखा रहा सेवा निभा रहा। सो वीर जी ने अपने वर्क टाइम दे विच बहुत सारे प्रोग्राम परफॉर्मेंसिस कंपीटिशन वगैरह इतने अरेंज किए कमेटी की सपोर्ट के नाल, और उन्होंने एक 2013 दे विच इंटरनेशनल गुरमत संगीत कंपीटिशन सी जिहदा बड़ा अच्छा रिस्पोंस मिलिया सी, और उस टाइम के दौरान ही असी एसप्लानेट की जिहड़ी फर्स्ट परफॉर्मेंस जो असी हर साल तकरीबन करते हैं, इस साल असी नहीं कर पाए बिकॉज ऑफ दिस सिचुएशन। सो वह भी वीर जी ने उहदी तैयारी करवाई सी, फर्स्ट टाइम इन्होंने उत्थे परफॉर्म किया सी। सो वीर जी 2007 तो लैके 2013 तक इत्थे सेवा निभाई है आप जी ने, और संगत आप जी नूं अज भी बहुत याद करदी। वीर जी मैनूं तुहाडे स्टूडेंट्स मिलते रहिंदे ने अज भी। सो उस तो बाद वीर जी आस्ट्रेलिया शिफ्ट हो गए, फिर उत्थे उन्होंने इसी तरीके नाल गुरमत संगीत का प्रसार करते रहे, और उस तो अलावा सिंगापुर और आस्ट्रेलिया तो अलावा आप जी ने होर कई सारी कंट्रीज जिदा मलेशिया यूके न्यूजीलैंड होर कई कंट्रीज दे विच वर्कशॉप्स लगाईयां और बच्चों सिखा रहे ने। सो आओ जी मिलते हाँ वीर जी सतनाम सिंह जी नूं। वीर जी बहुत बहुत तुहाडा स्वागत है जी, तुहाडा बहुत बहुत धन्यवाद। थैंक यू जी, थैंक यू जी, थैंक यू जी, थैंक यू। ਤੁਸੀਂ ਕਾਫੀ ਵੱਡੇ ਲਫ਼ਜ਼ਾਂ 'ਚ ਮੈਨੂੰ ਇੰਟਰੋਡਿਊਸ ਕਰ ਦਿੱਤਾ ਆ। ਸੋ ਮੇਰੇ ਕੰਧਾਂ ਦੇ ਉੱਪਰ ਮੇਰੇ ਮੋਢਿਆਂ 'ਤੇ ਹੋਰ ਜ਼ਿਆਦਾ ਇੱਕ ਰਿਸਪੋਂਸੀਬਿਲਿਟੀ ਤੁਸੀਂ ਪਾ ਦਿੱਤੀ ਹੈ, ਅਤੇ ਥੈਂਕ ਯੂ ਸੋ ਮੱਚ ਫੋਰ ਸਪੀਕਿੰਗ ਅਬਾਊਟ ਮਾਈ ਸੈਲਫ ਲਾਈਕ ਗੁੱਡ ਵਰਡਸ ਅਬਾਊਟ ਮਾਈ ਸੈਲਫ ਥੈਂਕ ਯੂ ਸੋ ਮੱਚ ਫੋਰ ਦੈਟ। ਸੋ ਵੀਰ ਜੀ ਅਸੀਂ ਸਟਾਰਟ ਕਰਨੀ ਚਾਹਾਂਗੇ ਕਿ ਆਪ ਜੀ ਨੇ ਜੋ ਕੀਰਤਨ ਨਾਲ ਆਪ ਜੀ ਜੁੜੇ ਹੋ ਕਿਵੇਂ ਜੀ, ਕਦੋਂ ਕਦੋਂ ਤੋਂ ਆਪ ਜੀ ਕੀਰਤਨ ਕਰ ਰਹੇ ਹੋ, ਔਰ ਕਿਵੇਂ ਆਪ ਜੀ ਇਹਦੇ ਨਾਲ ਜੁੜੇ, ਥੋੜਾ ਜਿਹਾ ਆਪ ਦੱਸੋ। ਪਰਿਵਾਰ ਦੇ ਵਿੱਚ ਛੋਟੀ ਉਮਰ ਦੇ ਵਿੱਚ ਹੀ ਪਰਿਵਾਰ ਦੇ ਵਿੱਚ ਕੀਰਤਨ ਦਾ ਮਾਹੌਲ ਸੀਗਾ। ਸੋ ਪਿਤਾ ਜੀ ਕੀਰਤਨ ਕਰਦੇ ਸੀਗੇ ਤੇ ਹੁਣ ਵੀ ਕੀਰਤਨ ਕਰਦੇ ਨੇ। ਮਾਹੌਲ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ, ਕਿਉਂਕਿ ਜੇ ਅਸੀਂ ਕਹੀਏ ਕਿ ਮੈਂ ਕਰਦਾ ਆ ਇਹ ਬਹੁਤ ਇਹ ਸਹੀ ਨਹੀਂ ਹੁੰਦਾ, ਕਿਉਂਕਿ ਗੁਰੂ ਸਾਹਿਬ ਹੀ ਐਸੀ ਕਿਰਪਾ ਇਹਦੀ ਸਿਚੁਏਸ਼ਨ ਤੁਹਾਡੇ ਸਾਹਮਣੇ ਲਿਆਉਂਦੇ ਨੇ। ਉਹਨਾਂ ਨੇ ਬਖਸ਼ਿਸ਼ ਕਰਨੀ ਹੁੰਦੀ ਹੈ, ਉਹਨਾਂ ਨੇ ਹੀ ਕਿਰਪਾ ਕੀਤੀ ਕਿ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਜਨਮ ਹੋਇਆ ਕਿ ਜਿੱਥੇ ਆਲਰੇਡੀ ਕੀਰਤਨ ਸੀਗਾ। ਸੋ ਬੇਸਿਕ ਜੋ ਗੁਰਮਤਿ ਸੰਗੀਤ ਕੀਰਤਨ ਦੀ ਜੋ ਹੈ ਉਹ ਜੋ ਸਿਖਲਾਈ ਹੈ, ਪਹਿਲਾਂ ਮੈਂ ਐਕਚੁਲੀ ਸ਼ੁਰੂਆਤ ਕੀਤੀ ਢੋਲਕੀ ਤੋਂ, ਕਿਉਂਕਿ ਮੈਂ ਪਹਿਲਾਂ ਢੋਲਕੀ ਵਜਾਉਣਾ ਹੁੰਦਾ ਸੀਗਾ।
ਸੋ ਜਿਵੇਂ ਜਿਵੇਂ ਸੰਤ ਮਹਾਂਪੁਰਸ਼ਾਂ ਦੇ ਨਾਲ ਦੇ ਵੱਡੇ ਵੱਡੇ ਦੀਵਾਨਾਂ ਦੇ ਵਿੱਚ ਮੌਕਾ ਮਿਲਿਆ ਛੋਟੀ ਉਮਰ ਦੇ ਵਿੱਚ ਹੀ ਇਹ ਢੋਲਕੀ ਵਜਾਉਣ ਦਾ। ਸੋ ਰਿਦਮ ਜਿਹੜੀ ਸੀ ਉਹ ਬਚਪਨ ਦੇ ਵਿੱਚ ਆਉਣੀ ਸ਼ੁਰੂ ਹੋ ਗਈ, ਪਰ ਜੋ ਉਸ ਤੋਂ ਬਾਅਦ ਜੋ ਵਿਧੀਵਤ ਜੋ ਤਰੀਕਾ ਹੈ, ਕਿਉਂਕਿ ਗੁਰਬਾਣੀ ਨੂੰ ਅਸੀਂ ਕਹਿੰਦੇ ਹਾਂ ਕਿ ਗੁਰਮਤਿ ਸੰਗੀਤ, ਮੈਂ ਬੋਲਦਾ ਕਿ ਸਾਇੰਸ, ਜੋ ਪ੍ਰੋਪਰ ਜੋ ਗੁਰਮਤਿ ਸੰਗੀਤ ਦੀ ਜੋ ਤਾਲੀਮ ਹੈ, ਜੋ ਸ਼ਾਨਾਬੱਧੀ ਜੋ ਜੋ ਤਾਲੀਮ ਹੁੰਦੀ ਹੈ, ਕਿਉਂਕਿ ਗਾਣਾ ਮਿਲ ਜਾਂਦਾ ਪਰ ਰਾਗ ਸਿੱਖਣਾ ਪੈਂਦਾ, ਰਾਗ ਨੂੰ ਸਿੱਖਣ ਦੀ ਲੋੜ ਪੈਂਦੀ ਆ, ਜੋ ਗਿਆਨ ਨੂੰ ਲੈਣ ਦੀ ਲੋੜ ਪੈਂਦੀ ਆ। ਤੋ ਇਸ ਲਈ ਫਿਰ 2001 ਦੇ ਵਿੱਚ ਇੱਕ ਇਹੋ ਜਿਹਾ ਜ਼ਿੰਦਗੀ ਦੇ ਵਿੱਚ ਮੋੜ ਆਇਆ ਕਿ ਜਿੱਥੇ ਮੈਂ ਨੋਨ ਮੈਡੀਕਲ ਦੀ ਸਟੱਡੀ ਆਪਣਾ ਕਰ ਰਿਹਾ ਸੀਗਾ, ਪਰ ਮੇਰੀ ਇੱਕ ਮੁਲਾਕਾਤ ਮੇਰੀ ਮੁਲਾਕਾਤ ਪ੍ਰਿੰਸੀਪਲ ਸੁਖਵੰਤ ਸਿੰਘ ਜੀ ਨਾਲ ਹੋਈ। ਮੈਂ ਗੱਲ ਕਰ ਰਿਹਾ 2001 ਦੇ ਵਿੱਚ, ਅੱਛਾ ਜੀ, ਤੇ ਉਦੋਂ ਉਹਨਾਂ, ਹਾਂਜੀ, ਉਦੋਂ ਉਹਨਾਂ ਨੇ ਕੀਰਤਨ ਕੀਤਾ। ਮੈਨੂੰ ਅਜੇ ਵੀ, ਮੈਂ ਇੱਕ ਪਹਿਲੇ ਵੀ ਜੋ ਇੱਕ ਗੱਲਬਾਤ ਹੋਈ ਸੀਗੀ ਇੰਟਰਵਿਊ ਦੇ ਵਿੱਚ, ਮੈਂ ਗੱਲ ਕੀਤੀ ਸੀ ਕਿ ਉਹਨਾਂ ਦੀ ਜੋ ਜੋ ਹੱਥ ਹਾਰਮੋਨੀਅਮ ਦੇ ਵਿੱਚ ਨਾ ਘੁੰਮ ਰਹੇ ਸੀਗੇ, ਵੱਜ ਰਹੇ ਸੀਗੇ, ਤੇ ਉਹ ਮਤਲਬ ਮੈਂ ਦੇਖੀ ਜਾ ਰਿਹਾ ਸੀ ਬੈਠਾ, ਕਿ ਮਤਲਬ ਉਹ ਕਿੰਨੇ ਉਹ ਪਿਆਰ ਦੇ ਨਾਲ, ਕਿੰਨੇ ਉਹ ਸੁਚੱਜੇ ਢੰਗ ਦੇ ਨਾਲ ਉਹ ਹਾਰਮੋਨੀਅਮ ਬਿਲਕੁਲ ਵਜਾ ਰਹੇ ਸੀ ਇਸ ਤਰ੍ਹਾਂ ਕਰਕੇ। ਬਿਲਕੁਲ, ਸੋ ਇੱਕ ਵਾਰ ਪਹਿਲਾਂ ਜੋ ਪਹਿਲੀ ਜੋ ਉਹਨਾਂ ਨਾਲ ਮੁਲਾਕਾਤ ਉੱਥੇ ਹੋਈ, ਤੇ ਫਿਰ ਮੇਰੇ ਇੱਕ ਵੱਡੇ ਵੀਰ ਜੀ ਨੇ ਇੱਥੇ, ਭਾਈ ਗੁਰਚਰਨ ਸਿੰਘ ਜੀ ਜੋ ਹਜ਼ੂਰ ਰਾਗੀ ਨੇ ਇੱਥੇ ਖੰਨਾ ਵਿੱਚ, ਉਹ ਗੁਰਮਤਿ ਸੰਗੀਤ ਦੀ ਸਿੱਖਿਆ ਉੱਥੇ ਲੈਂਦੇ ਸਨ, ਤੇ ਫਿਰ ਉਹ ਮੈਨੂੰ ਉੱਥੇ ਲੈ ਕੇ ਗਏ, ਤੇ ਫਿਰ ਇਸ ਤਰ੍ਹਾਂ ਪ੍ਰਿੰਸੀਪਲ ਸੁਖਵੰਤ ਸਿੰਘ ਜੀ ਕੋਲ ਜੋ ਪ੍ਰੋਪਰ ਜੋ ਤਾਲੀਮ ਹੈ ਗੁਰਮਤਿ ਸੰਗੀਤ ਦੀ, ਉਹ ਸ਼ੁਰੂਆਤ ਉਹਦੀ ਹੋਈ। ਤੇ ਫਿਰ ਉਸ ਤੋਂ ਬਾਅਦ ਤੰਤੀ ਸਾਜਾਂ ਦੀ ਜੇ ਅਸੀਂ ਗੱਲ ਕਰੀਏ ਤਾਂ ਉਹਦਾ ਇੱਕ ਬਹੁਤ ਹੀ ਪਿਆਰਾ ਜਿਹਾ, ਇੱਕ ਬਹੁਤ ਹੀ ਇੱਕ ਇੱਕ ਯਾਦਗਾਰ ਜੀ ਮੇਰਾ ਇੱਕ ਪਲ ਹੈਗਾ ਕਿ ਪ੍ਰਿੰਸੀਪਲ ਸੁਖਵੰਤ ਸਿੰਘ ਜੀ ਨਾਲ ਮੈਂ, ਅਸੀਂ ਉਹਨਾਂ ਦੇ ਰੂਮ ਵਿੱਚ ਉੱਪਰ ਬੈਠੇ ਸੀਗੇ, ਤੇ ਉੱਥੇ ਉੱਥੇ ਰਬਾਬ, ਕਿਉਂਕਿ ਤੰਤੀ ਸਾਜ ਜਵੱਦੀ ਟਕਸਾਲ ਵਿੱਚ ਪਹਿਲਾਂ ਹੀ ਸਨ, ਤੇ ਉੱਥੇ ਰਬਾਬ ਵਿੱਚ ਮੈਂ ਨਾ ਸਾਰੇ ਗਾਮਾ ਪਾਦਾ ਨੀ ਸਾ ਥੋੜ੍ਹਾ ਜਿਹਾ ਬਜਾਇਆ ਉਹਨਾਂ ਸਾਹਮਣੇ। ਤੇ ਫਿਰ ਉਹ ਮੈਨੂੰ, ਉਹਨਾਂ ਨੇ ਕਿਹਾ ਕਿ ਅਸੀਂ ਇੱਕ ਪ੍ਰੋਗਰਾਮ ਸ਼ੁਰੂ ਕਰ ਰਹੇ ਹਾਂ ਰਾਗ ਰਤਨ, ਜੋ ਕਿ ਹਾਂਜੀ ਰਾਗ ਰਤਨ ਪ੍ਰੋਗਰਾਮ ਸ਼ੁਰੂ ਕਰ ਰਹੇ ਹਾਂ, ਤੇ ਉਹ ਚੈਨਲ ਪੰਜਾਬ ਜੋ ਯੂਕੇ ਦਾ ਹੈ, ਯੂਕੇ ਦਾ ਬੇਸਡ ਸੀਗਾ, ਕਿ ਉਸ ਦੇ ਵਿੱਚ ਮੈਂ ਚਾਹੁੰਦਾ ਕਿ, ਕਿਉਂਕਿ ਰਬਾਬ ਉਸ ਟਾਈਮ ਬਹੁਤ ਘੱਟ ਵੱਜਦੀ ਸੀ, ਬਹੁਤ ਘੱਟ ਜਾਣੇ ਰਬਾਬ ਜਾਣਦੇ ਸਨ, ਖਾਸ ਕਰਕੇ ਪੰਜਾਬ ਦੇ ਵਿੱਚ ਤਾਂ ਬਿਲਕੁਲ ਹੀ ਹੈ ਨਾ ਨਾਮ ਮਾਤਰ ਹੀ ਸੀਗੇ। ਉਹ ਕਹਿੰਦੇ ਵੀ ਤੁਸੀਂ ਵੀ ਸਤਨਾਮ ਸਿੰਘ ਤੂੰ ਰਬਾਬ ਜਾ, ਤੇ ਮੈਂ ਤਾਂ ਉਹਨੂੰ ਕਿਹਾ, ਮੈਂ ਕਿਹਾ ਉਸਤਾਦ ਜੀ ਮੈਨੂੰ ਤਾਂ ਸਿਰਫ ਸਾਰੇ ਗਾਮਾ ਪਾਉਣਾ ਨਹੀਂ ਸੌਂਦੇ, ਮੈਂ ਤਾਂ ਰਬਾਬ ਨਹੀਂ ਵਜਾ ਸਕਦਾ, ਇੰਨਾ ਨੀ ਮੈਨੂੰ ਆਉਂਦਾ, ਮੈਂ ਥੋੜਾ ਜਿਹਾ ਜਿਵੇਂ ਨਾ ਥੋੜਾ ਜਿਹਾ ਬੇਸਿਕ ਮੈਨੂੰ ਆਉਂਦਾ ਆ। ਇਹ ਜੋ ਗੱਲ ਜੇ ਮੈਂ ਕਰਨ ਲੱਗਾ ਆ, ਇਹ ਗੱਲ ਜਿੰਨੇ ਵੀ ਜਿਹੜੇ ਜਿਹੜੇ ਸਿੱਖਿਆਰਥੀ ਨੇ ਉਹ ਬੜੀ ਧਿਆਨ ਨਾਲ ਸੁਣ, ਬੜੀ ਧਿਆਨ ਨਾਲ ਸੁਣ, ਕਿਉਂਕਿ ਜਦੋਂ ਕੋਈ ਬੱਚਾ ਸਿੱਖਣ ਆਉਂਦਾ ਨਾ ਸਾਡੇ ਕੋਲ, ਉਹ ਸਭ ਤੋਂ ਪਹਿਲਾਂ ਉਹਨਾਂ ਦਾ ਤੇ ਉਹਨਾਂ ਦੇ ਪੇਰੈਂਟਸ ਦਾ ਇਹੀ ਸਵਾਲ ਹੁੰਦਾ ਹੈ ਕਿ ਬੱਚੇ ਸਾਡੇ ਜੋ ਕਿੰਨਾ ਟਾਈਮ ਲਈ, ਕਿੰਨੇ ਟਾਈਮ ਦੇ ਵਿੱਚ ਕੀਰਤਨ ਸਿੱਖ ਜਾਣਗੇ। ਬਿਲਕੁਲ, ਸਭ ਤੋਂ ਪਹਿਲਾਂ ਸਵਾਲ ਇਹ ਹੁੰਦਾ ਵੀ ਕਿ ਕਿੰਨੇ ਟਾਈਮ ਦੇ ਵਿੱਚ ਸਾਡੇ ਸਾਡੇ ਜੋ ਬੱਚੇ ਨੇ ਗਾਉਣ ਲੱਗ ਜਾਣਗੇ। ਸੋ ਮੈਂ ਗੱਲ ਕਰ ਰਿਹਾ ਤੰਤੀ ਸਾਜ ਰਬਾਬ ਦੀ। ਸੋ ਮੈਂ ਉਹਨਾਂ ਨੂੰ ਕਿਹਾ ਕਿ ਨਹੀਂ ਵੀ ਮੈਨੂੰ ਨਹੀਂ ਇੰਨਾ ਵਜਾਉਣੀ ਆਉਂਦੀ। ਉਹ ਕਹਿੰਦੇ ਕੋਈ ਗੱਲ ਨੀ, ਤੂੰ ਥੋੜੀ ਜਿਹੀ ਮਿਹਨਤ ਕਰ, ਤੇਰੇ ਕੋਲ ਕਿੰਨਾ ਟਾਈਮ ਹੈ? ਹਫਤਾ ਆ। ਮੈਂ ਸੋਚਿਆ ਵੀ ਹਫਤਾ, ਤੇ ਹਫਤੇ ਦੇ ਵਿੱਚ ਮੈਂ, ਚਲੋ ਅਸੀਂ ਇਸ ਉਸਤਾਦ ਜੀ ਦਾ ਹੁਕਮ ਸੀ, ਕਿਉਂਕਿ ਅਸੀਂ ਅਸੀਂ ਜੋ ਆਪਣੇ ਜੋ ਸਾਡੇ ਟੀਚਰ ਸਾਹਿਬਾਨ ਨੇ ਉਹਨਾਂ ਦਾ ਅਸੀਂ ਜੋ ਹੁਕਮ ਆ, ਜੋ ਉਹਨਾਂ ਦੀ ਅਸਲ ਚ ਉਹ ਸਾਨੂੰ ਕਹਿੰਦੇ ਨੇ, ਪਰ ਅਸੀਂ ਹੁਕਮ ਕਰਕੇ ਜਾਣਦੇ ਹਾਂ। ਬਿਲਕੁਲ, ਅਸੀਂ ਉਹਨਾਂ ਦਾ ਹੁਕਮ ਬਿਨਾਂ ਕਿਸੇ ਸੋਚ ਵਿਚਾਰ ਦੇ, ਕਿਸੇ ਲੌਜਿਕ ਨੂੰ ਲੱਭਦੇ ਹੋਏ ਨਹੀਂ ਕਰਦੇ ਕਿ ਹਾਂਜੀ ਇਹ ਕਿਵੇਂ ਹੋਜੂਗਾ, ਜੇ ਅਸੀਂ ਸੋਚ ਲਈਏ ਤੇ ਕਿਵੇਂ ਹੋਜੂਗਾ ਤੇ ਉਹ ਹੋਣਾ ਹੀ ਨਹੀਂ ਆ, ਅਸੀਂ ਉਹਨੂੰ ਮੰਨ ਲੈਂਦੇ ਕਿ ਹਾਂਜੀ ਤੁਸੀਂ ਕਿਹਾ ਆ ਤੇ ਇਹ ਬਸ ਠੀਕ ਆ, ਤੁਹਾਡਾ ਹੁਕਮ ਸਾਡੇ ਸਿਰ ਮੱਥੇ ਤੇ ਹੈਗਾ। ਬਿਲਕੁਲ ਜੀ, ਸਾਨੂੰ ਗੁਰੂ ਦੇ ਇਤਿਹਾਸ ਤੋਂ, ਗੁਰੂ ਸਾਹਿਬਾਂ ਦੇ ਇਤਿਹਾਸ ਤੋਂ ਸਿੱਖਣ ਨੂੰ ਮਿਲਦੀ ਹੈ ਜੀ, ਜੋ ਗੁਰੂ ਸਾਹਿਬਾਂ ਨੇ, ਉਹਨਾਂ ਦੇ ਗੁਰੂਆਂ ਨੇ, ਹੈ ਨਾ, ਜੀ ਜੀ ਜੀ, ਉਹਨਾਂ ਨੇ ਬਿਨਾਂ ਬਿਲਕੁਲ ਬਿਲਕੁਲ ਉਹਨਾਂ ਨੂੰ ਮੰਨਿਆ। ਬਿਲਕੁਲ ਜੀ, ਬਿਲਕੁਲ, ਬੜੀ ਜੀ ਜੀ। ਸੋ ਉਹਨਾਂ ਨੇ ਮੈਨੂੰ ਕਿਹਾ ਕਿ ਵਜਾਉਣਾ ਆ, ਮੈਂ ਕਿਹਾ ਠੀਕ ਹੈ ਜੀ। ਸੋ ਕੋਸ਼ਿਸ਼ ਮੈਂ ਥੋੜਾ ਜਿੰਨਾ ਵੀ ਮੈਂ ਰਿਆਜ਼ ਕਰ ਸਕਿਆ ਮੈਂ ਕੀਤਾ, ਤੇ ਫਿਰ 2006 ਦੇ ਵਿੱਚ ਜੋ ਪਹਿਲੀ ਰਿਕਾਰਡਿੰਗ ਹੋਈ ਮੋਹਾਲੀ ਦੇ ਵਿੱਚ, ਉਹਨਾਂ ਦੇ ਸਟੂਡੀਓ ਦੇ ਵਿੱਚ, ਚੈਨਲ ਪੰਜਾਬ ਦੇ ਸਟੂਡੀਓ ਦੇ ਵਿੱਚ, ਤੇ ਪਹਿਲੀ ਵਾਰ ਮੈਂ ਜ਼ਿੰਦਗੀ ਦੇ ਵਿੱਚ ਰਬਾਬ ਵਜਾਇਆ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਹਜ਼ੂਰ ਰਾਗ ਕੀ ਦਰਬਾਰ ਸਾਹਿਬ ਜੀ ਉਹਨਾਂ ਨਾਲ। ਉਹਦੀ ਰਿਕਾਰਡਿੰਗ ਜੋ ਹੈ ਅੱਜ ਵੀ ਯੂਟਿਊਬ ਤੇ ਅਵੇਲੇਬਲ ਹੈ, ਸ਼੍ਰੀ ਰਾਗ ਦੇ ਵਿੱਚ ਉਹਨਾਂ ਨੇ ਸ਼ਬਦ ਗਾਇਆ ਸੀ ਚਪਤਾਲ ਦੇ ਪੰਡਿਤ ਸੀਗੇ। ਸੋ ਇਸ ਤਰ੍ਹਾਂ ਤੋਂ ਇੱਕ ਹਫਤਾ ਸਾਨੂੰ ਲਗਾਤਾਰ ਮੇਰੇ ਨਾਲ ਬੜੇ ਹੀ ਗੁਣੀ ਜਨ ਨੇ,
ਭਾਈ ਸੰਦੀਪ ਸਿੰਘ ਜੀ ਦਿਲਵਾ ਵਾਲੇ, ਤੇ ਉਹਨਾਂ ਉਹ ਉਹਨਾਂ ਦੇ ਨਾਲ ਉਹ ਦਿਲਵਾ ਤੇ ਸਨ, ਤੇ ਮੈਨੂੰ ਰਬਾਬ, ਤੇ ਗੁਰੂ ਸਾਹਿਬ ਜੀ ਨੇ ਐਸੀ ਕਿਰਪਾ ਕੀਤੀ ਕਿ ਉਹਨਾਂ ਨੇ ਸਾਨੂੰ ਇੱਕ ਪਲੇਟਫਾਰਮ ਦੇ ਦਿੱਤਾ ਆ, ਉਸਤਾਦ ਜੀ ਨੇ ਸਾਨੂੰ ਇੱਕ ਪਲੇਟਫਾਰਮ ਦਿੱਤਾ ਕਿ ਚਲੋ ਤੁਸੀਂ ਹੁਣ ਸਾਡੇ ਵੱਲੋਂ ਤੁਹਾਨੂੰ ਇੱਕ ਪਲੇਟਫਾਰਮ ਮਿਲ ਗਿਆ, ਤੁਸੀਂ ਕਰੋ ਰਿਆਜ਼। ਸੋ ਇੱਕ ਹਫ਼ਤੇ ਦੇ ਵਿੱਚ ਸਾਡੀ ਪੂਰੀ ਲਗਾਤਾਰ ਰਿਕਾਰਡਿੰਗ ਹੋਈ, ਮਤਲਬ 20 ਘੰਟੇ ਲਗਾਤਾਰ ਰਿਕਾਰਡਿੰਗ ਚੱਲਦੀ ਸੀਗੀ। ਸੋ ਕਾਫ਼ੀ ਉਹਦੇ ਵਿੱਚ ਰਿਆਜ਼ ਹੋਇਆ, ਤੇ ਫਿਰ ਕੁਛ ਦਿਨਾਂ ਦੇ ਵਿੱਚ ਹੀ ਕਾਫ਼ੀ ਵਜਾਉਣਾ, ਜੋ ਜਿਹਦਾ ਥੋੜ੍ਹਾ ਜਿਹਾ ਗਿਆਨ ਮੈਨੂੰ ਸਮਝ ਵੀ ਆਉਣ ਲੱਗੀ, ਹੈ ਨਾ। ਫਿਰ ਉਸ ਤੋਂ ਬਾਅਦ ਫਿਰ ਜਿਵੇਂ ਤੁਸੀਂ ਦੱਸਿਆ ਕਿ ਮੈਂ 6th ਦੇ ਵਿੱਚ ਮੈਂ ਸਿੰਗਾਪੁਰ ਚਲਾ ਗਿਆ, ਫਿਰ ਥੋੜ੍ਹਾ ਜਿਹਾ ਜੋ ਵੀ ਰਿਆਜ਼ ਸਿਖਾ ਸਿਖਾ ਕੇ ਵੀ, ਕਿਉਂਕਿ ਸਿਖਾਉਣਾ, ਜੇ ਤੁਸੀਂ ਸਿਖਾਉਂਦੇ ਹੋ ਤੁਹਾਨੂੰ ਪਹਿਲਾਂ ਆਪ ਰਿਆਜ਼ ਕਰਨਾ ਪੈਂਦਾ, ਜੇ ਤੁਸੀਂ ਕਹਿੰਦੇ ਵੀ ਇਹ ਪੈਟਰਨ ਬਜਾਓ, ਉਸਦਾ ਪਹਿਲਾਂ ਤੁਹਾਨੂੰ ਆਪ ਫਲੋ ਬਣਾਉਣਾ ਪੈਂਦਾ ਹੈ। ਸੋ ਇਸ ਤਰ੍ਹਾਂ ਜੋ ਸੰਗੀਤ ਦਾ ਜੋ ਸਫ਼ਰ ਹੈ ਉਹ ਸ਼ੁਰੂ ਤੋਂ ਲੈ ਕੇ ਅੱਜ ਤੱਕ ਜੋ ਅਸੀਂ ਸਿੱਖ ਰਹੇ ਹਾਂ, ਅਸੀਂ ਕਦੇ ਵੀ ਨਹੀਂ, ਮੈਂ ਕਹਿੰਦਾ ਕਿ ਹਾਂ ਅਸੀਂ ਮੈਂ ਸਿਖਾਉਣਾ, ਅਸੀਂ ਸਿੱਖ ਰਹੇ ਹਾਂ, ਤੇ ਹਾਂ ਅਸੀਂ ਸ਼ੇਅਰ ਕਰ ਰਹੇ ਹਾਂ ਬਿਲਕੁਲ ਜੀ ਜੋ ਸਾਡੇ ਐਕਸਪੀਰੀਅੰਸ ਨੇ, ਸਾਡੀ ਜ਼ਿੰਦਗੀ ਦੇ ਜੋ ਐਕਸਪੀਰੀਅੰਸਿਸ ਨੇ ਉਹ ਅਸੀਂ ਬਸ ਸਾਰਿਆਂ ਨਾਲ ਸ਼ੇਅਰ ਕਰਦੇ ਹਾਂ। ਅਸੀਂ ਮੈਂ ਆਪਾਂ ਸਿਖਾ ਨਹੀਂ ਸਕਦੇ ਕਿਸੇ ਨੂੰ, ਕਿਉਂਕਿ ਸਾਡੀ ਇੰਨੀ, ਕਿਉਂਕਿ ਸਾਡੇ ਉਸਤਾਦ ਜੀ ਨੇ ਉਹ ਸਾਨੂੰ ਸਿਖਾਉਂਦੇ ਨੇ, ਤੇ ਅਸੀਂ ਉਹ ਸ਼ੇਅਰ ਕਰਦੇ ਹਾਂ, ਅਸੀਂ ਉਹ ਬਸ ਸਾਡੀ ਉਹਨਾਂ ਨੇ ਸੇਵਾ ਲੈ ਕੇ ਤੁਸੀਂ ਅੱਗੇ ਵੱਧੋ। ਜੀ ਸੋ ਉਸ ਟਾਈਮ ਤੇ ਵੀ ਜੀ ਜਦੋਂ ਤੁਸੀਂ ਸਟਾਰਟ ਕੀਤਾ ਜਾਂ ਇੰਸਟਰੂਮੈਂਟ ਤੁਸੀਂ ਵਜਾ ਰਹੇ ਸੀ, ਉਸ ਟਾਈਮ ਤੇ ਤੁਸੀਂ ਐਸੇ ਕਿੰਨੇ ਕ ਐਸੇ ਸਾਜ਼ੀਆਂ ਨੂੰ ਜਾਣਦੇ ਸੀ ਜੋ ਵਜਾ ਰਹੇ ਸਨ ਉਦੋਂ ਆਲਰੇਡੀ? ਉਸ ਟਾਈਮ ਤੇ ਕਿਉਂਕਿ ਜਿਹੜੇ ਜੋ ਰਬਾਬ ਮਾਹੌਲ 33 ਸਾਜ਼ਾਂ ਦਾ, ਹਾਂਜੀ 33 ਸਾਜ਼ਾਂ ਦਾ ਮਾਹੌਲ ਜੋ ਉਸ ਟਾਈਮ ਤੇ 2006 ਦੇ ਵਿੱਚ ਜ਼ਿਆਦਾ ਨਹੀਂ ਸੀਗਾ, ਤੇ ਕਿਉਂਕਿ 6th ਤੋਂ ਲੈ ਕੇ ਹੁਣ ਤੱਕ ਤਾਂ ਜਿਹਨੂੰ ਅਸੀਂ ਬੋਲਦੇ ਹਾਂ ਕਿ ਰੈਵੋਲੂਸ਼ਨ ਆ ਗਿਆ ਹੈ, ਕ੍ਰਾਂਤੀ ਆ ਗਈ ਆ 33 ਸਾਜ਼ਾਂ ਦੇ ਵਿੱਚ ਜੇ ਅਸੀਂ ਗੱਲ ਕਰੀਏ, ਉਦੋਂ ਰਬਾਬ ਦੇ ਬਹੁਤ ਘੱਟ ਸੀਗੇ ਵਜਾਉਣ ਵਾਲੇ, ਪਰ ਥੋੜੇ ਸੀਗੇ ਕਿਉਂਕਿ ਆਊਟ ਆਫ ਪੰਜਾਬ ਥੋੜੇ ਸੀਗੇ, ਜਿਹੜੇ ਜਿਵੇਂ ਮੁਸਲਮਾਨ ਕੀ ਵਜਾਉਂਦੇ ਸੀਗੇ, ਹੈ ਨਾ, ਉਹ ਉਹਨਾਂ ਹਾਂਜੀ ਉਹ ਵਜਾਉਂਦੇ ਸੀਗੇ, ਪਰ ਰਬਾਬ ਦੇ ਵਿੱਚ ਕੁਛ ਮੇਰੇ ਕੁਝ ਗਿਣੇ ਚੁਣੇ ਸੀਗੇ। ਹਾਂ, ਜਿਹੜੇ ਬਾਕੀ 33 ਸਾਜ਼ ਨੇ, ਦਿਲਵਾ ਜਾਂ ਤਾਊਸ, ਉਦੋਂ ਸ਼੍ਰੀ ਪਾਲ ਸਿੰਘ ਹੋਣੀ ਵੀ ਤਾਊਸ ਦੀ ਬੜਾ ਉਸ ਸਮੇਂ ਉਹਨਾਂ ਦਾ ਰਿਆਜ਼ ਦਾ ਪੂਰਾ ਸੀਗਾ, ਬਹੁਤ ਰਿਆਜ਼ ਕੀਤਾ ਉਹਨਾਂ ਨੇ, ਜੋ ਅੱਜ ਕਾਫੀ ਵੱਡਾ ਚੈਲੰਜ ਹੁੰਦਾ ਹੈ ਜਦੋਂ ਅਸੀਂ ਚੱਲ ਰਹੇ ਸਮੇਂ ਤੇ ਉਹ ਥੋੜਾ ਜਿਹਾ ਵੱਖਰਾ ਕੁਝ ਕਰਨ ਦੀ ਕੋਸ਼ਿਸ਼ ਕਰਦੇ ਆ। ਸੋ ਮੈਂ ਇਸ ਜੀ ਕਰਕੇ ਮੇਰੇ ਮਾਈਂਡ ਚ ਆਇਆ ਵੀ ਜਦੋਂ ਤੁਸੀਂ ਸਟਾਰਟ ਕੀਤਾ ਹੋਏਗਾ ਔਰ ਬਾਕੀ ਕੋਈ ਨਹੀਂ ਸਿੱਖ ਰਿਹਾ ਤਾਂ ਅਸੀਂ ਥੋੜਾ ਸੋਚਦੇ ਹਾਂ ਕੌਣ ਸੁਣੇਗਾ, ਨਾ ਪਤਾ ਨਹੀਂ ਕੋਈ ਸੁਣੇਗਾ ਬਈ ਜਾਂ ਨਹੀਂ, ਬਟ ਇਹ ਬੜਾ ਵੱਡਾ ਚੈਲੰਜ ਹੁੰਦਾ ਹੈ ਕਿ ਉਸ ਸਮੇਂ ਦੇ ਵਿੱਚ ਜਦੋਂ ਕੋਈ ਉਹ ਕੰਮ ਨਹੀਂ ਕਰ ਰਿਹਾ ਹੁੰਦਾ ਤੇ ਅਸੀਂ ਉਸ ਚੀਜ਼ ਨੂੰ ਸਟਾਰਟ ਜੀ ਜੀ ਔਰ ਉਹ ਬੜਾ ਹੀ ਵਧੀਆ ਜੀ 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 ਨਹੀਂ ਤੁਹਾਡੇ ਹਾਂਜੀ ਜੀ ਮਤਲਬ ਜੀ ਜੀ ਬਹੁਤ ਦੇਖੋ, ਪ੍ਰਚਾਰ ਇਸ ਤਰ੍ਹਾਂ ਹੁੰਦਾ ਹੈ ਜਤਿੰਦਰ ਸਿੰਘ ਜੀ, ਭਾਈ ਜਤਿੰਦਰ ਸਿੰਘ ਜੀ, ਇਸ ਤਰ੍ਹਾਂ ਹੁੰਦਾ ਹੈ ਕਿ ਜੋ ਤੁਸੀਂ ਇਹ ਸੋਚ ਲੈਂਦੇ ਹੋ ਨਾ ਕਿ ਮੈਂ ਕਰਨਾ ਆ, ਬਿਲਕੁਲ, ਫਿਰ ਤੁਹਾਡੇ ਉੱਪਰ ਸਾਰੀ ਰਿਸਪੋਂਸਿਬਿਲਿਟੀ ਆ ਜਾਂਦੀ ਹੈ, ਫਿਰ ਤੁਸੀਂ ਉਸ ਰਿਸਪੋਂਸਿਬਿਲਿਟੀ ਥੱਲੇ ਦਬ ਜਾਂਦੇ ਹੋ। ਜਦੋਂ ਤੁਸੀਂ ਇਸ ਇੱਕ ਮਿਸ਼ਨ ਦੇ ਤੌਰ ਤੇ ਚੱਲਦੇ ਆ ਕਿ ਗੁਰੂ ਸਾਹਿਬ ਜੀ ਦਾ ਆ, ਅਰਦਾਸ ਮਹਾਰਾਜ ਜੀ ਕਰਕੇ ਚੱਲਦੇ ਹੋ ਕਿ ਤੁਹਾਡਾ ਆ, ਤੇ ਬਿਲਕੁਲ ਤੁਸੀਂ ਕਿਰਪਾ ਕਰਨੀ ਹੈ, ਤੁਸੀਂ ਆਪੇ ਹੀ ਕਰਵਾ ਲੈਣਾ ਆ, ਤੇ ਫਿਰ ਤੁਸੀਂ ਫਿਰ ਉਹ ਗੁਰੂ ਸਾਹਿਬ ਆਪੇ ਕਿਰਪਾ ਕਰਦੇ ਆ। ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਚੈਲੰਜ ਹੁੰਦਾ ਆ, ਬਹੁਤ ਵੱਡਾ ਚੈਲੰਜ ਹੁੰਦਾ ਆ, ਪਰ ਉਹ ਗੁਰੂ ਸਾਹਿਬ ਜੀ ਦੇ ਅੱਗੇ ਹੱਥ ਜੋੜ ਕੇ ਰੋਜ਼ ਰੋਜ਼ ਇਹੀ ਬੇਨਤੀ ਕਰੀਦੀ ਆ ਕਿ ਕਿਸੇ ਤਰ੍ਹਾਂ ਜੋ ਤੁਹਾਡਾ ਸੰਗੀਤ ਆ, ਜੋ ਗੁਰਮਤਿ ਸੰਗੀਤ ਆ, ਜੋ ਸਾਡਾ ਕੀਰਤਨ ਆ, ਜੋ ਜਿਸਦੀ ਓਰਿਜਿਨਲ ਫਾਰਮ ਜੋ ਹੈ ਜਿਸਨੂੰ ਅਸੀਂ ਕਹਿੰਦੇ, ਤੇ ਉਹ ਕਿਤੇ ਉਹਦਾ ਉਹ ਫੇਰ ਉਸੇ ਤਰ੍ਹਾਂ ਸਾਡੇ ਅਸੀਂ ਕੀਰਤਨ ਕਰੀਏ, ਅਸੀਂ ਖੁਦ ਕੀਰਤਨ ਕਰੀਏ ਕਿ ਜਿਸ ਤਰ੍ਹਾਂ ਸਾਡੇ ਗੁਰੂ ਸਾਹਿਬਾਨ ਜੀ ਕੀਰਤਨ ਕਰਦੇ ਸਨ, ਉਹ ਧੁਨਾਂ ਦੇ ਵਿੱਚ ਅਸੀਂ ਕੀਰਤਨ ਕਰ ਸਕੀਏ ਕਿ ਜਿਨ੍ਹਾਂ ਜਿਨ੍ਹਾਂ ਧੁਨਾਂ ਦੇ ਵਿੱਚ, ਜਿਨ੍ਹਾਂ ਸੁਰਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਕਦੇ ਸ਼ਬਦ ਨੂੰ ਗਾਇਆ, ਉਹ ਕੈਸਾ ਮਾਹੌਲ ਹੋਏਗਾ ਕਿ ਜਿਸ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਤੇ ਬਾਕੀ ਜਿਹੜੇ ਸਾਡੇ ਗੁਰੂ ਸਾਹਿਬਾਨ ਜੀ ਨੇ, ਜਿਨ੍ਹਾਂ ਨੇ ਵੱਖਰੇ ਵੱਖਰੇ ਸਟ੍ਰਿੰਗ ਇੰਸਟਰੂਮੈਂਟ ਦੇ 33 ਸਾਜ਼ਾਂ ਦੇ, ਜਿਵੇਂ ਸਰੰਦਾ ਆ, ਤਾਊਸ ਹੈ ਬੜਾ ਪਿਆਰਾ ਸਾਜ, ਇਸਰਾਜ ਹੈ, ਬਾਕੀ ਜਿਹੜੇ 33 ਸਾਜ਼ਾਂ ਦੇ ਨਾਲ ਕੈਸਾ ਮਾਹੌਲ ਹੋਊਗਾ ਕਿ ਜਦੋਂ ਗੁਰੂ ਸਾਹਿਬ ਜੀ ਆਪ ਕੀਰਤਨ ਕਰਦੇ ਸਨ। ਠੀਕ ਹੈ, ਇੱਕ ਪਰਿਵਾਰ ਦੀ ਗੱਲ ਮੈਨੂੰ ਯਾਦ ਹੈ, ਭਾਈ ਬਲਬੀਰ ਸਿੰਘ ਜੀ ਸਟੇਜ ਤੇ ਬੈਠੇ ਸਨ, ਉਹ ਇੱਕ ਤਾਂ ਕੀਰਤਨ ਕਰ ਰਹੇ ਸੀ, ਜੋਧੀ ਦੀ ਗੱਲ ਮੈਂ ਕਰ ਰਿਹਾ ਵਾਂ, ਜੁੱਤੀ ਗੁਰਮਤਿ ਸੰਗੀਤ ਸੰਮੇਲਨ ਦੇ ਵਿੱਚ, ਤੇ ਉਹ ਨਾ ਇੱਕ ਇੱਕ ਲੋੜ ਦੇ ਵਿੱਚ ਆ ਗਏ, ਇੱਕ ਵੱਖਰੀ ਮਤਲਬ ਉਹਨਾਂ ਦਾ ਜੋ ਆਨੰਦ ਦੇ ਵਿੱਚ ਆ ਗਏ, ਹਨਾ। ਤੇ ਉਹ ਕਹਿੰਦੇ ਵੀ ਗੁਰੂ ਸਾਹਿਬ ਜੀ, ਉਹ ਕਹਿੰਦੇ ਦੇਖੋ ਆਹ ਦੇਖੋ ਤੁਸੀਂ ਸਾਰੇ, ਅਸੀਂ ਕਿਉਂਕਿ ਨਾਲ ਬਜਾ ਰਹੇ ਸੀ ਨਾ 33 ਸਾਜ਼ ਉਹਨਾਂ ਦੇ, ਉਹ ਕਹਿੰਦੇ ਵੀ ਗੁਰੂ ਸਾਹਿਬ ਜੀ ਦੇ ਨਾਲ ਸਾਰੇ 33 ਸਾਜ਼ ਇਸ ਤਰ੍ਹਾਂ ਵੱਜਦੇ ਹੁੰਦੇ ਸੀ,
ਗੁਰੂ ਸਾਹਿਬ ਜੀ ਆ ਦੱਸਦੇ ਸਨ, ਆਪ ਕੀਰਤਨ ਕਰਦੇ ਸਨ। ਸੋ ਮੈਂ ਤਾਂ ਇਸ ਗੱਲ ਦੇ ਵਿੱਚ ਹੀ ਮਤਲਬ ਜਿਹੜੇ ਬਹੁਤ ਆਪਣੇ ਆਪ ਨੂੰ ਵੱਡੇ ਭਾਗਾਂ ਵਾਲਾ ਸਮਝਦਾ ਕਿ ਇਹ ਜੋ ਰਬਾਬ ਆ, ਇਹ ਪਤਾ ਨਹੀਂ ਮੇਰੇ ਕਿਹੜੇ ਸਾਡੇ ਕਰਮ ਚੰਗੇ ਕੀਤੇ ਹੋਏ ਨੇ ਕਿ ਇਹ ਸਾਡੇ ਹੱਥਾਂ ਦੇ ਵਿੱਚ ਆ। ਕਿ ਬਿਲਕੁਲ ਉਹ ਰਬਾਬ, ਜਿਸ ਰਬਾਬ ਨੂੰ ਕਦੇ ਭਾਈ ਮਰਦਾਨਾ ਜੀ ਵਜਾਇਆ ਕਰਦੇ ਸਨ, ਜਿਹੜੀ ਰਬਾਬ ਤੋਂ ਰਬਾਬ ਨੂੰ ਵਜਾ ਕੇ ਸਾਡੀ ਰਬਾਬੀ ਜੋ ਪਰੰਪਰਾ, ਇੱਕ ਪੂਰੀ ਪਰੰਪਰਾ, ਕਿਉਂਕਿ ਚੌਂਕੀ ਪਰੰਪਰਾ ਅੱਜ ਵੀ ਦਰਬਾਰ ਸਾਹਿਬ ਵਿੱਚ ਚੱਲਦੀ ਹੈ, ਤੇ ਗੁਰੂ ਸਾਹਿਬ ਜੀ ਦੇ ਟਾਈਮ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਤੱਕ ਜੋ 15 ਚੌਂਕੀਆਂ ਲੱਗਦੀਆਂ ਸਨ ਦਰਬਾਰ ਸਾਹਿਬ ਵਿੱਚ, ਜਿਹਦੇ ਵਿੱਚ 8 ਚੌਂਕੀਆਂ ਰਬਾਬੀ ਸਿੰਘਾਂ ਦੀਆਂ ਹੁੰਦੀਆਂ ਸਨ, ਉਹ ਰਬਾਬ ਤੇ ਕੀਰਤਨ ਕਰਿਆ ਕਰਦੇ ਸਨ। ਸੋ ਇਹਨੂੰ ਵਜਾਉਣਾ ਤਾਂ ਬਹੁਤ ਮਤਲਬ ਸਾਡੀ ਕਹਿ ਦਿਓ ਵੀ ਲਫ਼ਜ਼ ਨੀ ਮੇਰੇ ਕੋਲ ਹੈਗੇ ਕਿ ਕੈਸੀ ਮਹਾਰਾਜ ਸਾਨੂੰ, ਕੈਸੀ ਮਹਾਰਾਜ ਨੇ ਸਾਡੇ ਤੇ ਇਸ ਤੇ ਕਿਰਪਾ ਕੀਤੀ ਹੈ ਕਿ ਸਾਨੂੰ, ਮੈਂ ਚੁਣਿਆ ਨਹੀਂ ਕਹਾਂਗਾ, ਪਰ ਕੋਈ ਐਸੇ ਕਰਮ ਨੇ ਸਾਡੇ ਜਿਹੜੇ ਅਸੀਂ ਇਸ ਸਾਜ ਨੂੰ ਵਜਾ ਰਹੇ ਹਾਂ, ਤੇ ਜਿਹੜੇ ਬੱਚੇ, ਅਸੀਂ ਤਾਂ ਸਾਡੀ ਇੰਨੀ ਉਮਰ ਹੋ ਗਈ ਆ, ਉਹ ਬੱਚੇ ਛੋਟੇ ਛੋਟੇ ਜਿਹੜੇ ਸਾਜ ਨੂੰ ਵਜਾ ਰਹੇ ਨੇ, ਸਿੱਖ ਰਹੇ ਨੇ, ਉਹਨਾਂ ਦੇ ਅੱਗੇ ਸਿਰ ਝੁਕਦਾ ਆ, ਜਿਹੜੇ ਕੀਰਤਨ ਕਰਦੇ ਨੇ, ਰਾਗੀ ਸਿੰਘ ਮਹਾਰਾਜ ਦੀ ਬਾਣੀ ਪੜ੍ਹਦੇ ਨੇ, ਸਾਰੀ ਸਾਰੀ ਉਮਰ ਉਹਨਾਂ ਨੇ ਕੀਰਤਨ ਕੀਤਾ, ਭਾਈ ਹਰਜਿੰਦਰ ਸਿੰਘ ਜੀ ਜਿਹਨਾਂ ਨੇ ਸਾਰੀ ਉਮਰ ਹਨਾ ਕੀਰਤਨ ਕੀਤਾ, ਤੇ ਕਿਹਨਾਂ ਕਿਹਨਾਂ ਦਾ ਮੈਂ ਨਾਂ ਲਵਾਂ, ਸੁਰੀਲੇ ਕੀਰਤਨਕਾਰ ਸਾਡੇ ਗੁਰਮਤਿ ਸੰਗੀਤ ਦੇ। ਸੋ ਬਹੁਤ ਵੱਡੇ ਭਾਗਾਂ ਵਾਲੇ ਨੇ ਬੱਚੇ ਜਿਹਨਾਂ ਨੂੰ ਤੁਸੀਂ ਇੰਨੇ ਗੁਣੀ ਜਨ ਸਿੰਘਾਪੁਰ ਦੇ ਵਿੱਚ ਸਿਖਾ ਰਹੇ ਹੋ। ਸੋ ਤੁਸੀਂ ਬਹੁਤ ਧੰਨਵਾਦ, ਤੁਸੀਂ ਤੁਹਾਡੇ ਬਹੁਤ ਵੱਡੇ ਭਾਗੀ, ਤੁਹਾਡੇ ਤੁਹਾਡੇ ਅੱਗੇ ਸਾਡਾ ਸਿਰ ਝੁਕਦਾ ਮਹਾਰਾਜ। ਬਿਲਕੁਲ ਜੀ। ਸੋ ਵੀਰ ਜੀ, ਇੱਕ ਤੁਸੀਂ ਚੌਂਕੀ ਦੀ ਗੱਲ ਕੀਤੀ ਹੈ, ਸੋ ਮੈਂ ਚਾਹੁੰਦਾ ਵੀ ਤੁਸੀਂ ਆਪ ਜੀ ਥੋੜਾ ਜਿਹਾ ਸ਼ਾਰਟ ਦੇ ਵਿੱਚ ਚੌਂਕੀ ਬਾਰੇ ਵੀ ਦੱਸ ਦਵੋ, ਕਿਉਂਕਿ ਮੈਨੂੰ ਲੱਗਦਾ ਹੈ ਕਿ ਜੀ ਕਾਫੀ ਲੋਕਾਂ ਨੂੰ, ਸੰਗਤ ਨੂੰ ਇਸ ਬਾਰੇ ਨਹੀਂ ਪਤਾ ਕਿ ਚੌਂਕੀ ਮਰਿਆਦਾ ਕੀ ਜੀ, ਸੀ, ਬਲਿਆਵਲ ਦੀ ਚੌਂਕੀ ਹੈ ਨਾ, ਕਲਿਆਣ ਦੀ ਚੌਂਕੀ, ਥੋੜਾ ਜਿਹਾ ਆਪ ਜੀ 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 ਮੈਂ ਚਾਹੁੰਦਾ ਸ਼ਾਰਟ ਦੇ ਵਿੱਚ ਦੱਸ ਦਵੋ। ਹਾਂਜੀ ਹਾਂਜੀ ਹਾਂਜੀ, ਕਿਉਂਕਿ ਚੌਂਕੀ ਪਰੰਪਰਾ ਐਕਚੁਅਲੀ ਬਹੁਤ ਵੱਡੀ ਪਰੰਪਰਾ ਹੈਗੀ ਚੌਂਕੀ ਪਰੰਪਰਾ, ਪਰ ਮੈਂ ਛੋਟੇ ਲਫ਼ਜ਼ਾਂ ਦੇ ਵਿੱਚ, ਥੋੜੇ ਸ਼ਬਦਾਂ ਵਿੱਚ ਮੈਂ ਗੱਲ ਕੋਸ਼ਿਸ਼ ਕਰੂੰਗਾ ਕਿ ਜੇ ਮੈਂ ਉਹਨੂੰ ਜਿੰਨਾ ਕੁ ਵੀ ਮੈਂ ਸਮਝਾਉਣ ਸਮਝਾ ਪਾਵਾਂ। ਚੌਂਕੀ, ਦੇਖੋ ਚੌਂਕੀ ਦਾ ਵਰਡ ਦਾ ਮੀਨਿੰਗ ਹੁੰਦਾ ਹੈ, ਚੌਂਕੀ ਪੰਜਾਬ ਦੇ ਵਿੱਚ ਨਾ ਪੁਰਾਣੇ ਸਮੇਂ ਦੇ ਵਿੱਚ ਜਿਹਨੂੰ ਪੀੜੀ ਕਹਿੰਦੇ ਨੇ, ਪੀੜੀ ਨਾ ਚਾਰ ਪੌੜਾਂ ਵਾਲੀ, ਜਿਹਨੂੰ ਅਸੀਂ ਅੱਜ ਵੀ ਪੰਜਾਬ ਦੇ ਵਿੱਚ ਪੀੜੀ ਅਸੀਂ ਉਹਨੂੰ ਕਹਿੰਦੇ ਹਾਂ, ਉਹਨੂੰ ਚੌਂਕੀ ਵੀ ਕਹਿੰਦੇ ਆ। ਸੋ ਚੌਂਕੀ ਦਾ ਮਤਲਬ ਹੁੰਦਾ ਹੈ ਪੀੜੀ, ਵੈਸੇ ਬੈਠਣ ਵਾਲੀ, ਸੋ ਮਤਲਬ ਬੇਸ, ਜਿਹੜਾ ਬੇਸ ਹੈ ਜਿਸ ਤੇ। ਸੋ ਕੀਰਤਨ ਦੇ ਵਿੱਚ ਕੀ ਹੁੰਦਾ ਆ, ਕੀਰਤਨ ਦੇ ਵਿੱਚ ਚੌਂਕੀ ਪਰੰਪਰਾ ਦਾ ਮਤਲਬ ਇਹ ਹੁੰਦਾ ਹੈ ਕਿ ਰਾਗੀ ਸਿੰਘ, ਚਾਰ ਰਾਗੀ ਸਿੰਘ, ਠੀਕ ਹੈ। ਸੋ ਇੱਕ ਜਿਹੜੇ ਤਬਲਾ ਵਾਲੇ ਸਿੰਘ, ਉਸ ਤੋਂ ਬਾਅਦ ਨਾਲ ਜਿਹੜੇ ਸੁਰ ਚਾਰਨ ਵਾਲੇ ਸਿੰਘ, ਇੱਕ ਤੰਤੀਵਾਦ ਸਾਜ ਵਾਲੇ ਸਿੰਘ, ਤੇ ਨਾਲ ਉਹਨਾਂ ਦੇ ਜੋ ਜੋ ਮੇਨ ਹਜ਼ੂਰੀ ਰਾਗੀ ਨੇ, ਜੋ ਜਿਹਨੂੰ ਅਸੀਂ ਹੈੱਡ ਰਾਗੀ ਕਹਿੰਦੇ ਹਾਂ ਨਾ, ਤੇ ਉਹ ਜਦੋਂ ਚਾਰ ਚਾਰ ਜੋ ਕੀਰਤਨਕਾਰ ਤੇ ਕੀਰਤਨ ਦੇ ਚਾਰ ਪੜਾਵਾਂ ਦੇ ਵਿੱਚ ਕੀਰਤਨ ਕਰਦੇ ਸਨ, ਕਿਵੇਂ? ਪਹਿਲਾ ਪਹਿਲਾ ਪੜਾਅ ਹੁੰਦਾ ਹੈ ਸ਼ਾਨ, ਕਿ ਤੁਸੀਂ ਇਕੱਲੇ ਸਾਜ ਹੀ ਵੱਜਣੇ ਨੇ, ਸਾਜ ਇਸ ਕਰਕੇ ਇਕੱਲੇ ਵਜਾਏ ਜਾਂਦੇ ਨੇ, ਉਹਦੇ ਦੋ ਕਾਰਨ ਨੇ। ਇੱਕ ਤਾਂ ਪਹਿਲਾ ਕਾਰਨ ਇਹ ਹੈ ਕਿ ਜਿਸ ਕਿ ਜਦੋਂ ਤੁਸੀਂ ਰਿਆਜ਼ ਕਰਦੇ ਹੋ, ਤੁਸੀਂ ਜਦੋਂ ਰਿਆਜ਼ ਕਰਦੇ ਹੋ ਹਨਾ, ਤੁਸੀਂ ਆਪਣੀ ਕਲਾ ਦਾ ਪ੍ਰਦਰਸ਼ਨ, ਕਿਉਂਕਿ ਕੀਰਤਨ ਦੇ ਵਿੱਚ ਕਲਾ ਦਾ ਉਸ ਲੈਵਲ ਦਾ ਪ੍ਰਦਰਸ਼ਨ ਨਹੀਂ ਹੁੰਦਾ ਹਨਾ, ਕਿ ਤੁਸੀਂ ਜੇ ਤੁਸੀਂ ਮੰਨ ਲਓ ਕੀਰਤਨ ਕਰ ਰਹੇ ਹੋ, ਤੁਸੀਂ 15 ਮਿੰਟ ਕਲਾ ਰਬਾਬ ਨਹੀਂ ਗਾ ਸਕਦੇ ਹਨਾ, ਵੀ ਤੁਸੀਂ ਕਲਾ ਰਬਾਬ, ਤੁਸੀਂ ਵਿਚਕਾਰ ਰਬਾਬ ਦੇ ਹਨਾ ਪੀਸ ਵਜਾਉਣੇ ਹੁੰਦੇ ਆ। ਸੋ ਸ਼ਾਨ ਦੇ ਵਿੱਚ ਕੀ ਹੁੰਦਾ ਵੀ ਤੁਸੀਂ ਜਿਹੜੀ ਆਪਣੀ ਕਲਾਕਾਰੀ ਹੈ, ਜੋ ਤੁਸੀਂ ਸਿੱਖਿਆ, ਜੋ ਤੁਸੀਂ ਲੈਸਨ ਕੀਤਾ ਹੈ, ਜੋ ਤੁਹਾਡੇ ਸਕਿੱਲ ਨੇ, ਤੁਸੀਂ ਉਹਨੂੰ 2-4-5 ਮਿੰਟ ਲਈ ਸਮੇਂ ਦੇ ਅਕੋਰਡਿੰਗ ਆਪਾਂ ਵਜਾਉਣਾ ਹੁੰਦਾ ਆ। ਉਸ ਤੋਂ ਬਾਅਦ ਉਹ ਦੂਸਰਾ ਕਾਰਨ ਇਹ ਹੈ ਕਿ ਜੋ ਜੋ ਸਾਡਾ ਮਾਇੰਡ ਹੁੰਦਾ ਨਾ ਜੀ, ਸਾਡੇ ਜੋ ਸਾਡਾ ਮਨ ਹੈ, ਉਹ ਜਦੋਂ ਅਸੀਂ ਬਾਹਰਲੀ ਦੁਨੀਆ ਤੋਂ ਗੁਰੂ ਘਰ ਆਉਂਦੇ ਹੋ, ਸਾਡਾ ਮਾਇੰਡ ਨੂੰ ਕੋਨਸਨਟ੍ਰੇਟ ਕਰਨ ਵਾਸਤੇ, ਫੋਕਸ ਕਰਨ ਵਾਸਤੇ ਸੰਗੀਤ ਬਹੁਤ ਵੱਡਾ ਰੋਲ ਅਦਾ ਕਰਦਾ ਹੈ। ਬਿਲਕੁਲ, ਕਿ ਜਦੋਂ ਅਸੀਂ ਬਾਹਰਲੇ ਜੋ ਬਾਹਰਲੀ ਦੁਨੀਆ ਤੋਂ ਤੁਸੀਂ ਗੁਰਦੁਆਰਾ ਸਾਹਿਬ ਆਉਂਦੇ ਹੋ, ਤੇ ਤੁਹਾਨੂੰ ਇੱਕਦਮ ਜੋ ਤੁਸੀਂ ਸ਼ਾਨ ਸੁਣਦੇ ਆ, ਮਿਊਜ਼ੀਕਲ ਜਿਹੜੇ ਨੋਟਸ ਤੁਹਾਡੇ ਅੰਦਰ ਜਦੋਂ ਤੁਸੀਂ ਤੁਹਾਡੇ ਵੱਜਦੇ ਨੇ, ਸੁਰੀਲਾ ਰਬਾਬ ਵੱਜਦਾ ਹੈ, ਸੁਰੀਲਾ ਤਬਲਾ ਵੱਜਦਾ ਹੈ, ਰਿਦਮਿਕ ਹੁੰਦਾ ਆ, ਤੁਸੀਂ ਜਦੋਂ ਸੁਣਦੇ ਹੋ, ਤੁਹਾਡਾ ਫਿਰ ਮਾਇੰਡ ਜਿਹੜਾ ਹੈਗਾ ਨਾ, ਉਹ ਪੂਰਾ ਫੋਕਸ ਹੋ ਜਾਂਦਾ ਆ, ਤੁਹਾਡਾ ਧਿਆਨ ਉੱਥੇ ਹੋ ਜਾਂਦਾ, ਤੇ ਤੁਸੀਂ ਗੁਰਬਾਣੀ ਨੂੰ ਸੁਣਨ ਦੇ ਲਈ, ਗੁਰਬਾਣੀ ਦੇ ਅਰਥਾਂ ਨੂੰ ਸਮਝਣ ਦੇ ਲਈ ਅਸੀਂ ਫੋਕਸ ਹੋ ਜਾਂਦੇ ਹਾਂ ਜੀ। ਸੋ ਦੂਸਰਾ ਜੋ ਹੁੰਦਾ ਹੈ ਉਹਨੂੰ ਅਸੀਂ ਬੋਲਦੇ ਹਾਂ ਮੰਗਲਾਚਰਨ, ਦੂਸਰਾ ਜੋ ਪੱਖ ਹੈ, ਜਿਵੇਂ ਉਸਨੂੰ ਪੌੜ ਕਹਿ ਸਕਦੇ ਹਾਂ, ਦੂਸਰਾ ਜੋ ਪਿਲਰ ਜਿਹਨੂੰ ਅਸੀਂ ਬੋਲਦੇ ਹਾਂ ਮੰਗਲਾਚਰਨ। ਮੰਗਲਾਚਰਨ ਦੇ ਵਿੱਚ ਗੁਰੂ ਸਾਹਿਬ ਜੀ ਦੀ ਉਸਤਤ ਦੇ ਵਿੱਚ ਬੇਨਤੀ ਤੇ ਕੀਰਤਨ ਦੀ ਸ਼ੁਰੂਆਤ ਦੇ ਲਈ ਅਰਦਾਸ ਹੁੰਦੀ ਹੈ ਕਿ ਹਾਂਜੀ ਅਸੀਂ ਡੰਡੋਤ ਬੰਦਨ, ਇਹ ਪਾਪੂਲਰ ਜੋ ਹੈ ਨਾ
ਗੁਰਬਾਣੀ ਦਾ ਸੀ, ਡੰਡੋਤ ਬੰਧਨ ਅਨਕਬਾਰ ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ ਨਾਥ ਦੇ ਕਰ ਹੱਥ। ਤੇ ਇਸ ਤਰ੍ਹਾਂ ਉਹਦੀ ਡੰਡੋਤ ਕੀਤੀ ਜਾਂਦੀ ਹੈ, ਉਹਨੂੰ ਸਿੰਪਲ ਭਾਸ਼ਾ ਦੇ ਵਿੱਚ ਅੱਜ ਕੱਲ੍ਹ ਡੰਡੋਤ ਵੀ ਕਹਿੰਦੇ ਨੇ ਕਿ ਡੰਡੋਤ ਕਰੋ। ਸੋ ਡੰਡੋਤ ਦਾ ਜੋ ਟੈਕਨੀਕਲ ਜੋ ਵਰਡ ਹੈ ਉਹਨੂੰ ਅਸੀਂ ਬੋਲਦੇ ਹਾਂ ਮੰਗਲਾਚਰਨ। ਉਸ ਤੋਂ ਬਾਅਦ ਜੋ ਹੈ ਉਹ ਸ਼ਬਦ ਕੀਰਤਨ ਸਮੇਂ ਦੇ ਹਿਸਾਬ ਦੇ ਨਾਲ ਰਾਗ ਲਏ ਜਾਂਦੇ ਨੇ, ਜਿਸ ਤਰ੍ਹਾਂ ਹੁਣ ਅਸੀਂ ਬੋਲਦੇ ਹਾਂ ਆਸਾ ਦੀ ਵਾਰ, ਹੈ ਨਾ। ਸੋ ਆਸਾ ਦੀ ਵਾਰ ਮਤਲਬ ਆਸਾ ਰਾਗ ਦੇ ਵਿੱਚ ਗਾਈ ਜਾਣੀ ਵਾਰ ਵਾਲੀ ਵਾਰ। ਸੋ ਆਸਾ ਦੀ ਵਾਰ ਇੱਕ ਕੀਰਤਨ ਚੌਂਕੀ ਹੈ। ਉਸ ਤੋਂ ਬਾਅਦ ਅੱਜ ਵੀ ਦਰਬਾਰ ਸਾਹਿਬ ਜੀ ਦੇ ਵਿੱਚ ਬਿਲਾਵਲ ਦੀ ਚੌਂਕੀ ਲੱਗਦੀ ਹੈ, ਉਸਨੂੰ ਬਿਲਾਵਲ ਦੀ ਚੌਂਕੀ ਕਹਿੰਦੇ ਨੇ। ਸੋ ਚੌਂਕੀ ਬਿਲਾਵਲ ਦੀ ਮਤਲਬ ਬਿਲਾਵਲ ਰਾਗ ਦੇ ਵਿੱਚ ਗਾਏ ਜਾਣ ਵਾਲੇ ਸ਼ਬਦਾਂ ਦਾ ਕੀਰਤਨ ਸੰਗ੍ਰਹਿ। ਕਿ ਇਸ ਟਾਈਮ ਦੇ ਵਿੱਚ ਜੋ ਰਾਗ ਦਾ ਸਮਾਂ ਹੈ, ਜੋ ਬਿਲਾਵਲ ਦਾ ਸਮਾਂ ਹੈ, ਕਿਹੜਾ? 9 ਤੋਂ 12। 9 ਤੋਂ 12 ਦੇ ਵਿਚਕਾਰ ਰਾਗ ਬਿਲਾਵਲ ਤੇ ਉਸ ਨਾਲ ਮਿਲਦੇ ਜੁਲਦੇ ਰਾਗ ਜਿਹੜੇ ਕਿ ਬਿਲਾਵਲ ਥਾਰਡ ਦੇ ਰਾਗ ਨੇ, ਉਹਨਾਂ ਦਾ ਕੀਰਤਨ ਦਰਬਾਰ ਸਾਹਿਬ ਜੀ ਦੇ ਵਿੱਚ ਅੱਜ ਵੀ ਕੀਰਤਨ ਕੀਤਾ ਜਾਂਦਾ ਆ। ਅਸੀਂ ਉਸ ਨੂੰ ਅਸੀਂ ਉਸ ਬੋਲਦੇ ਹਾਂ ਕੀਰਤਨ ਚੌਂਕੀ। ਕਿਹੜੀ? ਬਿਲਾਵਲ ਦੀ ਕੀਰਤਨ ਚੌਂਕੀ। ਇਸੇ ਤਰ੍ਹਾਂ ਸਾਰੰਗ ਦੀ ਕੀਰਤਨ ਚੌਂਕੀ, ਤੁਖਾਰੀ ਦੀ ਕੀਰਤਨ ਚੌਂਕੀ ਹੈ। ਉਸ ਤੋਂ ਬਾਅਦ ਜਿਹੜਾ ਸ਼ਾਮ ਨੂੰ ਅਸੀਂ ਸੋਦਰ ਦੀ ਚੌਂਕੀ ਲੱਗਦੀ ਹੈ, ਅੱਜ ਵੀ ਪ੍ਰਚਲਿਤ ਦੇਖੋ ਸੋਦਰ ਚੌਂਕੀ, ਕਲਿਆਣ ਦੀ ਚੌਂਕੀ ਆ, ਸੋਰਠ ਦੀ ਚੌਂਕੀ ਆ। ਸੋ ਰਾਗ ਦੇ ਸਮੇਂ ਦੇ ਅਕੋਰਡਿੰਗ ਚੌਂਕੀ ਲੱਗਦੀਆਂ ਨੇ। ਉਸ ਤੋਂ ਬਾਅਦ ਜੋ ਚੌਥਾ ਪੜਾਅ ਹੈ ਉਹਨੂੰ ਅਸੀਂ ਬੋਲਦੇ ਹਾਂ ਪੌੜੀ, ਤੇ ਪੌੜੀ ਲਾ ਕੇ ਉਸਦੀ ਸਮਾਪਤੀ ਕੀਤੀ ਜਾਂਦੀ ਆ। ਤੇ ਜੋ ਸਾਡੀ ਪੌੜੀ ਪਰੰਪਰਾ ਹੈ, ਜੋ ਜਿਸ ਤਰ੍ਹਾਂ ਸਾਡੇ ਪੌੜੀ ਕੀਤੀ ਜਾਂਦੀ ਆ, ਜਿਵੇਂ ਆਸਾ ਦੀ ਵਾਰ ਦੇ ਵਿੱਚ ਜਿਵੇਂ ਵੱਡਿਆਈਆਂ ਪੌੜੀ ਲਾਈ ਜਾਂਦੀ ਹੈਗੀ ਆ, ਹਨਾ। ਸੋ ਬਸੰਤ ਦੀ ਪੌੜੀ ਲਾਈ ਜਾਂਦੀ ਹੈਗੀ ਆ। ਬਸੰਤ ਕੁਛ ਦੇਖੋ ਟ੍ਰੈਡੀਸ਼ਨ ਕੁਛ ਸਾਡੇ ਅੱਜ ਵੀ ਪ੍ਰਚਲਿਤ ਹੈਗੀਆਂ ਨੇ। ਜਦੋਂ ਬਸੰਤ ਮਾਘੀ ਦੀ ਸੰਗਰਾਂਦ ਤੋਂ ਲੈ ਕੇ ਹੋਲ ਮਹੱਲੇ ਤੱਕ ਬਸੰਤ ਦੀ ਜੋ ਪੌੜੀ ਲਗਾਈ ਜਾਂਦੀ ਹੈ ਨਾ। ਸੋ ਚੌਂਕੀ ਪਰੰਪਰਾ ਦਾ ਮਤਲਬ ਮੈਂ ਬਹੁਤ ਛੋਟੇ ਸ਼ਬਦਾਂ ਦੱਸਦਾ ਕਿ ਚੌਂਕੀ ਪਰੰਪਰਾ ਜਿਸ ਦੇ ਵਿੱਚ ਚਾਰ ਪੱਖ ਹੁੰਦੇ ਨੇ, ਸ਼ਾਨ, ਮੰਗਲਾਚਰਨ, ਸ਼ਬਦ ਦਾ ਕੀਰਤਨ, ਸਮੇਂ ਦੇ ਹਿਸਾਬ ਦੇ ਨਾਲ ਜੋ ਰਾਗ ਚੱਲ ਰਹੇ ਨੇ, ਚੌਥਾ ਜੋ ਹੈ ਪੌੜੀ। ਸੋ ਇਸੇ ਤਰ੍ਹਾਂ ਇਹ ਸਾਡੀ ਜੋ ਪਰੰਪਰਾ ਹੈ ਇਹ ਗੁਰੂ ਸਾਹਿਬ ਜੀ ਤੋਂ ਲੈ ਕੇ ਅੱਜ ਤੱਕ ਚੱਲਦੀ ਆ ਰਹੀ ਆ। ਪੁਰਾਣੇ ਸਮੇਂ ਦੇ ਵਿੱਚ 15 ਚੌਂਕੀਆਂ ਲੱਗਦੀਆਂ ਸਨ, ਉਸ ਤੋਂ ਬਾਅਦ ਪਾਰਟੀਸ਼ਨ ਤੋਂ ਬਾਅਦ ਉਹ 8 ਰਹਿ ਗਈਆਂ। ਅੱਜ ਕੁਛ 4 ਚੌਂਕੀਆਂ ਦਰਬਾਰ ਸਾਹਿਬ ਦੇ ਵਿੱਚ ਪ੍ਰਚਲਿਤ ਨੇ, ਪੂਰਨ ਰੂਪ ਦੇ ਵਿੱਚ ਪ੍ਰਚਲਿਤ ਨੇ ਜੀ। ਸੋ ਇਹ ਕੀਰਤਨ ਕਰਨ ਦੀ ਇੱਕ ਸਾਡੀ ਜੋ ਪੈਟਰਨ ਜਿਹਨੂੰ ਅਸੀਂ ਕਹਿ ਸਕਦੇ ਹਾਂ ਜੀ। ਠੀਕ ਹੈ ਵੀਰ ਜੀ, ਬਹੁਤ ਧੰਨਵਾਦ ਜੀ। ਤੇ ਉਸਦੇ ਨਾਲ ਹੀ ਫਿਰ ਜੋ ਮੈਂ ਨੈਕਸਟ ਜਿਹੜੀ ਮੈਂ ਆਪ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਜਿਸ ਤਰ੍ਹਾਂ ਰਬਾਬ ਆਪ ਜੀ ਵਜਾਉਂਦੇ ਹੋ, ਹੋਰ ਕਿਹੜੇ ਕਿਹੜੇ ਸਾਜ਼ ਆਪ ਜੀ ਸਿਖਾਉਂਦੇ ਹੋ? ਹਾਂਜੀ, ਰਬਾਬ ਤੋਂ ਬਿਨਾਂ ਦਿਲਰੁਬਾ ਜੋ ਸਾਡੇ ਗੁਰੂ ਸਾਹਿਬ ਜੀ ਦੇ ਪਿਆਰੇ ਪਿਆਰੇ ਸਾਜ਼ ਨੇ, ਦਿਲਰੁਬਾ ਹੈ, ਤਾਊਸ ਹੈ, ਸਰਾਜ ਸਾਜ਼ ਹੈ, ਠੀਕ ਹੈ ਜੀ, ਜੋ ਤਾਨਪੁਰੇ ਦੇ ਨਾਲ ਕੀਰਤਨ ਕਰਨਾ। ਸੋ ਤੁਹਾਡਾ ਫੇਵਰੇਟ ਇੰਸਟਰੂਮੈਂਟ ਵੀ ਜੀ ਕਿਹੜਾ ਹੈ ਜੀ? ਫੇਵਰੇਟ ਇੰਸਟਰੂਮੈਂਟ ਤਾਂ ਮੇਰਾ ਰਬਾਬ ਹੀ ਹੈ, ਪਰ ਮੈਨੂੰ ਇਸ ਤੋਂ ਇਲਾਵਾ ਹਾਂਜੀ ਇਸ ਤੋਂ ਇਲਾਵਾ ਮੈਨੂੰ ਤਬਲਾ ਬਹੁਤ ਮੈਨੂੰ ਤਬਲੇ ਦਾ ਬਹੁਤ ਆਨੰਦ ਆਉਂਦਾ ਆ, ਤਬਲਾ ਜਦੋਂ ਮੈਂ ਵਜਾਉਣਾ, ਕਿਉਂਕਿ ਕੁਛ ਜਿਵੇਂ ਤੁਹਾਨੂੰ ਦੱਸਿਆ ਕਿ ਸ਼ੁਰੂਆਤ ਦੇ ਵਿੱਚ ਮੈਂ ਢੋਲਕੀ ਵਜਾਉਂਦਾ ਸੀ, ਤੋ ਮੈਨੂੰ ਤਬਲਾ ਬਹੁਤ ਅੱਛਾ ਲੱਗਦਾ ਆ। ਤੇ ਦਿਲ ਵਾ ਮੈਂ ਕਿਹੜੇ ਕਿਹੜੇ ਸਾਜ਼ ਦਾ ਨਾਂ ਲਵਾਂ, ਸਾਰੇ ਸਾਜ਼ ਬਹੁਤ ਪਿਆਰੇ ਨੇ, ਹਰ ਸਾਜ਼ ਦੀ ਆਪਣੀ ਆਪਣੀ ਯੂਨੀਕ, ਹਾਂਜੀ ਯੂਨੀਕਨੈਸ ਹੈਗੀ ਆ, ਆਪਣੇ ਆਪਣਾ ਇੱਕ ਆਪਣੀ ਇੱਕ ਟੋਨ ਹੈ, ਇੱਕ ਜਿਹੜੀ ਸਾਨੂੰ ਮੈਸਮਰਾਈਜ਼ ਕਰ ਦਿੰਦੀ ਆ। ਬਹੁਤ ਸਾਰੇ ਸਾਜ਼ ਪਿਆਰੇ ਨੇ, ਜਦੋਂ ਮਨ ਕਰਦਾ ਹੈ, ਮਨ ਉਸ ਅਵਸਥਾ ਦੇ ਵਿੱਚ ਹੁੰਦਾ ਹੈ, ਤੇ ਫਿਰ ਕਦੇ ਮਨ ਕਰਦਾ ਵੀ ਉਹ ਸਾਜ਼ ਦੀ ਪ੍ਰੈਕਟਿਸ ਕਰੀਏ, ਹੁਣ ਇਹ ਸਾਜ਼ ਦੀ ਪ੍ਰੈਕਟਿਸ ਕਰੀਏ, ਹੁਣ ਇਹ ਕਰੀਏ, ਇਹ ਆਨੰਦ ਹੈ ਜੀ। ਸੋ ਵੀਰ ਜੀ ਮੈਂ ਬੇਨਤੀ ਕਰੂੰਗਾ ਕਿ ਆਪ ਜੀ ਕੁਛ ਆਪਣਾ ਜੋ ਤੁਹਾਡਾ ਫੇਵਰੇਟ ਰਾਗ ਹੈ ਉਹ ਤੁਸੀਂ ਸਾਨੂੰ ਰਬਾਬ ਤੇ ਥੋੜਾ ਜਿਹਾ। ਹਾਂਜੀ ਹਾਂਜੀ ਜ਼ਰੂਰ ਜੀ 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 ਮੈਂ ਤੁਖਾਰੀ ਰਾਗ ਥੋੜਾ ਜਿਹਾ ਆਪ ਜੀ ਨੂੰ ਕੁਛ ਕੁਛ ਹਾਂਜੀ ਹਾਂਜੀ Thank you.
बहुत ही प्यारा राग है जी। इस राग दी जो जो क्योंकि हर राग का अपना एक फील हुंदा है, उहदे अपने एक इमोशन हुंदे ने, सो ये जो राग है वह सैपरेशन का राग है। किस तरह कि जदों असी अपने औगणा दे करके जदों असी गुरु साहब जी तो दूर चले गए हाँ, जदों असी गुरबाणी तो जदों असी अपने एग्जाम्पल गुरु साहब दिंदे ने इत्थे हसबेंड ते वाइफ दी, कि जिस तरह एक हसबेंड जो है या वाइफ जो है वह वाइफ अपने हसबेंड तो दूर आ, विछोड़ा पै गया विदेश दे विच, उहदा पति जो है परमेश्वर जो है वह चलिया गया, हुण वह उसके वियोग दे विच एक धुन उचारदी है जिहड़े कि उसके मन दीआं भावनां नूं म्यूजिक दे थ्रू रिफलैक्ट करदी है। ठीक है जी। सो इस जी सो गुरबाणी दे विच तां श्री गुरु ग्रंथ साहिब दे विच इस राग दे विच जो बाणी है उहदा कॉन्सैप्ट ही रहिंदा है। सो साजन देस विदेसी अड़े सा नेहड़े देंदी, कि मैं सनेहा दे रही हाँ, मेरा जो पति परमेश्वर है वह कित्थे है, देश चलिया विदेश चलिया गया दूर चलिया गया है ना। सार संभाले तिन सज्जना मुंद नैण भरेंदी, अखियां दे विच मैं हंजू भर के मैं उस पति परमेश्वर नूं सनेहा दे रही हाँ कि तुसी मेरे कोल वापस आ जाओ। सो इस तरह यह एक एग्जाम्पल है। इस तरह से जो अपने गुरु साहब जी तो अपनी सिक्खी तो कह लो अपने सिक्खी के सिद्धांतों तो जे असी जो असी दूर चले जाने हैं तो उस सैपरेशन का जोड़ा वियोग है उसनों इस राग के गाया जाता है। ठीक है जी। सो जिवें ये होंगे राग दे विच उस फील नू लैके आना कि जो तुखारी दी फील है ना। हुण तुहाडे दिमाग दे विच इस राग नू गाउण लगी एक चीज रहनी चाहिए है कि ये शब्द दी फील किवें आ, उस नू ध्यान दे विच रखदे होए उसनू ध्यान रखते हुए अपने स्वर लगाना है उच्चारण करना। ठीक है जी। जो मां है इस सुर दे विच जो पीड़ है उन्हों होर ज्यादा उत्थे रिफ्लेक्ट करेगा, उदे इमोशनली उसनू होर ज्यादा उभारेगा। सो ये राग जो तुखारी है मेरा बहुत फेवरेट राग है। जो वैसे वैसे तो सारे राग ही गुरमुख संगीत बहुत प्यारे ने, पर जो एक होंगे ना कि मन उस कई बार उस अवस्था है कि हाँ तुम कुछ ऐसा गाने की कोशिश कर रहे हैं कि जो इमोशनली तुम इन्ने कई बार बराग सुनने कि थोड़ा मन करता है। सो ये जो राग है राग तुखारी वो मैं गाने की कोशिश करना, मेरा बहुत प्यारा राग है। सो विजी मैं थोड़ा जा जिवें असी रबाब दे बारे गल कर रहे हैं थोड़ा जा आप जी पिछोकड़ दसोगे रबाब दा किस तरह सिख धर्म दे विच आए। हाँ जी हाँ जी। देखो रबाब जो है वो बेसिकली उन्हों अफगानिस्तान दा जो साज हैगा है। गुरमत संगीत दे विच जिस तरह असी ऑलरेडी जानते हैं कि भाई मरदाना जी रबाब बजाया करते सन है ना, उन्होंने गुरु साहब जी नाल बजाते सन। गुरु साहब जी ने भाई मरदाना जी नु अपने नाल रखिया क्योंकि वह रबाब दे उस्ताद सन, उन्हां नु राग दी पूर्ण तौर ते जो ज्ञान सी राग विद्या दा
ਤੇ ਉਹ ਰਾਗ ਜੋ ਰਬਾਬ ਸੀ ਉਹ ਬਾ ਕਮਾਲ ਵਜਾਉਂਦੇ ਸਨ, ਬਹੁਤ ਕਮਾਲ ਦਾ ਜੋ ਰਬਾਬ ਉਹ ਵਜਾਉਂਦੇ ਸਨ। ਤੇ ਗੁਰੂ ਸਾਹਿਬ ਜੀ ਵੀ ਰਾਗ ਵਿਦਿਆ ਦੇ ਜੋ ਧਨੀ ਸਨ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਨੇ ਜੋ 13 ਨਵੇਂ ਰਾਗ ਉਹਨਾਂ ਨੇ ਕ੍ਰੀਏਟ ਕੀਤੇ ਨੇ, ਸੋ ਕ੍ਰੀਏਟ ਰਾਗ ਉਹੀ ਕਰ ਸਕਦੇ ਨੇ ਜਿਹਨਾਂ ਨੂੰ ਆਪ ਰਾਗ ਵਿਦਿਆ ਦੀ ਇੰਨੀ ਜ਼ਿਆਦਾ ਡਿਟੇਲ ਦੇ ਵਿੱਚ ਨੌਲੇਜ ਹੋਵੇ। ਕਿਉਂਕਿ ਗੁਰੂ ਸਾਹਿਬ ਜੀ ਕਹਿੰਦੇ ਸਨ ਕਿ ਤੁਸੀਂ ਰਬਾਬ ਮਰਦਾਨਾ ਜੀ, ਤੁਸੀਂ ਰਬਾਬ ਵਜਾਓ ਕਿ ਬਾਣੀ ਆਈ ਹੈ। ਇਸ ਕਰਕੇ ਪਹਿਲਾਂ ਰਬਾਬ ਵੱਜਦੀ ਸੀ, ਪਹਿਲਾਂ ਭਾਈ ਮਰਦਾਨਾ ਜੀ ਉਸ ਰਾਗ ਦੀਆਂ ਸੁਰਾਂ ਦੇ ਵਿੱਚ ਰਬਾਬ ਵਜਾਉਂਦੇ ਸਨ, ਤੇ ਫਿਰ ਉਸ ਤੋਂ ਬਾਅਦ ਗੁਰੂ ਸਾਹਿਬ ਜੀ ਜੋ ਰਾਗ ਵਿਦਿਆ ਜੋ ਹੈ ਨਾ ਦੇ ਵਿੱਚ ਗੁਰਬਾਣੀ ਦਾ ਉਚਾਰਨ ਕਰਦੇ ਸਨ। ਸੋ ਰਬਾਬ ਜੋ ਹੈ ਬੜਾ ਪੁਰਾਣਾ ਸਾਜ ਹੈ, ਪੁਰਾਤਨ ਸਾਜ ਹੈ, ਗੁਰਮਤਿ ਸੰਗੀਤ ਦੇ ਵਿੱਚ ਇਸਦਾ ਯੂਜ਼ ਹੋਇਆ ਆ, ਇਸ ਦੀ ਵਰਤੋਂ ਕੀਤੀ ਜਾਂਦੀ ਹੈ, ਬਹੁਤ ਬਹੁਤ ਇੰਪੋਰਟੈਂਟ ਸਾਜ ਹੈ ਰਬਾਬ, ਪਰ ਇਹ ਬਹੁਤ ਹੀ ਪੇਸ਼ੈਂਟ ਸਾਜ ਹੈ, ਬਹੁਤ ਪੁਰਾਣਾ ਸਾਜ ਹੈ, ਅੱਜ ਦਾ ਸਾਜ ਨਹੀਂ। ਇਸ ਤੋਂ ਨਵੇਂ ਨਵੇਂ ਸਾਜ ਹੋਰ ਡਿਵੈਲਪ ਹੋਏ ਨੇ, ਜਿਵੇਂ ਜਿਵੇਂ ਸਰੋਦ ਸਾਜ ਹੈ, ਇਸ ਤੋਂ ਡਰਾਈਵ ਹੈ, ਇਸਦੀ ਸ਼ਕਲ ਨੂੰ ਚੇਂਜ ਕਰਕੇ ਉਸਦੇ ਵਿੱਚ ਪਲੇਟ ਲਾ ਕੇ ਮੈਟਲ ਦੀਆਂ ਸਟ੍ਰਿੰਗਸ ਲਾ ਕੇ ਰਬਾਬ ਤੋਂ ਉਹ ਜੋ ਸਰੋਦ ਸਾਜ ਹੋਂਦ ਵਿੱਚ ਆਇਆ ਆ। ਉਸ ਤੋਂ ਬਾਅਦ ਸਾਡੇ ਜੋ ਜਿਵੇਂ ਇੱਕ ਸਟੋਰੀ ਹੈ ਕਿ ਜਦੋਂ ਤੁਸੀਂ ਦੇਖਿਆ ਹੋਊਗਾ, ਪਿਕਚਰ ਵੀ ਦੇਖੀ ਹੋਏਗੀ ਤੁਸੀਂ, ਜਦੋਂ ਬਿਧੀ ਚੰਦ ਜੀ ਜਿਹਨੇ ਜਦੋਂ ਉੱਪਰੋਂ ਛਲਾਂਗ ਲਗਾਈ ਹੈ ਨਾ, ਹਾਂਜੀ, ਤੁਸੀਂ ਦੇਖਿਆ ਹੋਊਗਾ ਉਹਦੇ ਫੋਟੋ ਦੇ ਪਿੱਛੇ, ਅੱਜ ਉਹ ਪਿਕਚਰ ਜਿਹੜੀ ਉਹਨਾਂ ਦੀ ਬਣੀ ਹੋਈ ਆ ਘੋੜੇ ਦੇ ਉੱਪਰ, ਉਹਦੇ ਪਿੱਛੇ ਉਹਨਾਂ ਦੇ ਪਿੱਛੇ ਜੋ ਸਾਜ ਉਹ ਰਬਾਬ ਟੰਗੇ ਹੋਏ ਆ। ਹਾਂਜੀ ਹਾਂਜੀ ਬਿਲਕੁਲ। ਸੋ ਬਹੁਤ ਹੀ ਪੂਰੇ ਗੁਰੂ ਕਾਲ ਦੇ ਵਿੱਚ ਰਬਾਬ ਦੀ ਭਰਪੂਰ ਰਬਾਬ ਦਾ ਭਰਪੂਰ ਪ੍ਰਯੋਗ ਕੀਤਾ ਗਿਆ। ਜਿਵੇਂ ਕਿ ਮੈਂ ਦੱਸਿਆ ਕਿ 8 ਜੋ ਚੌਂਕੀਆਂ ਸੀਗੀਆਂ ਉਹ ਰਬਾਬ ਦੀਆਂ ਲੱਗਦੀਆਂ ਸੀਗੀਆਂ। ਸੋ ਮਰਦਾਨਾ ਜੀ ਤੋਂ ਬਾਅਦ ਤੁਰੰਤਰ ਜੋ ਰਬਾਬੀ ਕੀਰਤਨੀ ਜੋ ਜਿਹਨਾਂ ਨੇ ਗੁਰਮਤਿ ਸੰਗੀਤ ਦੀ ਕੀਰਤਨ ਦੀ ਜੋ ਸੇਵਾ ਕੀਤੀ ਹੈ, ਕੀਰਤਨ ਦੀ ਸੇਵਾ ਕੀਤੀ ਹੈ, ਤੇ ਅੱਜ ਤੱਕ ਵੀ ਕੁਛ ਕਾਰਨਾਂ ਕਰਕੇ, ਕਿਉਂਕਿ ਜੋ ਸਿੱਖਾਂ ਨੂੰ ਗੁਰੂ ਸਾਹਿਬ ਜੀ ਤੋਂ ਤੱਕ ਵੀ ਅਤੇ ਉਸ ਤੋਂ ਬਾਅਦ ਵੀ ਕਾਫੀ ਜੰਗਾਂ ਯੁੱਧਾਂ ਦੇ ਵਿੱਚ ਰਹਿਣਾ ਪਿਆ ਕਿਉਂਕਿ ਜੰਗਲਾਂ ਦੇ ਵਿੱਚ ਸਿੰਘ ਰਹਿੰਦੇ ਸੀ। ਤੋ ਇਸ ਕਰਕੇ ਕੁਛ ਚੀਜ਼ਾਂ ਜਿਹੜੀਆਂ ਨੇ, ਚਾਹੇ ਉਹ ਸਿੱਖ ਧਰਮ ਨਾਲ ਰਿਲੇਟਡ ਨੇ, ਹੈ ਨਾ, ਚਾਹੇ ਉਹ ਮਤਲਬ ਸਿੱਖ ਫਿਲੋਸਫੀ ਨਾਲ ਅਸੀਂ ਕਹਿ ਲਈਏ, ਚਾਹੇ ਉਹ ਸੰਗੀਤ ਨਾਲ ਅਸੀਂ ਕਹਿ ਲਈਏ, ਉੱਥੇ ਥੋੜ੍ਹਾ ਜਿਹਾ ਉਹ ਕੁਛ ਚੀਜ਼ਾਂ ਡਾਇਲਿਊਟ ਹੋ ਗਈਆਂ ਉਹਨਾਂ ਦੇ ਵਿੱਚੋਂ, ਕਿਉਂਕਿ ਧਿਆਨ ਜੋ ਸੀਗਾ ਉਹ ਥੋੜ੍ਹਾ ਜਿਹਾ ਜਿਵੇਂ ਜੰਗਾਂ ਯੁੱਧਾਂ ਦੇ ਵਿੱਚ ਹੋ ਗਿਆ, ਹੈ ਨਾ, ਘਰੋਂ ਬਾਹਰ ਸਿੰਘਾਂ ਨੂੰ ਰਹਿਣਾ ਪਿਆ, ਇਹਨਾਂ ਕਾਰਨਾਂ ਕਰਕੇ ਕੁਛ ਟਾਈਮ ਦੇ ਲਈ ਜੋ ਇਹ ਸਾਜ ਸੀਗੇ, ਜਾਂ ਉਸ ਤੋਂ ਬਾਅਦ ਵੀ ਕੁਛ ਸਮਾਂ ਦੇ ਵਿੱਚ ਇਹ ਸਾਜ ਜੋ ਸਾਡੇ ਤੋਂ ਦੂਰ ਹੋ ਗਏ ਸੀ, ਪਰ ਬਹੁਤ ਹੀ ਉਪਰਾਲੇ ਕੀਤੇ ਜਾ ਰਹੇ ਨੇ ਅੱਜ ਇੰਡੀਆ ਦੇ ਵਿੱਚ ਵੀ ਤੇ ਬਾਹਰਲੇ ਦੇਸ਼ਾਂ ਦੇ ਵਿੱਚ ਵੀ, ਕਿ ਇਹਨਾਂ ਜੋ ਇਹਨਾਂ ਸਾਜਾਂ ਦਾ ਜੋ ਕਮਬੈਕ ਹੈ ਬਹੁਤ ਹੀ ਫਾਸਟ ਸਪੀਡ ਦੇ ਵਿੱਚ ਹੋ ਰਿਹਾ ਆ। ਜੀ ਜੀ, ਪਿਛਲੇ  10-15 ਸਾਲਾਂ ਤੋਂ ਬਹੁਤ ਜੀ ਨਾਲ ਖਾਸ ਕਰਕੇ ਬਹੁਤ ਪ੍ਰਚਾਰ ਹੋ ਗਿਆ। ਜੀ ਜੀ ਜੀ, ਤੁਸੀਂ ਭਾਈ ਸਾਹਿਬ ਜੀ ਤੁਸੀਂ ਹੈਰਾਨ ਹੋਵੋਗੇ ਕਿ ਸਿਰਫ ਮੈਲਬਨ ਦੇ ਵਿੱਚ ਮੈਂ ਜਦੋਂ ਉੱਥੇ ਮਹਾਰਾਜ ਨੇ ਸੇਵਾ ਲਗਾਈ ਸੀ ਤੇ ਦਾਸ ਨੇ 60 ਰਬਾਬ ਪਾਕਿਸਤਾਨ ਤੋਂ ਮੰਗਾ ਕੇ ਉੱਥੇ ਬੱਚਿਆਂ ਨੂੰ ਦਿੱਤੇ, 40 ਅਰਾਊਂਡ 40 ਦਿਲਰਬਾ ਤੇ ਤਾਊਸ, ਜਿਹੜੇ ਸਾਰੇ ਸਾਜ ਨੇ, ਇੰਨੇ ਸਾਜ ਸਿਰਫ ਮੈਲਬਨ ਦੀ ਮੈਂ ਗੱਲ ਕਰ ਰਿਹਾ, ਸਿਰਫ ਮੈਲਬਨ ਦੇ ਵਿੱਚ। ਸੋ ਸੋ ਜਿਸ ਤਰ੍ਹਾਂ ਅਵੇਅਰਨੈਸ ਆਈ ਜਾਂਦੀ ਆ, ਜਿਸ ਤਰ੍ਹਾਂ ਅਵੇਅਰਨੈਸ ਆਉਂਦੀ ਹੈ, ਜਿਸ ਤਰ੍ਹਾਂ ਸੰਗਤ ਨੂੰ ਪਤਾ ਲੱਗਦਾ ਆ, ਖਾਸ ਕਰਕੇ ਜਿਹੜੇ ਮੈਂ ਬਹੁਤ ਹੀ ਹਮੇਸ਼ਾ ਹੀ ਮੈਂ ਤਾਰੀਫ ਕਰਦਾ, ਜਿਹੜੀ ਅੱਜ ਦੀ ਨਿਊ ਜਨਰੇਸ਼ਨ ਆ ਬਹੁਤ ਅਵੇਅਰ ਆ, ਅੱਜ ਕੱਲ੍ਹ ਦੇ ਜੋ ਬੱਚੇ ਨੇ ਬਹੁਤ ਸਿਆਣੇ ਨੇ, ਜਿਹੜੇ ਕਿ ਜਿਹਨਾਂ ਨੂੰ ਜੇ ਅਸੀਂ ਪਿਆਰ ਨਾਲ ਤਰੀਕੇ ਨਾਲ ਤੇ ਅਸੀਂ ਉਹਨਾਂ ਨੂੰ ਦੱਸੀਏ ਕਿ ਸਾਡੇ ਇਹ ਸਾਡਾ ਜੋ ਟ੍ਰੈਡੀਸ਼ਨ ਆ, ਸਾਡਾ ਜੋ ਸੱਭਿਆਚਾਰ ਹੈ, ਇਹ ਸਾਡਾ ਜੋ ਕਲਚਰ ਹੈ ਮਿਊਜ਼ਿਕ ਦਾ, ਤੇ ਉਹ ਬੱਚੇ ਡੈਡੀਕੇਟ ਹੋ ਜਾਂਦੇ ਨੇ। ਮੈਂ ਇੱਥੇ ਜ਼ਰੂਰ ਮੈਂਸ਼ਨ ਕਰੂੰਗਾ, ਕਿਉਂਕਿ ਸਾਡੇ ਨਾਲ ਜੁੜੇ ਵੀ ਹੋਏ ਨੇ ਭਾਈ ਬਿਮਲ ਸਿੰਘ ਜੀ ਜੋ ਮੈਲਬਨ ਤੋਂ ਨੇ, ਤੇ ਪੂਰਨ ਰੂਪ ਤੇ ਡੈਡੀਕੇਟਡ ਨੇ ਕਿ ਉਹ ਤਾਊਸ ਤੇ ਕੀਰਤਨ ਜੋ ਕਰਦੇ ਨੇ ਅੱਜ ਕੱਲ੍ਹ, ਜੋ ਵਿਚੁਅਲ ਕੀਰਤਨ ਸਮੇਂ ਦੇ ਹਿਸਾਬ ਦੇ ਨਾਲ, ਕਿਉਂਕਿ ਕੋਵਿਡ ਦਾ ਥੋੜਾ ਜਿਹਾ 19 ਦਾ ਜੋ ਜਿਸ ਕਰਕੇ ਅੱਜ ਕੱਲ੍ਹ ਜੋ ਕੀਰਤਨ ਹੈ ਗੁਰਦੁਆਰਾ ਸਾਰਾ ਗੁਰਦੁਆਰਾ ਸਾਹਿਬ ਦੇ ਵਿੱਚ ਥੋੜਾ ਜਿਹਾ ਉਹਦੀ ਜਗ੍ਹਾ ਤੇ ਜੋ ਵਰਚੁਅਲ ਕੀਰਤਨ ਜੋ ਆਨਲਾਈਨ ਚੱਲ ਰਿਹਾ ਹੈ ਉਸਦੇ ਵਿੱਚ ਵੀ ਉਹ ਕੀਰਤਨ ਕਰਦੇ ਨੇ। ਇਹ ਜੋ ਬੱਚੇ ਨੇ, ਜੇ ਇਹਨਾਂ ਨੂੰ ਪਿਆਰ ਨਾਲ ਜੇ ਇਹਨਾਂ ਨੂੰ ਦੱਸਿਆ ਜਾਵੇ
के तरीके नाल दस्सिया जावे कि साडी जो परंपरा है असीं कीर्तन इस तरह असीं करिए, ते बहुत ही प्यार नाल ते शिद्दत नाल डेडिकेशन नाल ये सारे बच्चे सीखते ने। सो बहुत वधिया गुरमत संगीत का प्रचार कर रहे बिमल सिंह जी होनी मेलबर्न दे विच, उत्थे इन्होंने अपनी गुरमत संगीत अकैडमी भी शुरू की हुई है, जो उन्होंने पेरेंट्स नूं मैं डेफिनेटली अप्रीशिएट करदा कि वो अपने बच्चों नूं इस गुरमत संगीत अपने कीर्तन दे नाल जोड़े ने, क्योंकि घर तों ही शुरू हुंदा है। जे बिल्कुल, तुसीं पेरेंट्स का बड़ा वड्डा आप रोल है। जी जी पेरेंट्स दा बहुत वड्डा रोल है ये अपने बच्चे नूं सही सेध देण दे लई। जे घर दे विच उस तरह दा तुसीं माहौल बनाओगे, जे शाम नूं तुसीं अपने बच्चे नूं कहोगे कि पुत्तर जी तुसीं जो जो सिख्या है चलो आपां रहिरा साहिब दा पाठ करिए, है ना, उस तों बाद तुसीं नाल इक शब्द दी हाजरी जरूर लगाओ ते 35 साल दे नाल लगा के लगाओ, देखो फिर कैसा घर का माहौल बनूगा। तुहानूं कुछ चीजां जिहड़े कुछ मसले ने जिहड़े साडे अज ने सिख धर्म दे विच उह अपने आप ही खत्म हो जाणगे जो तुसीं घर दे विच कीर्तन लै के आओगे, जो तुसीं घर दे विच बच्चों नूं उस तरह का माहौल दोगे। सो बहुत ज्यादा बच्चे ने जिहड़े गुरमत संगीत दे लई प्रतिबद्ध ने, बहुत अच्छा, मैनूं बहुत ही खुशी हुंदी है, बहुत खुशी हुंदी है कि ये बच्चे जिन्होंने बच्चे नहीं रहे हुण वड्डे हो गए ने संगीतकार बन गए ने, क्योंकि साडे मूंह चढ़िया है ना बच्चे, तो ये बिल्कुल बहुत गुणी ने बच्चे, मेहनत करते हैं बहुत मेहनत करते हैं। सो असी फिर तो मैं गुरु क्योंकि गुरु साहब जी दे असी धन्यवादी मैं की कह सकता वा कि बस बख्श लेना जी, एक गल मेरे जी होर, तुसी अपनी गल कर रहे थे है ना कि जी पेरेंट्स का बड़ा जी वड्डा रोल है। सो कई बारी जी जी मतलब देखी दा भी कुछ सोच लेंदे ने इदां भी, असी की करना है ना, की लोड़ है इसकी, क्यों जी करना असी, है ना, मतलब असी जी कड़ा जी जी अपने बच्चों नूं कीर्तनीय बनाना या कुछ इदां दा, है ना, मतलब जी सवाल कई बारी हुंदे आम संगत दे। सो उहनां लई जी मतलब की तुसी मैसेज देना चाहोगे भी की लोड़ की है, मतलब कॉमन मैन दी लाइफ दे विच। असी कल्ली जे म्यूजिक दी ही गल करिए ना, जे कल्ली संगीत दी गल करिए, तो संगीत दे विच एक ऐसी पावर है, ऐसा ऐसी एक शक्ति है, असी हले शब्द असी हले अध्यात्मिकता दी गल मैं उसको थोड़ा जहा हटके जे असी गल करिए, है ना, कि जे कल्ली संगीत दे विच ही ऐसी एक पावर है कि तुसी मैं थोड़ी जी गल थोनू होर थोड़ी लंबी खिच दवा ते कि तुसी जे तुसी सारा दिन बाहर काम करके आए हो ना, तुसी थक गए हो, तुसी शाम नू आके जे तुसी अपना तानपुरा छेड़दे हो, तुसी अपना रबाब बजाउंदे हो, तुसी कीर्तन करदे हो, तुसी रियाज करदे हो, तुसी बिलीव नहीं करोगे कि तुहाडा माइंड रिलैक्स हो जाता है। जे अच्छा तुसी थके हुए हो तुसी वो राग पढ़ो जिहड़ा तुहानू रिलैक्स करना, जे तुसी चाह दे विचो तुसी वो राग पढ़ो, क्योंकि यही मैं वही वही गल कहनी चाह रहा कि सानू कि राग दी जो है एक ऐसी एक खुशबू है जिहड़ी खुशबू नू तुसी जदों एकदम तुसी तुहाडे अंदर जांदी है तो तुसी आनंदित हो जांदे हो। बिल्कुल जी, सो जे तुसी देखो इस तरह है, मैं शायद एक गल ट्रैक तो हटके है थोड़ी जी पर मैं थोड़ी जी कर दवा कि जो साउथ दे विच जो जो साउथ इंडिया दे विच है ना, हुण बंगाल दे विच उहनां दे जो बच्चे ने उहनां दे बच्चे ने वो अपने बच्चों नूं संगीतकार बनाउंदे, उहनां दे घर दे विच हर घर दे विच वायलिन या कोई जो भी साज है ना तानपुरा, उहनां दे घर दे विच उहनां दे मस्ट है कि तुसीं संगीत दा पूर्ण तौर ते ध्यान रखना है। बिल्कुल। तुसीं और देखो कि उहनां दे गल करन दे लहजे, तुसीं उहनां दे मिलवर्तन दी भावना, क्योंकि संगीत चीज ही ऐसी है कि उन्होंने जो बहुत तुसीं बढ़िया गल तरीके नाल करदे हो। समझाया अपने कल्चर में जी। हाँ जी हाँ जी सो अपने कल्चर नूं सांभणा, अपने कल्चर नूं सांभणा, क्योंकि म्यूजिक दे विच एक मतलब कुदरत ने ऐसी ही एक पावर बख्शी आ, ऐसी पावर बख्शी आ कि तुसी जे म्यूजिक सीखते हैं तो तुहाडे अंदर ऐसी है एक, क्योंकि म्यूजिक वाइब्रेशन दे उपर बेस्ड है, वो वाइब्रेशन दे नाल तुहाडे अंदर जो ऐसियां एक वाइब्रेशंस पैदा होंदियां ने, क्योंकि बाहर भी ये तारा ने साडे अंदर दियां तारा ने जिहड़ियां साडियां वेन्स ने एक तारा ने, जदों वो तार एक सुर हो के साडियां दिमाग अंदर दे नाल, शायद तुहानूं ये गल थोड़ी अजीब कियां नूं लगे पर यह सच्चाई आ कि लोहे दी तार नूं जदों दो तारां नूं असीं एक फ्रीक्वेंसी ते ट्यून करदे हां ते एक नूं असीं उत्थे दूर रखदे हो एक दूजे दूर रखदे हो ते ओह तार नूं एक नूं बजाओ दूजी बजेगी, ओहदे विच जान नहीं गी,
ਇਸੇ ਦੇਖੋ ਤਰਬਾਂ ਹੁੰਦੀਆਂ ਨਿੱਚੀਆਂ, ਤੁਸੀਂ ਤਾਂ ਬਲੀ ਪਾਤੀ ਜਾਣਦੇ ਹੋ ਬਿਲਕੁਲ। ਮੈਂ ਵੀਰ ਜੀ, ਮੈਂ ਕਿ ਤੁਹਾਡੀ ਅਸੀਂ ਤਰਬ ਜੀ ਤੁਹਾਡੀ ਇੰਟਰਵਿਊ ਸੁਣੀ ਸੀ ਆਸਟ੍ਰੇਲੀਆ ਇੱਕ ਵਾਰੀ, ਔਰ ਉਦੋਂ ਮੈਂ ਹੈਰਾਨ ਹੋ ਗਿਆ ਸੀ ਸੁਣ ਕੇ, ਇਵੇਂ ਕਿਵੇਂ ਹੋ ਸਕਦਾ, ਮਤਲਬ ਇੱਕ ਸਾਜ ਦੂਰ ਪਿਆ ਜਿਹਨੂੰ ਅਸੀਂ ਅਨਾਹਤ ਜੀ, ਨਾਦ ਕਹਿੰਦੇ ਹਾਂ, ਬਿਨਾਂ ਛੇੜੇ ਤੋਂ ਵੱਜਦਾ ਜਿਹੜਾ ਕਹਿੰਦੇ ਹਨ, ਬਿਨਾਂ ਛੇੜੇ, ਹਾਂਜੀ। ਬਿਲਕੁਲ ਬਿਲਕੁਲ ਪਰ ਉਹ ਮੈਂ ਐਕਸਪੈਰੀਮੈਂਟ ਕੀਤਾ ਐਕਚੁਅਲੀ ਤੁਹਾਡੀ ਉਸ ਇੰਟਰਵਿਊ ਤੋਂ ਬਾਅਦ। ਮੈਂ ਜੀ ਇੰਸਟਰੂਮੈਂਟ ਮਤਲਬ ਜਿਹੜੇ ਮੈਂ ਗਾ ਰਿਹਾ ਸੀ, ਔਰ ਮੈਂ ਸੇਮ ਫ੍ਰੀਕੁਐਂਸੀ ਤੇ ਜਿੱਦਾਂ ਤੁਸੀਂ ਦੱਸਿਆ ਸੀ, ਮੈਂ ਟਿਊਨ ਕਰਕੇ ਦੇਖਿਆ, ਜੀ ਉਹ ਤਾਰ ਉੱਥੇ ਮਤਲਬ ਸਾਊਂਡ ਆ ਰਿਹਾ ਸੀ ਉਹਦੇ ਵਿੱਚੋਂ, ਔਰ ਮੈਂ ਬਿਲਕੁਲ, ਹਾਂਜੀ ਬਿਲਕੁਲ, ਕਿਉਂਕਿ ਫ੍ਰੀਕੁਐਂਸੀਜ਼ ਨੇ, ਫ੍ਰੀਕੁਐਂਸੀ ਮਤਲਬ ਸਾਊਂਡ ਹੈ, ਇਹ ਸਾਊਂਡ ਹੈ ਜੋ ਤੁਸੀਂ ਸੁਣ ਰਹੇ ਹੋ, ਇਹ ਫ੍ਰੀਕੁਐਂਸੀਜ਼ ਨੇ, ਹੈ ਨਾ। ਜੇ ਤੁਸੀਂ ਇੱਕ ਫ੍ਰੀਕੁਐਂਸੀ, ਦੋ ਤਾਰਾਂ ਇੱਕ ਫ੍ਰੀਕੁਐਂਸੀ ਤੇ ਰੱਖਦੇ ਹੋ ਤੇ ਉਹ ਬਿਲਕੁਲ ਟਿਊਨ ਅਪ ਹੋ ਜਾਂਦੀ ਹੈ। ਸੋ ਮਾਈਂਡ ਦੇ ਵਿੱਚ ਜਦੋਂ ਅਸੀਂ ਜਦੋਂ ਇੱਕ ਫ੍ਰੀਕੁਐਂਸੀ ਵੱਜਦੀ ਆ, ਦੇਖੋ ਅਸੀਂ ਕਿਸੇ ਸੰਗੀਤ ਦੀ ਕਿਸੇ ਸੰਗੀਤਕਾਰ ਨੂੰ ਸੁਣਦੇ ਆ, ਅਸੀਂ ਸਾਜ਼ ਸੁਣਦੇ ਆ, ਸਾਨੂੰ ਆਨੰਦ ਕਿਉਂ ਆਉਂਦਾ? ਸਾਨੂੰ ਇਸ ਕਰਕੇ ਆਨੰਦ ਆਉਂਦਾ ਆ ਕਿਉਂਕਿ ਸਾਡੇ ਅੰਦਰ ਜੋ ਵਾਈਬ੍ਰੇਸ਼ਨ ਉਹ ਪੈਦਾ ਹੁੰਦੀ ਆ, ਵਾਈਬ੍ਰੇਸ਼ਨ ਮਤਲਬ ਉਹ ਜਿਹੜੀ ਫ੍ਰੀਕੁਐਂਸੀ ਸਾਡੇ ਅੰਦਰ ਚੱਲਦੀਆਂ ਨੇ, ਉਹ ਫ੍ਰੀਕੁਐਂਸੀਜ਼ ਨਾਲ ਜਦੋਂ ਰਿਫਲੈਕਟ ਹੁੰਦੀ ਆ, ਮਿਲਦੀ ਆ ਆਪਸ ਦੇ ਵਿੱਚ, ਜਦੋਂ ਖੈਂਦੀਆਂ ਨੇ, ਤੇ ਉਹ ਇੱਕ ਜਿਹੜੀ ਹੈਗੀ ਆ ਸਾਡਾ ਬੋਡੀ ਇੱਕ ਐਸੇ ਡਿਫਰੈਂਟ ਤਰ੍ਹਾਂ ਦੇ ਜੋ ਜੋ ਜਿਹਨੂੰ ਅਸੀਂ ਰਸ ਸਾਡੇ ਅੰਦਰ ਪੈਦਾ ਹੁੰਦੇ ਨੇ, ਹਨਾ, ਲਿਕੁਅਡ ਸਾਡੇ ਅੰਦਰ ਛੱਡਦੀ ਹੈ ਕਿ ਉਹ ਇੱਕ ਤੁਸੀਂ ਬਿਆਨ ਤੋਂ ਬਾਹਰ ਹੋ ਜਾਂਦਾ ਹੈ, ਜਿਸ ਨੂੰ ਰੋਂਗਟੇ ਖੜੇ ਰੋਂਗਟੇ ਖੜੇ ਹੋ ਜਾਂਦੇ ਨੇ। ਉਹ ਵੱਡੀ ਨਿਸ਼ਾਨੀ ਹੈ ਜੀ, ਹੈਗੀ ਹੈ ਉਸ ਚੀਜ਼ ਦੀ। ਹਾਂਜੀ ਹਾਂਜੀ, ਪਰ ਇਹ ਜਿਹੜੀ ਚੀਜ਼ ਹੈ ਇਹਨੂੰ ਐਕਸਪੀਰੀਅੰਸ ਕਰਨਾ ਪਊਗਾ। ਜੇ ਤੁਸੀਂ ਰਿਆਜ਼ ਕਰੋ ਸੁਰ ਕਰਕੇ ਸਾਜ ਨੂੰ, ਹਨਾ, ਤੇ ਤੁਸੀਂ ਜੇ ਵਜਾਓ, ਤੇ ਇੱਕ ਮਤਲਬ ਕਮਾਲ ਦੀ ਬਖਸ਼ਿਸ਼ ਸਾਨੂੰ ਗੁਰੂ ਸਾਹਿਬ ਜੀ ਨੇ ਕੀਤੀ ਆ, ਕਮਾਲ ਦੀ ਬਖਸ਼ਿਸ਼ ਕੀਤੀ ਹੈ ਕਿ ਸਾਨੂੰ ਗੁਰੂ ਸਾਹਿਬ ਜੀ ਨੇ ਜੋ ਸਾਨੂੰ ਧੰਨ ਸ੍ਰੀ ਗੁਰੂ ਨਾਨਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਸਾਨੂੰ ਐਸਾ ਇੱਕ ਖਜ਼ਾਨਾ ਸਾਨੂੰ ਦਿੱਤਾ ਆ, ਤੇ ਉਸ ਖਜ਼ਾਨੇ ਨੂੰ ਸਾਨੂੰ ਗੁਰੂ ਸਾਹਿਬ ਜੀ ਨੇ ਰਾਗਾਤਮਕ ਸੰਗੀਤਮਈ ਦੇ ਵਿੱਚ ਪਰੋ ਕੇ ਸਾਨੂੰ ਦਿੱਤਾ ਆ। ਪਿਆਰੇ ਪਿਆਰੇ ਸਾਜ, ਮੈਂ ਵਾਰ ਵਾਰ ਇਹ ਗੱਲ ਕਰਦਾ, ਪਿਆਰੇ ਪਿਆਰੇ ਸਾਜ ਕੈਸੀ ਮਤਲਬ ਸਾਨੂੰ ਜੋ ਇੱਕ ਡਿਵਾਈਨ ਜੋ ਸਾਨੂੰ ਇੱਕ ਹਨਾ ਜੋ ਸਾਨੂੰ ਬਾਣੀ ਸਾਨੂੰ ਗੁਰੂ ਸਾਹਿਬ ਨੇ ਦਿੱਤੀ ਆ, ਤੇ ਆਪਣੇ ਜ਼ਿੰਦਗੀ ਨੂੰ ਜੀਣ ਦਾ ਜੋ ਤਰੀਕਾ ਸਾਨੂੰ ਗੁਰੂ ਸਾਹਿਬ ਦਿੱਤਾ ਹੈ, ਉਹ ਬਾ ਕਮਾਲ ਆ, ਬਾ ਕਮਾਲ ਆ। ਅਸੀਂ ਉਸਦੀ ਕਿੰਨੀ ਕਦਰ ਕਰਦੇ ਹਾਂ, ਵੈਲਿਊ ਕਰਦੇ ਹਾਂ, ਉਹ ਹੁਣ ਸਾਡੇ ਉੱਪਰ ਆ। ਤੇ ਜੇ ਮਤਲਬ ਮੈਂ ਕਈ ਵਾਰ ਸੋਚਦਾ ਨਾ ਵੀ ਜੇ ਸਾਰੇ ਜਿੰਨੇ ਸਿੱਖ ਜਗਤ ਦੇ ਸਾਰੇ ਬੱਚੇ ਨੇ ਵੱਡੇ ਨੇ ਸਾਰੇ ਕੀਰਤਨ ਕਰਨ, ਹਨਾ, ਮਤਲਬ ਕੈਸਾ ਇੱਕ ਆਨੰਦ ਆ ਜੇ, ਇੱਕ ਆਨੰਦ ਹੋਵੇ, ਸਾਰੀ ਜੋ ਦੁਨੀਆਂ ਤੇ ਜੋ ਨੈਗੇਟਿਵਿਟੀ ਹੈ ਉਹ ਖਤਮ ਹੋ ਜਾਵੇ, ਹਰ ਜਗ੍ਹਾ ਪੋਜ਼ਿਟਿਵ ਮਿਠਾਸ ਹੀ ਮਿਠਾਸ ਹੋਵੇ। ਗੱਲ ਤੋਂ ਮੈਨੂੰ ਗੱਲ ਯਾਦ ਆ ਰਹੀ ਹੈ ਇੱਕ, ਮੈਂ ਕਈ ਵਾਰੀ ਕਲਾਸ ਲਗਾਉਂਦਾ ਤੇ ਕਈ ਮੇਰੇ ਕੋਲ ਆ ਜਾਂਦੇ ਨੇ ਸਟੂਡੈਂਟਸ ਹੈਗੇ ਨੇ, ਉਹ ਵੈਸੇ ਹੀ ਮਤਲਬ ਮੈਨੂੰ ਕਹਿਣਗੇ ਨਾ ਸਾਨੂੰ ਸਰ ਯਹਾਂ ਪਰ ਮਤਲਬ ਉਹ ਮਹਾਰਾਸ਼ਟਰ ਤੋਂ ਨਹੀਂ, ਹਿੰਦੂ ਨੇ, ਉਹ ਕਹਿਣਗੇ ਸਰ ਮੈਨੂੰ ਬਹੁਤ ਅੱਛਾ ਲੱਗਦਾ ਯਹਾਂ ਪੇ ਆ ਕੇ, ਪਤਾ ਨਹੀਂ ਇੱਕ ਅਜੀਬ ਸੀ ਸ਼ਾਂਤੀ ਹੈ, ਬਟ ਮੈਨੂੰ ਬੜੇ ਲੋਕਾਂ ਨੇ ਆ ਕੇ ਕਿਹਾ ਵੀ ਸਾਨੂੰ ਬੜਾ ਅੱਛਾ ਮਾਹੌਲ ਲੱਗਦਾ, ਵੈਸੇ ਹੀ ਕਹਿੰਦੇ ਉਹ ਕਈ ਵਾਰੀ ਕਹਿਣਗੇ ਮੈਨੂੰ ਤਾਂ ਵੈਸੇ ਹੀ ਬਸ ਸੁਣਨੇ ਆਏ ਹੀ, ਉਹਨਾਂ ਨੂੰ ਇੰਨਾ ਆਨੰਦ ਆਉਂਦਾ ਉਸ ਚੀਜ਼ ਦੇ ਵਿੱਚ ਕਰ ਕਰਕੇ ਨਾ। ਬਿਲਕੁਲ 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 ਜੀ, ਬਿਲਕੁਲ ਬਿਲਕੁਲ, ਇਹ ਇਹ ਆਨੰਦ ਹੀ ਆ, ਇਹ ਆਨੰਦ ਆ, ਉਹ ਸੁਣ ਸੁਣ ਕੇ ਆਨੰਦ ਦਾ ਵਿਸ਼ਾ ਹੈ। ਉਹ ਅਵਸਥਾ ਜੀ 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 ਬਿਲਕੁਲ ਬਿਲਕੁਲ, ਬਹੁਤ ਅੱਛੀ, ਮੈਂ ਚਾਹੁੰਗਾ ਕੁਝ ਕੁਐਸਚਨਸ ਆਏ ਸੀਗੇ ਤੇ ਮੈਂ ਉਸ ਟਾਈਮ ਜੀ ਪੜ੍ਹ ਨਹੀਂ ਪਾਇਆ, ਮੈਂ ਆਪ ਜੀ ਨੂੰ ਥੋੜਾ ਜਿਹਾ ਪੁੱਛਣਾ ਚਾਹੁੰਗਾ। ਜੀ ਜੀ ਚਰਨ ਕਮਲ ਦੀ ਚੌਂਕੀ ਜੀ ਦੱਸੋ ਜੀ, ਸ੍ਰੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਆਰਤੀ ਦਾ ਸ਼ਬਦ ਪੜ੍ਹ ਕੇ ਅਰਦਾਸ ਕੀਤੀ ਜਾਂਦੀ ਹੈ, ਇਸ ਬਾਰੇ ਦੱਸੋ ਜੀ। ਆਰਤੀ ਦਾ ਸ਼ਬਦ ਪੜ੍ਹ ਕੇ ਅਰਦਾਸ ਕੀਤੀ ਜਾਂਦੀ ਹੈ। ਹਾਂਜੀ ਦੇਖੋ ਇੱਕ ਉਸ ਚੀਜ਼ ਜਿਹੜੀ ਹੈਗੀ ਹੈ ਨਾ ਉਹ ਪਰੰਪਰਾ ਨਾਲ ਰਿਲੇਟਡ ਨੇ। ਦੇਖੋ ਹੁਣ ਕੀ ਹੈਗਾ ਵੀ ਦਰਬਾਰ ਸਾਹਿਬ ਜੀ ਦੇ ਵਿੱਚ ਦਰਬਾਰ ਸਾਹਿਬ ਜੀ ਦੇ ਹਾਂਜੀ ਜੀ ਜੀ ਦਰਬਾਰ ਸਾਹਿਬ ਜੀ ਦੇ ਵਿੱਚ ਇੱਕ ਜਿਹੜੀ ਹੈਗੀ ਹੈ ਆਰਤੀ ਦਾ ਕੀਰਤਨ ਉਹ 3 ਵਜੇ ਵੀ ਕੀਤਾ ਜਾਂਦਾ, ਸ਼ਾਇਦ ਤੁਸੀਂ ਕਈ ਜਣਿਆਂ ਨੂੰ ਪਤਾ ਹੋਏਗਾ। ਆਰਤੀ ਦਾ ਜੋ ਕੀਰਤਨ ਹੈ ਨਾ ਸੋਦਰ ਦੀ ਜੋ ਚੌਂਕੀ ਹੈ, ਇੱਕ ਚੌਂਕੀ ਉਹ 3 ਵਜੇ 3:30 ਵਜੇ ਵੀ ਲਗਾਈ ਜਾਂਦੀ ਹੈ, ਉਸ ਤੋਂ ਬਾਅਦ ਉਹੀ ਕੀਰਤਨ ਚੌਂਕੀ ਜੋ ਸ਼ਾਮ ਦੀ ਇਹ ਜਿਹੜੀ ਇਹ ਸਾਡੀਆਂ ਪਰੰਪਰਾਗਤ ਇਹ ਸਾਡੀ ਜੋ ਪਰੰਪਰਾ ਹੈ ਜੋ ਗੁਰੂ ਸਾਹਿਬ ਜੀ ਦੇ ਸਮੇਂ ਤੋਂ ਲੈ ਕੇ ਚੱਲਦੀ ਆ ਰਹੀ ਆ, ਜਿਵੇਂ ਚਰਨ ਕਮਲ ਦੀ ਚੌਂਕੀ ਆ, ਠੀਕ ਹੈ ਨਾ, ਜਿਵੇਂ ਮੈਂ ਗੱਲ ਕੀਤੀ ਆ, ਤੇ ਉਸ ਤੋਂ ਬਾਅਦ ਮੈਂ ਰਾਗਾਂ ਦੀ ਜਿਵੇਂ ਪਹਿਲਾਂ ਗੱਲ ਕੀਤੀ ਆ, ਆਈ ਥਿੰਕ ਉਹਦੇ ਬਾਰੇ ਅਸੀਂ ਗੱਲ ਆਲਰੇਡੀ ਕਰ ਚੁੱਕੇ ਹਾਂ ਕਿ ਜੋ ਸਾਡੀ ਜੋ ਕੀਰਤਨ ਜਿਸ ਤਰ੍ਹਾਂ ਤੁਸੀਂ ਸਵਾਲ ਪੁੱਛਿਆ ਸੀ ਕੀਰਤਨ ਚੌਂਕੀ ਦੇ ਸੰਬੰਧ ਦੇ ਵਿੱਚ, ਸੋ ਉਸ ਤੋਂ ਬਾਅਦ ਅਰਦਾਸ ਤੋਂ ਬਾਅਦ ਜੋ ਸਮਾਪਤੀ ਹੁੰਦੀ ਹੈ, ਜਿਸ ਤਰ੍ਹਾਂ ਸਮਾਪਤੀ ਹੋ ਜਾਂਦੀ ਹੈ ਤੇ ਫਿਰ ਅਗਲੀ ਚੌਂਕੀ ਜੋ ਸ਼ੁਰੂ ਹੁੰਦੀ ਹੈ, ਜਿਵੇਂ ਬਿਲਾਵਲ ਦੀ ਚੌਂਕੀ ਹੈ ਨਾ, ਜਦੋਂ ਬਿਲਾਵਲ ਦੀ ਚੌਂਕੀ ਦੀ ਸਮਾਪਤੀ ਹੁੰਦੀ ਹੈ ਉਸ ਤੋਂ ਬਾਅਦ ਉਹ ਪੌੜੀ ਲਗਾ ਕੇ ਉਹ ਸਮਾਪਤੀ ਕਰ ਦਿੰਦੇ। ਬਿਲਾਵਲ ਦੀ ਚੌਂਕੀ ਦਾ ਨਾਮ ਚਰਨ ਕਮਲ ਦੀ ਚੌਂਕੀ ਆਈ ਥਿੰਕ।
हाँ जी, हाँ जी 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 हाँ जी ठीक है जी। जी जी सो एक वीर जी होर सवाल है कि जिहड़ा अरदास आपां रोजाना करदे हां इह चौंकियां नाल रिलेटेड हैगा, उहदे च इक शब्द आंदा है चौंकियां झंडे बुंगे जुगो जुग अटल, की ये जिहड़ियां चौंकियां दी गल कीती गई है इही चौंकियां हन जो कीर्तन दीआं ने, इस नाल रिलेटेड नहीं जां? हाँ जी, देखो इस तरह है भी एक परंपरा जी हैगी होर दरबार साहब के विच होगा जिन्हों असीं वारियां दा कीर्तन भी करने हैं। तुसीं देखिया होएगा दरबार साहब दे विच जदों गुरु साहब जी दा प्रकाश किया जाता है उतों ओहदे वारियां दा भी, वारियां दा कीर्तन, अजकल ओहदा नाम हैगा वारियां दा कीर्तन। अच्छा सो ओह की हुंदा है भी उत्थे दरबार साहब जी दे विच दरबार साहब जी दी परिक्रमा दे विच जो जिहड़े उहनां दे अपने ऑर्गेनाइजेशन बनाई हुई ने, ग्रुप बनाए हुए आ, ओह वारियां दा कीर्तन करते हैं। तो ओह झंडे लैके बूंगे है ना, तो बूंगा जो है वो लैके ओहदे गुरु साहब जी दी परिक्रमा दे विच जो तुरदे हुए है ना, वॉक करते हुए वह कीर्तन उत्थे कीता जांदा है। सो उस नाल रिलेटेड हैगा भी चौंके है ना, ते तुसीं तुक जिहड़ी यूज कीती हैगी आ। सो वो मतलब का मतलब भी वो जुग जुग अटल आ। तो ये साड़ी कीर्तन दी परंपर नाल ही रिलेटेड आ। मैं थोड़े होर नू होर करा क्योंकि साड़ी सिर्फ साड़ी बहुत काफी जो कीर्तन परंपरावां ने, जिस तरह साड़े वक्रे वक्रे जिवें अखंड कीर्तन दी साड़ी परंपरा आ, साडे अखंड कीर्तन दी साड़ी परंपरा आ, ते साडे जो एक जो धारनावां दे विच कीर्तन करन दी एक परंपरा आ जिहड़े कि फोक अंग दा साडा जो एक रूप ने है ना। उस तो बाद साडे जो है वो वारियां दा कीर्तन जिवें इन्हां ने गल कीती है ना, जिवें वारियां दा कीर्तन करन दी एक परंपरा है। सो ये जो चीज है ये पंक्ति उस नाल रिलेटेड है क्योंकि उस वो साडा ट्रेडिशन है। दो चीजा ने भाई साहब जी, एक तो है भी एक एक चीज होंगी है भी साडी मर्यादा, ठीक है ना, वो साडी मर्यादा आ। जिवें जिवें हर चीज साडी जिवें देग नू संगत दे विच वरतौणा साडी एक मर्यादा आ। हुक्मनामा पढ़ना, हुक्मनामा दा गायन करना, सॉरी पढ़ना एक साड़ी मर्यादा आ, ठीक है। उसे तरह एक मर्यादा आ, एक जो साड़ी मतलब कहते होंगे ना भी सानू एक साड़ा कीर्तन दी परंपरा आ है ना, कीर्तन आ। वो कुछ चीजा जो गुरु साहब जी के समय तो चलिया आ रही ने, उन्होंने असी उवे ही अज भी उसे ही उसे रूप के बरकरार रख रहे हैं। बिल्कुल रखना दरबार साहब जी चाहिए। के रखना भी चाहिए आ, क्योंकि वो साडा साडी साडे जो छोटे जो पार्ट है साडे ट्रेडिशन दा पार्ट है बिल्कुल ना जी। जी। जी तो एक वीर जी होर सवाल मनप्रीत कौर जी का, जो कि बड़ी अच्छी तलवा जी जी बजाने साडे सिंगापुर के स्टूडेंट ने, उन्होंने जी मनप्रीत जी, सवाल वाहे खालसा तुहानू वाहेगुरु जी की फतेह। वेख के कहिंदे बड़ी खुशी हुई। ते वो एक सवाल है उन्हां दा कि सानू एक इंस्ट्रूमेंट ते कंसंट्रेट करना चाहिए जां असीं मल्टी इंस्ट्रूमेंट भी लर्न कर सकते हैं नाल नाल, जिदा कि वो आई थिंक दिलरुबा बजाते हैं और रुबाब भी बड़ी अच्छी बजा लेंगे, जी ठीक है। हाँ जी, हाँ जी तो बिल्कुल पूछ जी रहे हैं जी भी होर इंस्ट्रूमेंट सानू नाल नाल सीखने चाहिए जां एक ते कंसंट्रेट करना चाहिए, आप कहना देखो चाहेंगे? इस तरह हैगा इहदा मेरे हिसाब दे नाल तुहानू सारे इंस्ट्रूमेंट बजाउणे चाहीदे ने, बजाओ जरूर तुसीं, पर आपां नूं इक इक इंस्ट्रूमेंट ते कंसंट्रेट करना चाहिदा आ। जे आपां प्रैक्टिकली रूप च देखिए दो चीजां हुंदियां, एक प्रैक्टिकली एक हुंदा इमोशनली है ना। इमोशनली सानू सारे इंस्ट्रूमेंट नू बजाउणा चाहिदा आ कि सानू सारे साजां वन दा सानू इवन के इत्थे ही नहीं कि सानू जो जो क्लासिकल दे साज ने सितार भी सानू सीखनी चाहिए है, सानू वायलिन भी सीखनी चाहिए है, सानू हर साज सीखना चाहिए है, पर सानू एक साज से फोकस करना चाहिए है। तुसी जो अपना रियाज जो कर दो, जो थोड़ा तुसी एक फाइनल करो कि हाँ जी, जिस तरह जी मैं अपनी गल करा कि मैं जिवें तू दस्सिया कि दिलवा ते भी असीं रियाज करदे हाँ है ना, दिलवा भी बजाउने आ, सिखाउंदी भी थोड़ी जो जिन्नी की भी सेवा है महाराज ने सानू दित्ती हुई है असीं सिखाउने भी हाँ, जो सिखाउना तुसीं बजा के दिखाउना है ना। बिल्कुल सो पर एक साज ते फोकस रहो। तुसीं इहदी एग्जाम्पल सब तो वड्डी हैगी आ कि देखो तुसीं जिन्ने भी संगीतकार ने चाहे वड्डे तो वड्डे संगीतकार है ना, मैं किन्ना किन्ना का नाम लवां, ते ओ जे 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 उस्ताद जी जाकिर हुसैन जी तबला बजाउंदे ने ते ओ नाल उहनां नूं ओ गाउंदे भी है वैसे, क्योंकि बड़ा अच्छा जिहड़ा गाउंदा आ, हाँ जी जिहड़ा गाउंदा आ उही उस चीज़ नूं समझ पाएगा, पर उहनां दा इक साज़ आ ओह तां ओह तबला बजाउंदे आ।
तबला बजाउंदे आ, पर अकित कदे कदे दिन च डेफिनेटली या कदे जदों मन करदा होगा हारमोनियम फड़ के जरूर गाउंदे होणगे, इह श्योर आ। और आई थिंक वी है ना, शुड जिन्हें भी उस्ताद जी मैं देखे ने, जिन्हां नाल भी मैं मिलन दी मैं मौका मिलिया आ, वो सारे दे सारे कोई ना कोई साज है ना, मतलब एक साज नहीं सारे साज बजाउंदे आ, पर एक साज ते फोकस करदे आ। सो मैं बेनती करांगा मनप्रीत कौर जी नूं कि तुसी दिलवा ते तोड़ा जो हाथ है बड़ी बख्शिश आ, तोड़े जो वड्डे सिस्टर ने कोमल प्रीत कौर जी, मैं हमेशा ਉਹਨਾਂ ਦੇ ਰਬਾਬ ਦੇ ਜੋ ਜਿਸ ਤਰ੍ਹਾਂ ਉਹ ਵਜਾਉਂਦੇ ਸਨ, ਮੈਨੂੰ ਯਾਦ ਹੈ ਕਿ ਉਸਤਾਦ ਪ੍ਰਿੰਸੀਪਲ ਸੁਖਵੰਤ ਸਿੰਘ ਜੀ 2008 ਦੇ ਵਿੱਚ ਜਦੋਂ ਅਸੀਂ ਜਦੋਂ ਆਪਾਂ ਇੰਟਰਨੈਸ਼ਨਲ ਗੁਰਮਤ ਸੰਗੀਤ ਫੈਸਟ ਕੰਪੀਟੀਸ਼ਨ ਕੀਤਾ ਸੀਗਾ, ਉਸਤਾਦ ਜੀ ਦੇ ਲਫ਼ਜ਼ ਸੀਗੇ ਮੈਨੂੰ ਹੁਣ ਵੀ ਯਾਦ ਹੈ ਕਿ ਆ ਮਤਲਬ ਜਿਵੇਂ ਸਹੀ ਦੱਸਾਂ ਤੇ ਮੈਂ ਤਾਰੀਫ਼ ਕਰਨੀ ਦੇ ਰੂਪ ਦੇ ਵਿੱਚ ਆਵਾਂ, ਉਹ ਕਹਿੰਦੇ ਸੀਗੇ ਵੀ ਇਹ ਬਹੁਤ ਮਤਲਬ ਸਿੱਖ ਪੰਥ ਦੀ ਪਹਿਲੀ ਬੱਚੀ ਹੈ ਜਿਹੜੀ ਇੰਨਾ ਅੱਛਾ ਰਬਾਬ ਵਜਾ ਰਹੀ, ਇੰਨਾ ਸੁਰ ਦੇ ਵਿੱਚ ਰਬਾਬ ਵਜਾ ਰਹੀ ਹੈ, ਇੰਨਾ ਅੱਛੀ ਉਹ ਇੰਨਾ ਮਿੱਠਾ ਉਹਨਾਂ ਦਾ ਹੱਥ ਆ। ਸੋ ਬਖਸ਼ਿਸ਼ ਆ ਤੁਹਾਡੇ ਦੇ ਉੱਪਰ, ਪਰਿਵਾਰ ਦੇ ਉੱਪਰ, ਤੇ ਮਨਪ੍ਰੀਤ ਕੌਰ ਜੀ ਬਹੁਤ ਅੱਛਾ ਦਿਲ ਲਗਾਉਂਦੇ ਆ ਮੈਨੂੰ ਪਤਾ ਆ, ਬਹੁਤ ਕਮਾਲ। ਜਵੱਦੀ ਟਕਸਾਲ ਵਿਖੇ 2008 ਦੇ ਵਿੱਚ ਹੀ ਆਫਟਰ ਵਿਨਿੰਗ ਦ ਫਸਟ ਇੰਟਰਨੈਸ਼ਨਲ ਗੁਰਮਤ ਸੰਗੀਤ ਕੰਪੀਟੀਸ਼ਨ ਰਾਈਟ, ਦੇ ਆਲਸੋ ਪਰਫੋਰਮਡ ਦੇ ਐਟ ਜਵੱਦੀ ਟਕਸਾਲ ਇਨ 2008 ਜੀ। ਠੀਕ ਹੈ ਜੀ, ਉਹਨੇ ਦੇ ਰਿਸਾਈਟਡ ਵਨ ਸ਼ਬਦ ਪੜਤਾਲ ਉਦੋਂ ਗਾਈ ਸੀਗੀ, ਮੈਨੂੰ ਪੂਰਾ ਯਾਦ ਆ। ਸੋ ਇੱਕ ਇੱਕ ਤੇ ਇੱਕ ਸਾਜ ਤੇ ਫੋਕਸ ਕਰੋ, ਪਰ ਆਨੰਦਿਤ ਲਈ, ਆਨੰਦ ਦੇ ਲਈ ਡੈਫੀਨਿਟਲੀ ਸਾਰੇ ਸਾਜਾਂ ਦੇ ਉੱਪਰ ਜ਼ਰੂਰ ਰਿਆਜ਼ ਕਰੋ, ਤੁਹਾਨੂੰ ਹਰ ਸਾਜ ਦੀ ਦੇ ਬਾਰੇ ਪਤਾ ਹੋਣਾ ਚਾਹੀਦਾ ਆ ਜੀ। ਸੋ ਅਸੀਂ ਗੱਲਬਾਤ ਕਰ ਰਹੇ ਹਾਂ ਹੁਣ, ਥੋੜੇ ਜਿਹੇ ਟੈਕਨੀਕਲ ਕੁਐਸਚਨਸ ਮੈਂ ਵੀ ਜੀ ਨੂੰ ਪੁੱਛੂੰਗਾ। ਜੀ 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 ਜਿਹਨੇ ਵੀ ਕਿਸੇ ਦਾ ਕੋਈ ਵੀ ਕੁਐਸਚਨ ਹੋਵੇ ਉਹ ਸਾਨੂੰ ਚੈਟ ਦੇ ਵਿੱਚ ਮੈਸੇਜ ਆਪਣਾ ਡ੍ਰੌਪ ਕਰ ਸਕਦੇ ਨੇ, ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਤੁਹਾਡਾ ਜੋ ਮੈਸੇਜ ਹੈਗਾ ਆ ਕੁਐਸਚਨ ਉਹਦਾ ਆਨਸਰ ਅਸੀਂ ਦੇ ਸਕੀਏ। ਸੋ ਵੀ ਜੀ, ਜਿੱਦਾਂ ਤੁਸੀਂ ਆਪਣੀ ਜੋ ਹੁਣੇ ਗੱਲਬਾਤ ਚੱਲ ਰਹੀ ਸੀ, ਮੈਂ ਉਸੇ ਨੂੰ ਕੰਟੀਨਿਊ ਰੱਖ ਕੇ ਇੱਕ ਕੁਐਸਚਨ ਮੇਰੇ ਮਾਇੰਡ ਦੇ ਵਿੱਚ ਆ ਰਿਹਾ ਕਿ ਬੜੇ ਅੱਛੇ ਅੱਛੇ ਇੱਥੇ ਜੋ ਕਿ ਮੈਂ ਵੀ ਈਵਨ ਇੱਥੇ ਆਉਣ ਤੋਂ ਪਹਿਲਾਂ ਮੈਂ ਸੁਣਦਾ ਰਿਹਾ, ਇੱਥੇ ਬੱਚਿਆਂ ਨੂੰ ਬੜਾ ਅੱਛਾ ਕਈ ਵਜਾਉਂਦੇ ਸੀ, ਪਰ ਅੱਜ ਉਹ ਮਤਲਬ ਦਿਖਦੇ ਨਹੀਂ। ਮੈਂ ਕਹਾਂ ਕਿ ਮੇਰੇ ਕੋਲ ਵੀ ਜਿੰਨੇ ਸਟੂਡੈਂਟ ਹੈਗੇ ਨੇ ਇਸ ਟਾਈਮ ਸਿੱਖ ਰਹੇ, ਤਕਰੀਬਨ ਨਵੇਂ ਨੇ, ਤਕਰੀਬਨ ਕੁਛ ਕੁ ਨੂੰ ਜੀ ਜੀ ਪੁਰਾਣੀ ਜੀ। ਆਈ ਡੋਂਟ ਨੋ ਕਿ ਉਹਨਾਂ ਦਾ ਕੀ ਰੀਜ਼ਨ ਆ। ਇੱਕ ਗੱਲ ਤੇ ਮੈਨੂੰ ਮੈਂ ਅਬਜ਼ਰਵ ਕੀਤੀ ਹੈ ਕਿ ਸ਼ਡਿਊਲ ਕਾਫੀ ਬਿਜ਼ੀ ਹੈ ਇੱਥੇ ਸਟੂਡੈਂਟ ਜੀ, ਔਰ ਉਹ ਕੀਰਤਨ ਨੂੰ ਬਹੁਤ ਪਿਆਰ ਕਰਦੇ ਨੇ, ਮਿਊਜ਼ਿਕ ਨੂੰ ਬਹੁਤ ਪਿਆਰ ਕਰਦੇ ਨੇ, ਸਿੱਖਣਾ ਵੀ ਚਾਹੁੰਦੇ ਨੇ, ਪਰ ਕਿਸੇ ਨਾ ਕਿਸੇ ਕਾਰਨ ਉਹਨੂੰ ਮੈਨੇਜ ਨਹੀਂ ਕਰ ਪਾਉਂਦੇ ਕਿ ਕਿਵੇਂ ਪ੍ਰੈਕਟਿਸ ਕੀਤੀ ਜਾਵੇ, ਹੈ ਨਾ। ਸੋ ਮੈਂ ਰਿਕੁਐਸਟ ਕਰੂੰਗਾ ਕਿ ਥੋੜੇ ਜਿਹੇ ਤੁਸੀਂ ਟਿਪਸ ਦੇ ਸਕਦੇ ਹੋ ਉਹਨਾਂ ਨੂੰ ਕਿ ਕਿਸ ਤਰ੍ਹਾਂ ਉਹ ਆਪਣਾ ਮੈਨੇਜ ਕਰਨ ਸ਼ਡਿਊਲ। ਜੀ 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 ਬਹੁਤ ਇੰਪੋਰਟੈਂਟ ਤੁਸੀਂ ਗੱਲ ਕੀਤੀ ਹੈ, ਬਹੁਤ ਬਹੁਤ ਇੰਪੋਰਟੈਂਟ ਆ, ਕਿਉਂਕਿ ਜਦੋਂ ਆਪਾਂ ਕਿਤੇ ਹੈ ਨਾ ਸਾਡੀ ਕਿਤੇ ਸੇਵਾ ਲੱਗਦੀ ਹੈ ਸਿਖਾਉਣ ਦੀ, ਤਾਂ ਸਭ ਤੋਂ ਪਹਿਲੀ ਗੱਲ ਇਹ ਹੁੰਦੀ ਹੈ ਕਿ ਤੁਸੀਂ ਹੈ ਨਾ ਬੱਚਿਆਂ ਨੂੰ ਤਿਆਰ ਕਰੋ, ਕੀਰਤਨ ਸਿਖਾਓ, ਹੈ ਨਾ ਇਸ ਤਰ੍ਹਾਂ। ਪਰ ਜਦੋਂ ਬੱਚੇ ਕੀਰਤਨ ਸਿੱਖ ਜਾਂਦੇ ਆ, ਫਿਰ ਇੱਕ ਦਿਨ ਸ਼ਾਮ ਨੂੰ ਫੋਨ ਆ ਜਾਂਦਾ ਹੈ ਕਿ ਅਸੀਂ ਜੀ ਹੁਣ ਸਾਡਾ ਯੂਨੀ ਸ਼ੁਰੂ ਹੋ ਗਈ ਆ, ਅਸੀਂ ਹੁਣ ਸਾਲ ਲਈ ਅਸੀਂ ਹੁਣ ਕੰਟੀਨਿਊ ਨਹੀਂ ਕਰ ਪਾਏ। ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ, ਐਜ਼ ਏ ਟੀਚਰ, ਕਿਉਂਕਿ ਤੁਹਾਡਾ ਤੁਹਾਡਾ ਪਿਆਰ ਹੁੰਦਾ ਹੈ ਨਾ, ਤੁਸੀਂ ਇੱਕ ਕਿਉਂਕਿ ਜਦੋਂ ਇੱਕ ਕਹਿੰਦੇ ਹੁੰਦੇ ਨਾ ਇੱਕ ਛੋਟੇ ਜਿਹੇ ਬੂਟੇ ਨੂੰ ਲੈ ਕੇ ਤੁਸੀਂ ਵੱਡਾ ਕੀਤਾ ਹੁੰਦਾ, ਤੁਹਾਡੇ ਸਾਹਮਣੇ ਉਹ ਚੀਜ਼ ਵੱਡੀ ਹੁੰਦੀ ਤੁਸੀਂ ਦੇਖਦੇ ਹੋ, ਤੇ ਫਿਰ ਇੱਕ ਟਾਈਮ ਆਉਂਦਾ ਕਿ ਉਹ ਕਹਿੰਦਾ ਵੀ ਹੁਣ ਮੈਂ ਨਹੀਂ, ਹੁਣ ਮੈਂ ਇੱਥੋਂ ਯੂਨੋ। ਸੋ ਮੇਰੇ ਕੁਛ ਜੋ ਮੈਂ ਸੋਚਦਾ ਆ ਆਪਣੇ, ਇਹ ਮੇਰੇ ਪਰਸਨਲ ਹੋ ਸਕਦੇ ਆ, ਕਿਸੇ ਰੂਪ ਦੇ ਵਿੱਚ ਪ੍ਰੈਕਟੀਕਲ ਵੀ ਹੋ ਸਕਦੇ ਆ, ਕਿਸੇ ਦੇ ਵਿੱਚ ਮੇਰੀ ਇਮੋਸ਼ਨਲੀ ਮੇਰੇ ਅੰਦਰ ਦੀਆਂ ਭਾਵਨਾਵਾਂ ਹੋ ਸਕਦੀਆਂ ਨੇ, ਪਰ ਜਿਵੇਂ ਤੁਸੀਂ ਗੱਲ ਕੀਤੀ ਜੋ ਮੈਨੂੰ ਲੱਗਦਾ ਹੈ ਨਾ, ਦੇਖੋ ਇਸ ਗੱਲ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈ ਕਿ ਪੜ੍ਹਾਈ ਬਹੁਤ ਜ਼ਰੂਰੀ ਆ, ਹੈ ਨਾ, ਸਟੱਡੀ ਕਰਨੀ ਬਹੁਤ ਜ਼ਰੂਰੀ ਆ ਆਪਣੀ ਜ਼ਿੰਦਗੀ ਦੇ ਵਿੱਚ, ਤੁਸੀਂ ਹੈ ਨਾ ਅਸਟੈਬਲਿਸ਼ ਆਪਣੇ ਆਪ ਨੂੰ ਕਰਨਾ, ਸਟੱਡੀ ਕਰਨੀ, ਕਿਸੇ ਮੁਕਾਮ ਤੱਕ ਪਹੁੰਚਣਾ ਬਹੁਤ ਜ਼ਰੂਰੀ ਆ। ਹਮੇਸ਼ਾ ਮੈਂ ਕਹਿੰਦਾ ਵੀ ਪੜ੍ਹਾਈ ਬਹੁਤ ਬਹੁਤ ਜ਼ਰੂਰੀ ਹੈ, ਇਸ ਦੇ ਵਿੱਚ ਕੋਈ ਸ਼ੱਕ ਨਹੀਂ ਆ। ਪਰ ਇੱਕ ਗੱਲ ਹੋਰ ਤੁਸੀਂ ਹੋਰ ਧਿਆਨ ਜੇ ਆਪਾਂ ਦੇਈਏ, ਜੇ ਤੁਸੀਂ ਪੜ੍ਹਾਈ ਦੇ ਨਾਲ ਨਾਲ ਦੇ ਤੁਸੀਂ ਕੀਰਤਨ ਵੀ ਨਾਲ ਕੰਟੀਨਿਊ ਜ਼ਰੂਰ ਕਰੋ, ਉਹਦਾ ਫਾਇਦਾ ਤੁਹਾਨੂੰ ਮੈਂ ਦੱਸਦਾ ਕੀ ਹੋਏਗਾ। ਉਹਦਾ ਫਾਇਦਾ ਉਹ ਹੋਏਗਾ ਕਿ ਜਦੋਂ ਤੁਸੀਂ ਸਾਰਾ ਦਿਨ ਯੂਨੀ ਤੋਂ ਸਿੱਖ ਆਪਣਾ ਸਾਰਾ ਦਿਨ ਸਟੱਡੀ ਕੀਤੀ ਤੇ ਸ਼ਾਮ ਨੂੰ ਤੁਸੀਂ ਆ ਕੇ ਦਿਲ ਵਜਾਇਆ, ਮੈਂ ਆਲਰੇਡੀ ਗੱਲ ਪਹਿਲਾਂ ਮੈਂਸ਼ਨ ਕਰ ਚੁੱਕਿਆ ਵੈਸੇ,
जी कि जो मनप्रीत कौर जी तो तुसी आके या जो भी मेरी गल सुन रहे ने, जो तुसी शाम नू आके दिलवा बजाया, एक शब्द दो शब्द दा कर आके प्रैक्टिस कीती, तुसी देखो कि तुहाडी जो सारे दिन दी थकान है ना वो इस तरह गायब हो जाती है बिल्कुल जी, गुड जी। आफ्टरनून। दूजा पक्ष जो है वो ये है कि सानू इस दे विच, मैं ये जरूर करांगा कि इस दे विच टीचर साहबान की भी बहुत बड़ी रिस्पॉन्सिबिलिटी है कि टीचर साहबान ने उस बच्चे नू मोटिवेट करना होंगे, ठीक है। क्योंकि जो एक पहले दिन जो कोई सिखियार्थी सीखने वाला तुहाडे कोल आया, तुहाडे सामने एक सब तो वड्डा चैलेंज ये होंगे कि तुसी उन्होंने सिखाना या कि अगले नेक्स्ट डे या जो भी उनकी अगली क्लास है तो वो बच्चा फिर तो आवे। ये थोड़े अंदर गुरु साहब जी ने थोड़ी एक ड्यूटी लाई है, तो एक बख्शिश, तो एक बख्शिश की होंगी कि हाँ थोड़े को एक भेज किसी ने उन्होंने भेजा कि थोड़े विश्वास करके कोई आ रहा, तुसी हुण उन्होंने इस तरह इंस्पायर करना होंगे, इस तरह मोटिवेट करना होंगे, इस तरह उन्होंने चंगी तरह इन्ने प्यार ना सिखाना होंगे कि वो खिंचया वापस फिर थोड़े को आवे, है ना। इसे चीज के नाल नाल मतलब जो बहुत ही वड्डा जो रोल है इस दे नाल वो प्रबंधक कमेटियां का भी बन रहा है कि जदों जदों असी बच्चों नू जदों बच्चे कीर्तन सीखते आ या वो कुछ शब्द पढ़ने दे लायक हो जाते आ या गुरु साहब जी दी गोदी दे विच बह के उन्होंने बुकल दे विच बह के जदों वो कीर्तन करने के काबिल हो जाते आ ते सानू उना दे लई वक्रे वक्रे प्रोग्राम ऑर्गेनाइज करने चाहिए आ, उना नू सानू एंगेज करना चाहिए आ। मैनू याद है, मैं इत्थे तुहानू एग्जांपल दवां, मैनू याद है जदों 2009 दे विच पहली वार असी वो कीता सी ना एस्पलेनेड दे विच कीर्तन कीता सी, थोड़ा जिहा होर पिछे जदों 8 दे विच, 2008 दे विच जदों असी इंटरनेशनल कंपीटिशन कीता सीगा उस टाइम ते, मैनू याद है कि बच्चे जो ने रात दे 11 11 बजे तक मैं क्लास लगाउंदा हुंदा सीगा, जिन्ने जे जे किसी ने उस दे विच पार्टिसिपेट कीता उन्होंने याद होएगा कि कंपीटीशन दे 2 दिन पहला मेरा आवाज मेरी इन्नी ब्लॉक हो गई सी कि मैं बोल भी नहीं सकता सीगा। ਉਹੀ ਬੱਚੇ ਜਿਹੜੇ ਮੈਨੂੰ ਕਹਿੰਦੇ ਸੀਗੇ ਕਿ ਵੀ ਕਿਉਂਕਿ ਸਿੰਗਾਪੁਰ ਸਾਰੇ ਮੈਨੂੰ ਮਾਸਟਰ ਜੀ ਕਹਿੰਦੇ ਆ ਨਾ, ਸੋ ਉਹ ਕਹਿੰਦੇ ਸੀ ਕਿ ਮਾਸਟਰ ਜੀ ਸਾਡੇ ਕੋਲ ਤੁਸੀਂ ਸਾਨੂੰ ਕਿਸੇ ਤਰ੍ਹਾਂ ਸਾਨੂੰ 15 ਮਿੰਟ ਦਾ ਟਾਈਮ ਦੇ ਦਿਓ। ਮੈਂ ਕਹਿੰਦਾ ਸੀ ਨਹੀਂ ਮੇਰੇ ਕੋਲ ਟਾਈਮ ਹੈ ਨਹੀਂ ਆ, ਕਿਉਂਕਿ ਮੇਰੇ ਕੋਲ ਬਹੁਤ ਬੱਚੇ, ਜਿਹੜੇ ਬੱਚੇ ਕਹਿੰਦੇ ਸੀ ਕਿ ਸਾਡੇ ਕੋਲ ਟਾਈਮ ਨਹੀਂ ਪ੍ਰੈਕਟਿਸ ਕਰਨ ਦਾ, ਅਸੀਂ ਤਾਂ ਬਹੁਤ ਬਿਜ਼ੀ ਹੈਗੇ, ਸਾਡੀ ਯੂਨੀ ਆ, ਅਸੀਂ ਸਕੂਲ ਆ, ਸਾਨੂੰ ਬਹੁਤ ਹੋਮਵਰਕ ਆ, ਉਹੀ ਬੱਚੇ 3 4 ਮਹੀਨੇ ਦੇ ਲਈ ਮੈਨੂੰ ਫੋਨ ਤੇ ਫੋਨ, ਮਾਸਟਰ ਜੀ ਸਾਨੂੰ ਸਾਡੀ ਸਾਡਾ ਗਰੁੱਪ ਤਿਆਰ ਹੈ, ਅਸੀਂ ਆਪਸ ਦੇ ਵਿੱਚ ਗਰੁੱਪ ਵਾਲਾ ਬਣਾ ਕੇ ਅਸੀਂ ਆਰਗੇਨਾਈਜ਼ ਕਰ ਚੁੱਕੇ ਹਾਂ, ਸਾਨੂੰ ਪਲੀਜ਼ ਤੁਸੀਂ ਟਾਈਮ ਦਿਓ, ਅਸੀਂ ਰਿਆਜ਼ ਕਰਨਾ ਚਾਹੁੰਦੇ ਹਾਂ, ਤੁਸੀਂ ਦੇਖੋ, ਠੀਕ ਹੈ। ਬਿਲਕੁਲ ਜੀ, ਸੋ ਸਾਨੂੰ ਇਸ ਤਰ੍ਹਾਂ ਦੇ ਪ੍ਰੋਗਰਾਮਸ ਆਰਗੇਨਾਈਜ਼ ਕਰਨੇ ਚਾਹੀਦੇ ਨੇ ਜਿਹਦੇ ਵਿੱਚ ਚਾਹੇ ਉਹ ਕੰਪੀਟੀਸ਼ਨ ਹੋਵੇ, ਚਾਹੇ ਉਹ ਰਾਗ ਦਰਬਾਰ ਦੇ ਰੂਪ ਵਿੱਚ ਹੋਵੇ, ਚਾਹੇ ਉਹ ਬੱਚਿਆਂ ਨੂੰ, ਕਿਉਂਕਿ ਜੇ ਅਸੀਂ ਉਹਨਾਂ ਨੂੰ ਜਦ ਤੱਕ ਅਸੀਂ ਉਹਨਾਂ ਨੂੰ ਰੈਕਗਨਾਈਜੇਸ਼ਨ ਨਹੀਂ ਦਿਵਾਉਂਦੇ, ਜਦ ਤੱਕ ਉਹਨਾਂ ਦੇ ਮੋਢਿਆਂ ਤੇ ਇੱਕ ਭਾਰ ਨਹੀਂ ਆਉਂਦਾ, ਜਦ ਤੱਕ ਸਤਨਾਮ ਸਿੰਘ ਦੀ ਇੱਕ ਡਿਊਟੀ ਨਹੀਂ ਹੁੰਦੀ ਕਿ ਹਾਂਜੀ ਕਿ ਮੈਨੂੰ ਮੇਰੀ ਸ਼ਾਮ ਨੂੰ ਕਲਾਸ ਹੈ ਕਿ ਮੈਂ ਉਹਨਾਂ ਨੂੰ ਕੀ ਸਿਖਾਉਣਾ ਆ ਤੇ ਮੈਂ ਖੁਦ ਨਹੀਂ ਰਿਆਜ਼ ਕਰਾਂਗਾ ਨਾ, ਜੇ ਬੱਚਿਆਂ ਨੂੰ ਹੋਏਗਾ ਕਿ ਹਾਂਜੀ ਤੁਸੀਂ ਤੁਸੀਂ ਉਹ ਤੁਸੀਂ ਮਤਲਬ ਤੁਸੀਂ ਆਸਟ੍ਰੇਲੀਆ ਜਾ ਰਹੇ ਹੋ, ਤੁਸੀਂ ਯੂਕੇ ਜਾ ਰਹੇ ਹੋ, ਅਗਲੇ ਹਫਤੇ ਤੁਹਾਡਾ ਉੱਥੇ ਪ੍ਰੋਗਰਾਮ ਬੁੱਕ ਹੈਗੇ ਨੇ, ਤੁਸੀਂ ਉੱਥੇ ਜਾ ਕੇ ਮਹਾਰਾਜ ਦੀ ਬਾਣੀ ਪੜ੍ਹਨੀ ਹੈ, ਕੀਰਤਨ ਕਰਨਾ ਆ, ਉਹ ਬੱਚੇ ਆਪੇ ਰਿਆਜ਼ ਕਰਨਗੇ, ਤੁਹਾਨੂੰ ਕਹਿਣ ਦੀ ਲੋੜ ਹੀ ਨਹੀਂ ਪੈਣੀ ਕਿ ਤੁਸੀਂ ਹਾਂਜੀ ਜਦੋਂ ਜਦੋਂ ਉਹ ਵਿਹਲੇ ਹੋ ਜਾਂਦੇ ਆ ਕਿ ਹਾਂਜੀ ਠੀਕ ਹੈ, ਅਸੀਂ ਜਦੋਂ ਬੱਚਾ ਹੁਣ 6 ਮਹੀਨੇ ਰੈਗੂਲਰ ਸਿੱਖੀ ਜਾ ਰਿਹਾ ਹੈ ਨਾ, ਕੋਈ ਕੀਰਤਨ ਦਾ ਪ੍ਰੋਗਰਾਮ ਨਹੀਂ ਆ ਰਿਹਾ ਹੈ ਨਾ, ਮੈਂ ਕਿਸੇ ਨੂੰ ਮੈਂਸ਼ਨ ਕਰਕੇ ਨਹੀਂ ਕਹਿ ਰਿਹਾ, ਮੈਂ ਇੱਕ ਜਨਰਲ ਗੱਲ ਕਰ ਰਿਹਾ, ਤੁਹਾਡੇ ਕੁਐਸਚਨ ਦਾ ਮੈਂ ਜਵਾਬ ਦੇ ਰਿਹਾ, ਤੇ ਉਹ ਕੀ ਹੈ ਵੀ ਬੱਚੇ ਫਿਰ ਅਵੇਸਲੇ ਹੋ ਜਾਂਦੇ ਆ, ਲੇਜੀ ਹੋ ਜਾਂਦੇ ਆ ਵੀ ਚਲੋ ਠੀਕ ਹੈ ਸਿੱਖ ਲਏ, 25-26 ਸ਼ਬਦ ਆ ਗਏ ਸਾਨੂੰ, ਚਲੋ ਠੀਕ ਆ, ਉਧਰ ਕਾਲਜ ਸਕੂਲ ਵੱਲੋਂ ਆ ਜਾਂਦੀ ਆ ਵੀ ਹਾਂਜੀ ਚਲੋ ਠੀਕ ਹੈ ਜੀ, ਹੈ ਨਾ ਵੀ ਵੀ ਤੁਹਾਡੀ ਹੁਣ ਅਗਲੀ ਕਲਾਸ ਹੋ ਗਈ, ਉਹ ਕਹਿੰਦੇ ਚਲੋ ਹੁਣ ਠੀਕ ਆ ਇਹਨੂੰ ਰਹਿਣ ਦਿੰਦੇ ਹਾਂ ਤੇ ਆਪਾਂ ਹੁਣ ਆਪਣਾ ਸਕੂਲ ਵੱਲ ਕੰਟੀਨਿਊ ਕਰ ਲੈਂਦੇ ਹਾਂ, ਠੀਕ ਹੈ। ਸੋ ਸਭ ਤੋਂ ਮੇਰੇ ਹਿਸਾਬ ਦੇ ਨਾਲ ਸਭ ਤੋਂ ਜ਼ਰੂਰੀ ਇਹ ਚੀਜ਼ ਹੈ ਕਿ ਬੱਚਿਆਂ ਨੂੰ ਹਮੇਸ਼ਾ ਇੰਗੇਜ ਕੀਤਾ ਜਾਵੇ, ਉਹਨਾਂ ਨੂੰ ਵੱਧ ਤੋਂ ਵੱਧ ਓਪਰਚੁਨਿਟੀਜ਼ ਮਿਲਣੀਆਂ ਚਾਹੀਦੀਆਂ ਨੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਕੀਰਤਨ ਕਰਨ ਦਾ, ਚਾਹੇ ਉਹ
ਸਮਾਗਮਾਂ ਦੇ ਤੌਰ ਤੇ ਹੋਵੇ, ਚਾਹੇ ਉਹ ਜਿਹੜੇ ਸਾਡੇ ਗੁਰਪੁਰਬ ਨੇ ਜਾਂ ਵਿਸਾਖੀ ਤੇ ਜਾਂ ਨਿਊ ਈਅਰ ਤੇ, ਪ੍ਰਾਈਮ ਟਾਈਮ, ਇਹ ਨਹੀਂ ਕਿ ਚਾਹੇ ਇੱਕ ਸ਼ਬਦ ਹੋਵੇ ਪਰ ਟਾਈਮ ਹੋਵੇ ਉਹ ਵਾਲਾ ਜਿੱਥੇ ਸੰਗਤ ਵੀ ਹੋਵੇ। ਇਹ ਨਾ ਹੋਵੇ ਵੀ ਜੇ ਸ਼ਾਮ ਨੂੰ 10 ਵਜੇ ਸਮਾਪਤੀ ਹੋਣੀ ਆ, 5:30 ਕੀਰਤਨ ਕਰਾ ਲਓ, ਚਲੋ ਜੀ ਤੁਹਾਡਾ ਹੋ ਗਿਆ ਜੀ, ਜ਼ਰੂਰ ਉਹਦੇ ਨਾਲ ਵੀ ਡੀਮੋਟੀਵੇਸ਼ਨ ਹੋ ਜਾਂਦੀ ਹੈ। ਮੈਂ ਤੁਹਾਨੂੰ ਸਹੀ ਗੱਲ ਦੱਸਦਾ ਕਿਉਂਕਿ ਮੈਨੂੰ ਇੰਨੇ ਸਾਲ ਹੋ ਗਏ ਨੇ, ਹੈ ਨਾ, 16-17 ਸਾਲ ਹੋ ਗਏ ਮੈਨੂੰ, ਹੈ ਨਾ, ਮਹਾਰਾਜ ਨੇ ਸੇਵਾ ਲਈ ਹੈ ਕੀਰਤਨ ਸਿਖਾਉਣ ਦੀ। ਉਸ ਤੋਂ ਇੱਕ ਹੋਰ ਜ਼ਿਆਦਾ ਇੱਕ ਮੈਂ ਹੋਰ ਜਿਹੜੀ ਮੇਰੇ ਮਨ ਚੋਂ ਸੁਜੈਸ਼ਨ ਆਉਂਦਾ ਹੈ, ਜਿਹਦੇ ਵਿੱਚ ਮੈਂ ਬਹੁਤ ਕੋਸ਼ਿਸ਼ ਕੀਤੀ ਆ, ਜੋ ਪ੍ਰਬੰਧਕ ਜਾਣੇ ਸਿੰਗਾਪੁਰ ਦੇ ਉਹਨਾਂ ਨੂੰ ਪਤਾ ਹੋਏਗਾ, ਤੇ ਜੋ ਆਸਟ੍ਰੇਲੀਆ ਦੇ ਜੋ ਆਸਟ੍ਰੇਲੀਆ ਵਿੱਚ ਮੈਂ ਬੜੀ ਕੋਸ਼ਿਸ਼ ਕੀਤੀ ਸੀਗੀ ਕਿ ਜੋ ਸਾਡੀ ਗੁਰਮਤਿ ਸੰਗੀਤ ਹੈ, ਸਾਡੇ ਕੋਲ ਥਿਰੀ ਵੀ ਹੈ, ਸਾਡੇ ਕੋਲ ਸਟੂਡੈਂਟ ਵੀ ਨੇ, ਸਾਡੇ ਕੋਲ ਟੀਚਰ ਵੀ ਨੇ, ਤੇ ਸਾਡੇ ਕੋਲ ਸੰਗਤ ਵੀ ਹੈ, ਤੇ ਸਾਨੂੰ ਕੋਸ਼ਿਸ਼ ਕਰਨਾ ਚਾਹੀਦਾ ਹੈ ਕਿ ਸਾਨੂੰ ਆਪਣਾ ਜੋ ਇਹ ਜੋ ਸਾਨੂੰ ਉਹਦਾ ਸਿਲੇਬਸ ਪ੍ਰੋਪਰ ਤਿਆਰ ਕਰਕੇ ਸਾਨੂੰ ਇਸ ਨੂੰ ਸਕੂਲ ਕਾਲਜ ਦੇ ਵਿੱਚ, ਜਿਵੇਂ ਸਿੰਗਾਪੁਰ ਦੇ ਵਿੱਚ ਸੀ, ਬਹੁਤ ਕੋਸ਼ਿਸ਼ ਕੀਤੀ ਸੀਗੀ ਕਿ ਜੋ ਨਾਨਿੰਗ ਜੋ ਸਕੂਲ ਹੈ, ਯੂਨੀਵਰਸਿਟੀ, ਮੈਨੂੰ ਮੈਨੂੰ ਭੁੱਲ ਗਿਆ ਹੁਣ, ਨਾਨਿੰਗ ਮੈਨੂੰ ਯਾਦ ਹੈ, ਕਿ ਉਸ ਦੇ ਵਿੱਚ ਅਸੀਂ ਇਸ ਨੂੰ ਐਫੀਲੇਟਿਡ ਕਰਵਾਈਏ, ਗੁਰਮਤਿ ਸੰਗੀਤ ਦਾ ਉੱਥੇ ਇੱਕ ਚੇਅਰ ਬਣੇ ਗੁਰਮਤਿ ਸੰਗੀਤ ਦੀ, ਤਾਂ ਕਿ ਜਿਹੜੇ ਬੱਚੇ ਸਿੱਖ ਰਹੇ ਨੇ ਉਹਨਾਂ ਨੂੰ ਮੋਟੀਵੇਟ ਹੋ ਸਕਣ, ਉਹਨਾਂ ਨੂੰ ਇੱਕ ਇੱਕ ਹੋਵੇ ਕਿ ਹਾਂਜੀ ਜੇ ਅਸੀਂ ਇੱਥੇ ਸਿੱਖਾਂਗੇ, ਜੇ ਸਾਡੀ ਅਟੈਂਡੈਂਸ ਪੂਰੀਆਂ ਹੋਣਗੀਆਂ, ਜੇ ਅਸੀਂ ਰੈਗੂਲਰ ਕਲਾਸ ਜਾਵਾਂਗੇ, ਕੀਰਤਨ ਦੀਆਂ ਕਲਾਸਾਂ ਜਾਵਾਂਗੇ, ਤੇ ਸਾਨੂੰ ਸਕੂਲ ਦੇ ਵਿੱਚ ਇੰਨੇ 5 ਪੁਆਇੰਟਸ ਮਿਲਣਗੇ, ਸਾਨੂੰ 10 ਪੁਆਇੰਟਸ ਮਿਲਣਗੇ, ਹੈ ਨਾ, ਤੇ ਜੇ ਕਿਸੇ ਮਹਾਰਾਜ ਦੀ ਐਸੀ ਬਖਸ਼ਿਸ਼ ਹੋ ਜਾਏ ਕਿਤੇ ਜੇ ਜੇ ਅਕੈਡਮੀ ਜਾਂ ਕੀਰਤਨ ਦੀਆਂ ਕਲਾਸਿਸ ਜਿਹੜੀਆਂ ਹੈਗੀਆਂ ਨੇ, ਸੰਗੀਤ ਦੀਆਂ ਕਲਾਸ ਜਾਂ ਕਲੋ ਤੰਤੀ ਸੱਜ ਦੀਆਂ ਕਲਾਸਿਸ ਕਿਤੇ ਸਕੂਲ ਕਾਲਜ ਦੇ ਵਿੱਚ ਸ਼ੁਰੂ ਹੋ ਜਾਣ, ਬਿਲਕੁਲ ਜੀ, ਫੇਰ ਤਾਂ ਤੁਸੀਂ ਇਮੇਜਿਨ ਕਰ ਸਕਦੇ ਆ ਕਿ ਅਸੀਂ ਕਿ ਕੈਸਾ ਇੱਕ ਆਨੰਦਿਤ ਰੂਪ ਹੋਏਗਾ। ਸੋ ਮੈਨੂੰ ਜੋ ਲੱਗਦਾ ਆ ਕਿ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਆ, ਇਹ ਕਰਨੀ ਚਾਹੀ ਸਾਨੂੰ ਇਹ ਕੋਸ਼ਿਸ਼ ਕਰਨੀ ਚਾਹੀਦੀ ਆ। ਮੈਂ ਹਮੇਸ਼ਾ ਇਹ ਸੋਚਦਾ ਹਾਂ ਕਿ ਜਦੋਂ ਕੋਈ ਟੀਚਰ ਸਾਹਿਬਾਨ ਬੱਚੇ ਨੂੰ ਸਟੇਜ ਤੇ ਬਿਠਾ ਕੇ ਕੀਰਤਨ ਗਵਾ ਲੈਂਦੇ ਨੇ, ਉਸ ਤੋਂ ਬਾਅਦ ਸਾਡੀਆਂ ਜੋ ਜੋ ਸਤਿਕਾਰਿਤ ਜੋ ਜੋ ਪ੍ਰਬੰਧਕ ਕਮੇਟੀਆਂ ਨੇ, ਹੈ ਨਾ, ਉਹਨਾਂ ਦਾ ਬਹੁਤ ਵੱਡਾ ਰੋਲ ਬਣ ਜਾਂਦਾ ਆ ਕਿ ਉਹਨਾਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਹੁਣ ਅਸੀਂ ਇਹਨਾਂ ਬੱਚਿਆਂ ਨੂੰ ਸਾਂਭਣਾ ਹੈ। ਮਹਾਰਾਜ ਦੇ ਕੀਰਤਨ ਨੂੰ ਹਰ ਸਿੱਖ ਬਹੁਤ ਇੰਪੋਰਟੈਂਟ ਦਿੰਦਾ ਆ, ਪਰ ਸਿਚੁਏਸ਼ਨ ਇਸ ਤਰ੍ਹਾਂ ਦੀ ਹੋ ਜਾਂਦੀ ਹੈ ਕਿ ਬੱਚੇ ਨੂੰ ਆਉਣਾ ਪੈਂਦਾ ਹੈ। ਉਸ ਦੇ ਵਿੱਚ ਸਾਡੇ ਪ੍ਰਬੰਧਕ ਜਨਾਂ ਦਾ ਤੇ ਟੀਚਰ ਸਾਹਿਬਾਨ ਦੀ ਰਿਸਪੋਂਸੀਬਿਲਿਟੀ ਬਣ ਜਾਂਦੀ ਹੈ ਕਿ ਸਾਡੇ ਲਈ ਇੱਕ ਹੋਰ ਨਵਾਂ ਚੈਲੰਜ ਆ ਜਾਂਦਾ ਆ ਕਿ ਅਸੀਂ ਕਿਸ ਤਰ੍ਹਾਂ ਦੇ ਚੀਜ਼ਾਂ ਪ੍ਰੋਗਰਾਮ ਆਰਗੇਨਾਈਜ਼ ਕਰੀਏ ਕਿ ਅਸੀਂ ਉਹਨੂੰ ਕੰਟੀਨਿਊ ਕਰ ਸਕੀਏ। ਮੈਂ ਇੱਥੇ ਐਗਜ਼ਾਮਪਲ ਦੇਵਾਂਗਾ, ਬਹੁਤ ਹੀ ਸੁਰੀਲੀ ਗੁਣੀ ਜਨ ਉਹਨਾਂ ਨੇ ਦਾਸ ਕੋਲ ਸਿੱਖਿਆ ਵੀ ਹੈ, ਮਨਿੰਦਰ ਕੌਰ ਸਿੰਗਾਪੁਰ ਤੋਂ ਨੇ, ਤੇ ਹੁਣ ਉਹ ਇੱਥੇ ਕੈਨੇਡਾ ਮੂਵ ਹੋ ਗਏ ਨੇ। ਠੀਕ ਹੈ, ਇੱਕ ਟਾਈਮ ਸੀਗਾ ਕਿ ਉਹਨਾਂ ਨੇ ਡਿਸਕੰਟੀਨਿਊ ਉਹਨਾਂ ਦਾ ਹੋ ਗਿਆ, ਹੈ ਨਾ, ਪਰ ਹੁਣ ਦੇਖੋ ਹੁਣ ਉਹਨਾਂ ਦੇ ਨਵੇਂ ਨਵੇਂ ਸ਼ਬਦ ਆ ਰਹੇ ਆ, ਉਹ ਆਪਣੇ ਟਰੈਕਸ ਕਰ ਰਹੇ ਆ, ਕਿਉਂਕਿ ਉਹਨਾਂ ਨੇ ਉਹਨਾਂ ਦੇ ਹਸਬੈਂਡ ਜੋ ਨੇ ਮੇਰੇ ਬਹੁਤ ਪਿਆਰੀ ਰੂਹ ਆ, ਬਹੁਤ ਪਿਆਰੀ ਰੂਹ ਆ ਰਜੇਸ਼ ਪਾਲ ਦੀ, ਤੇ ਰਜੇਸ਼ ਪਾਲ ਜੀ ਨੇ ਉਹਨਾਂ ਦੇ ਲਈ ਇੱਕ ਆਰਗਨਾਈਜੇਸ਼ਨ ਦਾ ਕੰਮ ਕੀਤਾ ਆ, ਉਹਨਾਂ ਨੇ ਉਹਨਾਂ ਨੂੰ ਇੱਕ ਇਸ ਤਰ੍ਹਾਂ ਦਾ ਉਹਨਾਂ ਲਈ ਓਪਰਚੁਨਿਟੀਜ਼ ਕ੍ਰੀਏਟ ਕੀਤੀਆਂ ਨੇ ਕਿ ਉਹਨਾਂ ਦੀ ਉਹ ਰਿਕਾਰਡਿੰਗ ਕਰਾਉਂਦੇ ਆ, ਇੱਕ ਉਹਨਾਂ ਦਾ ਸ਼ਬਦ ਆਇਆ ਸੀਗਾ ਤੂੰ ਦਾਨਾ ਤੋਂ ਬਿਨਾ, ਉਹਦੇ ਵਿੱਚ ਵੀ ਮੈਂ ਵੀ ਥੋੜਾ ਜਿਹਾ ਕੋਸ਼ਿਸ਼ ਕੀਤੀ ਹੈ ਕਿ ਅਲਾਪ ਵਗੈਰਾ ਲਗਾਉਣ ਦਾ, ਜੋ ਵੀ ਉਹਨਾਂ ਨੇ ਮੈਨੂੰ ਹੁਕਮ ਕੀਤਾ ਸੀਗਾ। ਸੋ ਉਹ ਹੁਣ ਫਿਰ ਤੋਂ ਟਰੈਕ ਤੇ ਨੇ, ਤੇ ਸ਼ਬਦ ਉਹਨਾਂ ਦੇ ਕੁਛ ਨਾ ਕੁਛ ਨਵੇਂ ਟਰੈਕਸ ਆਉਂਦੇ ਨੇ। ਅੱਜ ਵੀ ਉਹ ਦੋ ਆਈ ਥਿੰਕ 3 ਬੱਚੇ ਉਹਨਾਂ ਦੇ ਹੈਗੇ ਨੇ, ਇੰਨੇ ਬਿਜ਼ੀ ਸ਼ੈਡਿਊਲ ਦੇ ਵਿੱਚ ਵੀ ਪੜ੍ਹਾ ਵੀ ਰਹੇ ਨੇ, ਕੈਮਿਸਟਰੀ ਦੇ ਆਈ ਥਿੰਕ ਟੀਚਰ ਨੇ, ਫਿਜ਼ਿਕਸ ਦੇ ਸਮਥਿੰਗ, ਤੇ ਪਰ ਫਿਰ ਵੀ ਉਹ ਅੱਜ ਡੈਡੀਕੇਟਡ ਨੇ, ਅੱਜ ਵੀ ਕੀਰਤਨ ਦੇ ਉਹਨਾਂ ਦੇ ਟਰੈਕਸ ਆਉਂਦੇ ਨੇ, ਅੱਜ ਵੀ ਰਿਆਜ਼ ਕਰਦੇ, ਅੱਜ ਵੀ ਸਿੱਖ ਰਹੇ ਆ, ਆਪਣੇ ਬੱਚਿਆਂ ਨੂੰ ਸਿਖਾ ਰਹੇ। ਉਹਦਾ ਕਾਰਨ ਇਹੀ ਆ ਕਿ ਰਜੇਸ਼ ਪਾਲ ਜੀ ਨੇ ਇੱਕ ਬਹੁਤ ਅੱਛਾ ਕੀਤਾ ਹੈ ਕਿ ਉਹਨਾਂ ਨੂੰ ਓਪਰਚੁਨਿਟੀਜ਼ ਦਿੱਤੀਆਂ ਨੇ। ਸੋ ਜੇ ਅਸੀਂ ਬੱਚਿਆਂ ਲਈ ਬੜੇ ਹੀ ਪਿਆਰੇ ਪਿਆਰੇ ਬੜੇ ਹੀ ਵਧੀਆ ਢੰਗ ਨਾਲ ਜੇ ਅਸੀਂ ਉਹਨਾਂ ਦੇ ਲਈ ਓਪਰਚੁਨਿਟੀਜ਼ ਪੈਦਾ ਕਰਾਂਗੇ, ਜੇ ਅਸੀਂ ਪਲੇਟਫਾਰਮਸ ਪੈਦਾ ਕਰਾਂਗੇ ਉਹਨਾਂ ਲਈ ਕਿ ਉਹਨਾਂ ਨੂੰ ਮੌਕਾ ਮਿਲਣ, ਸੋ ਅਸੀਂ ਬੱਚਿਆਂ ਨੂੰ ਇੱਕ ਟਾਰਗੇਟ ਦੇਣਾ ਕਿ ਜਦੋਂ ਉੱਠਣ ਸਵੇਰੇ ਉਹਨਾਂ ਨੂੰ ਹੋਵੇ ਵੀ ਉੱਠੇ ਆ ਹੁਣ ਅਸੀਂ ਰਿਆਜ਼ ਕਰਨਾ ਹੈ, ਉਹ ਰਿਆਜ਼ ਕਿਉਂ ਕਰਨਾ ਹੈ, ਉਹਦੇ ਲਈ ਸਾਨੂੰ ਓਪਰਚੁਨਿਟੀਜ਼ ਕ੍ਰੀਏਟ ਕਰਨੀਆਂ ਪੈਣਗੀਆਂ। ਸੋ ਸਾਨੂੰ ਬੱਚਿਆਂ ਨੂੰ ਸ਼ੁਰੂ ਤੋਂ ਲੈ ਕੇ ਉਦੋਂ ਤੱਕ ਨਾਲ ਸਾਂਭੇ ਰੱਖਣਾ ਪਊਗਾ, ਉਹਨਾਂ ਨੂੰ ਗਲਵੱਕੜੀ 'ਚ ਲੈਣਾ ਪਊਗਾ, ਉਹਨਾਂ ਨੂੰ ਪਿਆਰ ਦੇਣਾ ਪਊਗਾ, ਉਹਨਾਂ ਨੂੰ ਉਸ ਲੈਵਲ ਤੱਕ ਲੈ ਕੇ ਜਾਣਾ ਪਊਗਾ ਕਿ ਜਦ ਤੱਕ ਉਹ ਐਨ ਕਨਫਰਮ ਮਤਲਬ ਪੱਕੇ ਨਾ ਹੋ ਜਾਣ
जुड़ ना जाण। उस तो बाद तुसी उन्हों छड़ दोगे तो फिर वो आप ही जिथे मर्जी यूनिवर्सिटी जाएंगे, जिथे मर्जी जाएंगे यूनिवर्सिटी जाके वो दूजे बच्चों नू गुरमत संगीत बारे दसणगे, वो दूजे बच्चों नू तंती साजां बारे दसणगे, वो दसणगे कि देखो जी वो बच्चों नू लैके आउणगे कि आओ तुहानूं मैं आपां जदों वो प्राउड महसूस करनगे। राग और ताल बारे थोड़ी जी आपकी डिस्क्रिप्शन दे दो कि राग की है, क्योंकि कई बार सानू दसना पैंदा, मतलब जनरली लोगों नू नहीं पता होंदा कि राग की हैगा या, है ना, जिवें लोग सारे तकरीबन सिख रहिरा साहिब सुणदे ने, है ना, पढ़दे ने, पर वो उन्हां नू पता नहीं कि आसा महला पहला की है। जी फिर कई बार जो तुसीं उन्हां नू दसदे आ वी आसा जिहड़ा तुसीं पढ़दे हो ना आसा महला पहला, आसा दा मतलब राग आसा है। तो मैं चाहना कि आप इस जी प्लेटफॉर्म तो थोड़ा जा इस बारे शॉर्ट दे विच, ज्यादा लंबे नहीं, दस दिए जी कि जी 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 राग हाँ जी हाँ जी। देखो राग जो है ना, राग का जो वर्ड का मीनिंग है, असी राग नु कहने प्यार, राग का जो वर्ड का मीनिंग होंगे ना उन्होंने असी कहने प्यार, लव। कि जो तुसी प्यार दे नाल किसे किसे शब्द नु म्यूजिक दे विच गाने हो, ठीक है, यह है वर्ड का मीनिंग। उस तो बाद जो राग है, राग दे कुछ नियम हो जाते फिर अगे, जिवें उहदे विच पंज सुरां घट्टो घट्ट होने चाहिए ने, वाधी समाधी उसका होंगे है ना, तो उस तो बाद उहदा मुख अंग होंगे, उसदी मेन सुरावली होंगी, जिवें मैं तुखारी की गल की है। सो हर राग का अपना एक मूड होंगे जी, राग का अपना एक फील होंगी है, वो सुरां दे नो जो नो एक नोट तो दूजे नोट की फ्रीकुएंसी डिस्टेंस के हिसाब न जे अपन, क्योंकि ये सिर्फ गल ना नहीं, इन प्रैक्टिकली भी जो आप करना हो, जो आप करिए भी हम सारे गा मा पा ये जो है ये शुद्ध सुरा वाला है ना, ये एक की है गया, जे असी इनू जे असी ये लिए कंबीनेशन मि सा सा गा मा रे दा, वो गंभीर देखो प्रकृति आ गई ना, साडा मूड च हो गया गंभीर प्रकृति आ गई, ते जे असी लईए वी सा गा मा धा नी दा सा, ये थोड़ा जा अपलिफ्ट हो गया है ना। सो की है भी गुरबाणी दे विच जे असी गल करी तां गुरु साहब जी ने सानू शब्द रूप दे विच सानू समझाउणा कीता आ, ते हर शब्द जिहड़ा भी सानू गुरु साहब जी ने शब्द दिता है उहदे विच रहाउ दी पंक्ति आ, रहाउ दी पंक्ति दे विच गुरु साहब जी ने एक सिचुएशन क्रिएट की, ठीक है, एक सिचुएशन क्रिएट की, सानू दस्या समझाउण दे लई सानू एक क्वेश्चन पैदा किया है, उस जो जो शब्द का जो सेंट्रल थीम आ, जो शब्द का जो आशा आ, जो शब्द की जो फीलिंग आ, जो शब्द के जो इमोशंस ने, वो इमोशन नू ध्यान दे विच रखते हुए गुरु साहब जी ने एक राग दिता, वो राग जिस दियां सुरां दे विच उस इमोशन वो दोनों इमोशन आपस दे विच मैच करते हैं। जे बिलावल की गल है तो बिलावल मतलब खुशी, तो वो खुशी जिहड़ी हैगी आ जो खुशी दियां जो सुरां ने, जो क्योंकि सा तो रे फोर फ्रीकुएंसी, रे तो गा जिहड़ा हैगा ओ थ्री फ्रीक्वेंसीज, गा तो मां टू फ्रीक्वेंसी चल रही ने, फ्रीक्वेंसीज दे ओ प्लस माइनस दे होण नाल एक इमोशंस पैदा होंगे ने, ओ इमोशन ओ फीलिंग जो ओ शब्द दी फीलिंग नाल मैच करती है, जे ओ मैच नहीं करती आपस दे विच फिर सानू गुरु साहब जी ने शब्द रूप दे विच जो सानू दसना चाहिया, जो दसना कीता आ, ओ साडे तक असल रूप दे विच नहीं पहुंचूगा। सिंपल भाषा दी विच जे असीं गल करिए तां अज तों 500 साल पहला गुरु साहब जी ने जो सानू दसना चाहिया उहनां दे मन दे विच की भावना सी, उहनां दे फीलिंग उस टाइम ते की सी, उहनां दा माइंड स्टेटस की सी, जे तुसीं उस दे उस नूं समझण दी कोशिश करनी है तुहानूं राग नूं फॉलो करना पऊगा। क्विक एग्जाम्पल जिवें मैं तुहानूं दसणा, जिवें मैं हमेशा एग्जाम्पल दिंदा हैगा मेरा मन लो च गुरदर्शन ताईं, सो मेरा मन लोचा है तो गुरदर्शन ताई जो यह पंक्ति यह जो शब्द है यह राग माज दे विच आ, राग माज जो है वो की है सब एक बिरहा दा राग है, उस दे विच फूक है ना, उहदा मीनिंग जो की है कि मेरा मन लोचा, लोचा मतलब तड़फ रहा है, लॉन्गिंग, माई माइंड इज लॉन्गिंग फॉर हिम राइट फॉर हिज लव। सो मेरा मन लोचा गुरदर्शन ताई बिल पकरे चातर की नाई, मेरा की जेड़ा मन है वह बिल भरिया
ਰਿਹਾ ਕੁਲਾ ਰਿਹਾ ਨਾ ਜਦ ਕੀ ਨਾ ਤ੍ਰਿਖਾ ਨਾ ਉਤਰੇ ਸ਼ਾਂਤ ਨਾ ਮੇਰੀ ਜੋ ਪਿਆਸ ਨਹੀਂ ਬੁਝਦੀ ਪਈ ਹੈ ਬਿਨ ਦਰਸ਼ਨ ਸੰਤ ਪਿਆਰੇ ਜੀ ਉਹਦੇ ਉਹ ਪਰਮੇਸ਼ਰ ਦੇ ਉਹ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਦੇ ਇੱਕ ਸਾਈਡ ਨੂੰ ਦੇਖਣ ਤੋਂ ਬਿਨਾਂ ਉਹਨਾਂ ਦੇ ਦਰਸ਼ਨ ਤੋਂ ਬਿਨਾਂ ਮੇਰੀ ਜੋ ਪਿਆਸ ਨਹੀਂ ਬੁਝਦੀ ਇੱਕ ਸਿਚੁਏਸ਼ਨ ਹੈ ਨਾ ਤੁਸੀਂ ਸਮਝ ਰਹੇ ਹੋ ਨਾ ਕਿਰਤਰੀ ਇੱਕ ਸਿਚੁਏਸ਼ਨ ਹੈ ਇਸਦੀ ਜੋ ਟਿਊਨ ਕਿਸ ਤਰ੍ਹਾਂ ਹੋਏਗੀ ਇਸਦੀ ਟਿਊਨ ਬਿਰਹਾ ਦੇ ਰੂਪ ਵਿੱਚ ਹੋਊਗੀ ਤੇ ਉਹ ਹਾਈ ਪਿਸ ਤੇ ਹੋਊਗੀ ਕਿਉਂਕਿ ਕੁਰਲਾਉਣ ਦੀ ਗੱਲ ਹੈ ਜਦੋਂ ਅਸੀਂ ਕੁਰਲਾਉਣ ਦੀ ਗੱਲ ਕਰਦੇ ਹਾਂ ਅਸੀਂ ਹੁੱਕਾਂ ਦੇ ਵਿੱਚ ਹੂਕ ਹੁੰਦੀ ਹੈ ਨਾ ਜਦੋਂ ਬੱਚਾ ਰੋਂਦਾ ਆ ਉਹ ਲਾਊਡ ਹੋ ਜਾਂਦਾ ਆ ਹੈ ਨਾ ਜਦੋਂ ਅਸੀਂ ਰੋਂਦੇ ਹਾਂ ਅਸੀਂ ਲਾਊਡ ਹੋ ਜਾਂਦੇ ਹਾਂ ਜਦੋਂ ਉੱਚੀ ਹੁੰਦਾ ਹੈ ਜਦੋਂ ਇਹ ਰੋਣਾ ਨਹੀਂ ਗਿਆ ਇਹ ਕੁਰਲਾਉਣਾ ਆ ਇਹ ਚੀਕਾਂ ਦੇ ਰੂਪ ਦੇ ਵਿੱਚ ਆ ਪਰ ਜੇ ਅਸੀਂ ਇਸ ਸਿਚੁਏਸ਼ਨ ਨੂੰ ਸਮਝਣ ਦੇ ਲਈ ਰਾਗ ਮਾਝ ਦਾ ਦੇ ਤੁਨਾ ਵਿੱਚ ਇਸ ਨੂੰ ਸ਼ਬਦ ਨੂੰ ਨਾ ਚਾਰਨ ਕੀਤਾ ਫਿਰ ਉਹ ਅਸੀਂ ਕਦੇ ਨਹੀਂ ਸਮਝ ਪਾਵਾਂਗੇ ਕਿ ਲੋਚਣਾ ਕੀ ਹੈ ਬਿਲਕੁਲ ਮਤਲਬ ਰਾਗ ਪ੍ਰੋਪਰ ਮੂਡ ਦੇ ਦਿੰਦਾ ਹੈ ਸ਼ਬਦ ਨੂੰ ਜੇ ਕਹੀਏ ਤੇ ਆਪਾਂ ਨਾ ਹਾਂਜੀ ਸੋ ਅਸੀਂ ਮੈਂ ਕਹਿ ਰਿਹਾ ਸੀ ਕਿ ਅਸੀਂ ਉਹ ਸਿਚੁਏਸ਼ਨ ਅਸੀਂ ਕਦੇ ਨਹੀਂ ਸਮਝ ਪਾਵਾਂਗੇ ਕਿ ਲੋਚਣਾ ਕੀ ਹੈ ਹੈ ਨਾ ਸੋ ਇਸ ਕਰਕੇ ਸਾਨੂੰ ਰਾਗ ਰਾਗ ਮਤਲਬ ਇਮੋਸ਼ਨਸ ਨੇ ਜਿਹੜੇ ਰਾਗ ਮਤਲਬ ਫੀਲਿੰਗ ਆ ਕਿ ਜਿਹੜੇ ਸ਼ਬਦ ਨਾਲ ਜਿਸਦਾ ਆਪਸ ਦੇ ਵਿੱਚ ਰਿਲੇਸ਼ਨ ਆ ਜੇ ਅਸੀਂ ਉਸ ਰਿਲੇਸ਼ਨ ਨੂੰ ਤੋੜ ਦਿੱਤਾ ਜੇ ਅਸੀਂ ਰਾਗ ਦੇ ਵਿੱਚ ਸ਼ਬਦ ਨੂੰ ਉਚਾਰਨ ਨਾ ਕੀਤਾ ਤੇ ਕਿਸੇ ਹੋਰ ਟਿਊਨ ਦੇ ਵਿੱਚ ਬਣਾ ਲਿਆ ਰਾਗ ਦੁਨੀਆ ਦੀ ਹਰ ਇੱਕ ਟਿਊਨ ਰਾਗ ਦੇ ਵਿੱਚ ਹੁੰਦੀ ਆ ਉਹ ਕਿਸੇ ਨਾ ਕਿਸੇ ਰਾਗ ਦੇ ਵਿੱਚ ਬਣਦੀ ਹੈਗੀ ਆ ਤੁਸੀਂ ਸੰਗੀਤਕਾਰ ਇਸ ਗੱਲ ਨੂੰ ਸਮਝਦੇ ਹੋ ਠੀਕ ਹੈ ਨਾ ਕਿਸੇ ਹਰ ਟਿਊਨ ਕਿਸੇ ਨਾ ਕਿਸੇ ਰਾਗ ਦੇ ਵਿੱਚ ਆ ਪਰ ਗੱਲ ਸਿਰਫ ਇੰਨੀ ਆ ਕਿ ਸਾਨੂੰ ਗੁਰੂ ਸਾਹਿਬ ਜੀ ਨੇ ਕਿਹਾ ਕਿ ਜੇ ਤੁਸੀਂ ਆਸਾ ਮਹੱਲਾ ਪੰਜਵਾਂ ਕਿ ਤੁਸੀਂ ਇਸ ਸ਼ਬਦ ਨੂੰ ਆਸਾ ਰਾਗ ਦੇ ਵਿੱਚ ਉਚਾਰਨ ਕਰਨਾ ਆ ਕਿਉਂ ਉਚਾਰਨ ਕਰਨਾ ਕਿਉਂਕਿ ਇਹ ਆਸਾ ਇਸ ਦੇ ਬਾਣੀ ਦੇ ਵਿੱਚ ਇੱਕ ਹੋਪ ਤੁਹਾਨੂੰ ਦਿਖੇਗੀ ਤੁਹਾਨੂੰ ਇੱਕ ਆਸ ਦਿਖੇਗੀ ਤੁਹਾਨੂੰ ਇੱਕ ਹੌਸਲਾ ਮਿਲੇਗਾ ਤੇ ਜੇ ਉਸਦੀ ਟਿਊਨ ਤੁਸੀਂ ਆਸਾ ਰਾਗ ਦੇ ਵਿੱਚ ਕਿਉਂਕਿ ਆਸਾ ਵੀ ਹੋਪ ਦਾ ਰਾਗ ਆ ਫੋਕ ਸੰਗੀਤ ਦਾ ਇੱਕ ਰਾਗ ਆ ਜੇ ਅਸੀਂ ਉਸਦੀ ਟਿਊਨ ਨੂੰ ਚੇਂਜ ਕਰ ਦਿੱਤਾ ਤੇ ਫਿਰ ਉਹ ਜੋ ਮੀਨਿੰਗਸ ਨੇ ਕਿਉਂਕਿ ਅਲਟੀਮੇਟਲੀ ਕੀਰਤਨ ਕਰਨਾ ਸਾਡੀ ਜ਼ਿੰਦਗੀ ਦੇ ਵਿੱਚ ਬਾਣੀ ਪੜਨ ਦਾ ਮਤਲਬ ਸਾਡਾ ਇਹ ਹੈ ਕਿ ਸਾਨੂੰ ਗੁਰਬਾਣੀ ਦੀ ਸਮਝ ਆ ਜੇ ਸਾਨੂੰ ਇਹ ਪਤਾ ਲੱਗ ਜਾਏ ਕਿ ਗੁਰੂ ਸਾਹਿਬ ਜੀ ਨੇ ਸਾਨੂੰ ਕੀ ਸਮਝਾਉਣਾ ਕੀਤਾ ਆ ਜਿਸ ਨਾਲ ਕਿ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਚੇਂਜ ਆਵੇ ਜੇ ਅਸੀਂ ਜੇ ਉਹ ਚੇਂਜ ਅਸੀਂ ਚਾਹੁੰਦੇ ਹਾਂ ਕਿ ਮੈਂ ਹਮੇਸ਼ਾ ਕਹਿੰਦਾ ਕਿ ਬੱਚਾ ਜਦੋਂ ਦੋ ਕੀਰਤਨ ਕਰਕੇ ਜੋ ਦੋ ਕਲਾਸ ਲਗਾ ਕੇ ਤੁਹਾਡੇ ਕੋਲ ਜਾਵੇ ਇੱਕ ਸ਼ਬਦ ਸਿੱਖ ਕੇ ਜਾਵੇ ਉਹਦੇ ਮਾਤਾ ਪਿਤਾ ਕਹਿਣ ਵੀ ਬੱਚਾ ਕੀ ਹੋ ਗਿਆ ਇਹ ਤਾਂ ਕਮਾਲ ਹੋ ਗਿਆ ਇਹ ਤਾਂ ਬੱਚਾ ਮਤਲਬ ਇਹ ਤਾਂ ਤਰੀਕੇ ਬਦਲ ਗਿਆ ਆ ਇਹ ਇੰਨਾ ਓਰਗਨਾਈਜ਼ ਹੋ ਗਿਆ ਜਿਹਨੂੰ ਅਸੀਂ ਬੰਦਿਸ਼ ਕਹਿੰਦੇ ਹਾਂ ਬੰਦਿਸ਼ ਮਤਲਬ ਓਰਗਨਾਈਜੇਸ਼ਨ ਓਰਗਨਾਈਜ਼ ਕਰਨਾ ਕਿਸ ਚੀਜ਼ ਨੂੰ ਵੀ ਇਹਦੀ ਬੋਲਣ ਦੇ ਵਿੱਚ ਇਹ ਤਾਂ ਪਿਆਰ ਹੀ ਪਿਆਰ ਆ ਇਹ ਤਾਂ ਮਤਲਬ ਕਮਾਲ ਹੋ ਗਈ ਹੈ ਜੋ ਅਸੀਂ ਨਹੀਂ ਕਰ ਪਾਏ ਉਹ ਦੋ ਸ਼ਬਦਾਂ ਨੇ ਕਰਤਾ ਤੇ ਜੇ ਅਸੀਂ ਇਸ ਤਰ੍ਹਾਂ ਕਰ ਪਾਈਏ ਜੇ ਇਸ ਤਰ੍ਹਾਂ ਹੋ ਜਾਵੇ ਫਿਰ ਦੇਖੋ ਸਾਰੇ ਮਾਂ ਬਾਪ ਕਹਿਣਗੇ ਕਿ ਹਾਂ ਅਸੀਂ ਬੱਚੇ ਨੂੰ ਸ਼ਬਦ ਕੀਰਤਨ ਲਿਖ ਦਿੱਤੇ ਸੋ ਇਹ ਰੋਲ ਹੈਗਾ ਰਾਗ ਕਿ ਸਾਡੇ ਅੰਦਰ ਇਮੋਸ਼ਨ ਸਾਡੇ ਅੰਦਰ ਪਿਆਰ ਤੇ ਸਾਡੇ ਅੰਦਰ ਜੋ ਗੁਰਬਾਣੀ ਨੂੰ ਸਮਝਣ ਗੁਰਬਾਣੀ ਦੇ ਸਹੀ ਅਰਥਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਿਆਉਣ ਦੇ ਲਈ ਸਾਨੂੰ ਬਹੁਤ ਵੱਡਾ ਜੋ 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 ਕੀ ਕਹਿੰਦੇ ਆ ਬ੍ਰਿਜ ਬਣਦਾ ਆ ਰਾਗ ਜੀ ਡੈਫੀਨੇਟਲੀ ਮੈਨੂੰ ਤੁਹਾਡੇ ਜਦੋਂ ਤੁਸੀਂ ਗੱਲ ਕਰ ਰਹੇ ਸੀ ਨਾ ਕਿ ਉਹ ਆਸਾ ਦਾ ਮਤਲਬ ਹੋਪ ਹੈ ਤੇ ਮੈਨੂੰ ਤਿੰਨ ਸ਼ਬਦ ਯਾਦ ਆਏ ਆਸਾ ਰਾਗ ਦੇ ਔਰ ਤਿੰਨਾਂ ਦੇ ਵਿੱਚ ਇੱਕ ਹੋਪ ਹੈ ਮਿਲ ਰਾਮ ਪਿਆਰੇ ਹੈ ਨਾ ਪਰਮਾਤਮਾ ਇੱਕ ਹੋਪ ਹੈ ਨਾ ਹੋ ਵਾਰੀ ਪਿਆਰੇ ਉਹਦੇ ਚ ਵੀ ਹੋਪ ਹੈ ਰਾਮਈਆ ਹੋ ਬਾਰਿਕ ਤੇਰਾ ਕਾਹੇ ਨਾ ਖੰਡਾ ਸਬਦ ਮੇਰਾ ਉਹਦੇ ਚ ਵੀ ਹੋਪ ਹੈ ਨਾ ਸੋ ਸਾਰੇ ਰਿਲੇਟ ਕਰਦੇ ਨੇ ਸੋ ਨੈਕਸਟ ਵੀ ਥੋੜਾ ਜਿਹਾ ਤਾਲ ਬਾਰੇ ਜੋ ਬੱਚੇ ਸਿੱਖਦੇ ਨੇ ਉਹ ਰਾਗ ਸਿੱਖ ਲੈਂਦੇ ਨੇ ਪਰ ਤਾਲ ਦੀ ਕਈਆਂ ਦੀ ਬੜੀ ਵੀਕਨੈਸ ਹੁੰਦੀ ਆ ਹਨਾ ਉਹ ਜੀ ਜੀ ਈਵਨ ਕਈ ਬੱਚੇ ਤੇ ਇੱਦਾਂ ਵੀ ਕਹਿ ਰਹਿੰਦੇ ਨੇ ਵੀ ਤਾਲ ਕਿਉਂ ਸਿੱਖਣੀ ਹੈ ਮਾਸਟਰ ਜੀ ਹੈ ਨਾ ਮਤਲਬ ਅਸੀਂ ਤੇ ਸ਼ਬਦ ਕੀਰਤਨ ਸਿੱਖਣਾ ਨਾ ਉਹ ਤਾਲ ਜੋ ਤਬਲੇ ਵਾਲੇ ਦਾ ਕਨਸੈਪਟ ਹੈ ਤੋ ਤਬਲੇ ਦੀ ਬੀਟ ਦੀ ਰਿਦਮ ਦੀ ਕੀਰਤਨ ਜੋ ਗਾਇਨ ਦੇ ਨਾਲ ਕੀ ਉਹਦੀ ਜ਼ਰੂਰਤ ਹੈਗੀ ਆ ਆਪ ਜੀ ਸ਼ਾਰਟ ਦੇ ਵਿੱਚ ਪਲੀਜ਼ ਦੱਸ ਦਿਓ ਹਾਂਜੀ ਦੇਖੋ ਇਸ ਤਰ੍ਹਾਂ ਆ ਵੀ ਜਿਹੜਾ ਸੰਗੀਤ ਹੈ ਨਾ ਜੀ ਸੰਗੀਤ ਸੰਗੀਤ ਇੱਕ ਜਿਵੇਂ ਕਹਿ ਲਓ ਵੀ ਅਸੀਂ ਹੈ ਨਾ ਸੰਗੀਤ ਜੋ ਇਨਸਾਨ ਜੇ ਆਪਾਂ ਨੂੰ ਐਗਜ਼ਾਮਪਲ ਤੌਰ ਤੇ ਲੈ ਲਈਏ ਜਿਵੇਂ ਇਨਸਾਨ ਦੀਆਂ ਦੋ ਲੱਤਾਂ ਨੇ ਹੈ ਨਾ ਅਸੀਂ ਇਸੇ ਕਰਕੇ ਚੱਲਦੇ ਹਾਂ ਨਾ ਜੇ ਜਿਵੇਂ ਇੱਕ ਗੱਡੀ ਆ ਜਾਂ ਕਹਿ ਲਓ ਵੀ ਦੋ ਪਿੱਲਰ ਨੇ ਸੰਗੀਤ ਦੇ ਦੋ ਪਿੱਲਰ ਨੇ ਇੱਕ ਹੈਗੀ ਰਿਦਮ ਇੱਕ ਹੈਗਾ ਸੁਰ ਠੀਕ ਹੈ ਜਿਸ ਬੰਦੇ ਨੇ ਤਬਲਾ ਸਿੱਖਣਾ ਉਹਨੂੰ ਕੀਰਤਨ ਦਾ ਗਿਆਨ ਹੋਣਾ ਜ਼ਰੂਰੀ ਹੈ ਉਹਨੂੰ ਹਾਰਮੋਨੀਅਮ ਆਉਣਾ ਜ਼ਰੂਰੀ ਹੈ ਤਾਂ ਹੀ ਉਹ ਉਸ ਨਾਲ ਮੈਚ ਕਰ ਪਾਏਗਾ ਇਸ ਦੇ ਨਾਲ ਜੋ ਇੱਕ ਤਬਲਾ ਜੋ ਤਬਲਾ ਸਿੱਖਦੇ ਨੇ ਉਹਨਾਂ ਨੂੰ ਹਾਰਮੋਨੀਅਮ ਤੇ ਜੋ ਕੀਰਤਨ ਸਿੱਖਦੇ ਨੇ ਉਹਨਾਂ ਨੂੰ ਤਬਲੇ ਦਾ ਗਿਆਨ ਹੋਣਾ ਜ਼ਰੂਰੀ ਹੈ ਜੇ ਅਸੀਂ ਚੱਲਣਾ ਚਾਹੁੰਦੇ ਹਾਂ ਸੰਗੀਤ ਰੂਪ ਦੇ ਵਿੱਚ
ਤੇ ਅਸੀਂ ਇੱਕ ਪੈਰ ਤੇ ਨਹੀਂ ਚੱਲ ਸਕਦੇ, ਸਾਨੂੰ ਦੋ ਪਿਲਰ ਦੀ ਲੋੜ ਪੈਂਦੀ ਆ। ਜਦੋਂ ਵੀ ਪਹਿਲਾਂ ਕੋਈ ਬੱਚਾ ਆਉਂਦਾ ਆ ਤੇ ਮੈਂ ਸ਼ੁਰੂਆਤ ਹੀ ਇਸ ਗੱਲ ਤੋਂ ਕਰਦਾ ਕਿ ਸੰਗੀਤ ਜਿਹੜੇ ਉਹਦੇ ਦੋ ਪਿਲਰ ਨੇ, ਪਹਿਲਾ ਹੈਗਾ ਸਵਰ, ਦੂਜਾ ਤਾਲ। ਜੇ ਤੁਸੀਂ ਹਾਰਮੋਨੀਅਮ ਸਿੱਖਣਾ ਆਇਆ, ਇਹਦਾ ਮਤਲਬ ਇਹ ਨਹੀਂ ਤੁਹਾਨੂੰ ਹਾਰਮੋਨੀਅਮ, ਜੇ ਤੁਸੀਂ ਇਕੱਲਾ ਹਾਰਮੋਨੀਅਮ ਸਿੱਖਣਾ, ਤੁਹਾਨੂੰ ਤਬਲਾ ਸਿੱਖਣਾ ਪਏਗਾ। ਮੈਂ ਜੇ ਸ਼ੋਰਟ ਦੇ ਵਿੱਚ ਕੁਇਕ ਦੱਸਣਾ ਹੋਵੇ ਤੇ ਇਹ ਹੈਗਾ ਵੀ ਸੰਗੀਤ ਮਤਲਬ ਸੁਰ ਤੇ ਤਾਲ। ਸੁਰ ਜਿਹੜੀ ਹੈ ਉਹ 40%, ਤਾਲ ਜੋ ਹੈ ਉਹ 60% ਰੋਲ ਅਦਾ ਕਰਦੀ ਹੈ। ਕਿਉਂਕਿ ਜੋ ਤੁਸੀਂ ਵੇਰੀਏਸ਼ਨ ਕਰਨੀਆਂ ਨੇ ਉਹਦਾ ਟਾਈਮ ਮਾਪਣਾ, ਜੋ ਤੁਸੀਂ ਤਾਲ ਲਗਾਉਣੀ ਹੈ ਉਹਦੀ ਸਪੀਡ ਨੂੰ ਦੇਖਣਾ, ਜੋ ਤੁਸੀਂ ਬੰਦਿਸ਼ ਗਾਉਣੀ ਹੈ ਉਹਨੂੰ ਤਾਲ ਚ ਕਰਨਾ। ਸੁਰ ਥੋੜੀ ਮੋਟੀ ਪਲੱਸ ਮਾਈਨਸ ਚੱਲ ਜਾਂਦੀ ਹੈ, ਪਰ ਬੇਤਾਲਾ ਨਹੀਂ ਚੱਲਣਾ, ਬਿਲਕੁਲ ਬੇਤਾਲਾ ਨਹੀਂ ਚੱਲਦਾ। ਇਸ ਕਰਕੇ ਉਹ ਜਿਵੇਂ ਸਾਡੀ ਜ਼ਿੰਦਗੀ ਦਾ, ਜ਼ਿੰਦਗੀ ਤਾਲ ਆ, ਸਾਡੀ ਹਾਰਟ ਬੀਟ 42 ਬੀਟਸ ਦੇ, ਸੋਰੀ 72 ਬੀਟਸ ਦੇ ਉੱਪਰ ਬੇਸਡ ਹੈਗੀ ਆ। ਹਰ ਹਰ ਚੀਜ਼ ਦੇ ਵਿੱਚ ਤਾਲ ਹੈ। ਮੈਂ ਬੋਲ ਰਿਹਾ, ਦੇਖੋ ਲੈ ਚੱਲ ਰਹੀ ਹੈ, ਮੈਂ ਬੋਲ ਰਿਹਾ, ਇੱਕ ਲੈ ਚੱਲ ਰਹੀ ਹੈ ਨਾ, ਸਭ ਕੁਝ ਚੱਲਦਾ ਨਾ। ਦੇਖੋ ਇੱਕ ਮੈਂ ਬੋਲਦੇ ਬੋਲਦੇ ਵੀ ਲੈ ਚੱਲਦੀ ਪਈ ਆ, ਬਿਲਕੁਲ। ਸੋ ਇਹ ਜੋ ਲੈ, ਜੇ ਅਸੀਂ ਉਹਨੂੰ ਹਿਲਾ ਦਈਏ ਤੇ ਫਿਰ ਉਹ ਗੜਬੜ ਹੋ ਜਾਏਗੀ। ਇਸ ਕਰਕੇ ਬੇਨਤੀ ਮੇਰੀ ਹੈ ਕਿ ਤਬਲਾ ਬਹੁਤ ਜ਼ਰੂਰੀ ਆ, ਬਹੁਤ ਹੀ ਜ਼ਰੂਰੀ ਆ। ਈਵਨ ਕਿ ਮੈਂ ਤਾਂ ਇਹ ਕਹੂੰਗਾ, ਪਹਿਲਾਂ ਤਬਲਾ ਸਿੱਖੋ, ਫਿਰ ਕੀਰਤਨ ਸਿੱਖਣ ਵਾਲਾ ਹੋ, ਤਾਂ ਕਿ ਤੁਹਾਨੂੰ ਰਿਦਮ ਦੀ ਪਹਿਲਾਂ ਨੌਲੇਜ ਹੋਵੇ, ਫਿਰ ਤੁਸੀਂ ਬੜੀ ਛੇਤੀ ਸਿੱਖ ਸਕਦੇ ਆ, ਬਹੁਤ ਕੁਇਕ ਸਿੱਖ ਸਕਦੇ ਆ, ਕਿਉਂਕਿ ਤੁਹਾਨੂੰ ਤਾਲ ਦੀ ਸਮਝ। ਸੋ ਵੀ ਜੀ, ਇੱਕ ਹੋਰ ਲਾਸਟ ਜੋ ਹੈਗਾ ਜਾਂ 5 ਕੁਐਸਚਨ ਮੈਂ ਤੁਹਾਨੂੰ ਕਰਨੇ ਨੇ, ਰੈਪਿਡ ਹੋਰ 5 ਕਰਨੇ ਨੇ। 5 ਕੁਐਸਚਨ, ਤੁਹਾਡਾ ਫੇਵਰੇਟ ਰਾਗ ਕਿਹੜਾ ਜੀ? ਤੁਖਾਰੀ ਮੇਰਾ ਫੇਵਰੇਟ ਰਾਗ ਹੈ। ਫੇਵਰੇਟ ਤਾਲ? ਫੇਵਰੇਟ ਤਾਲ ਕਿਹੜਾ ਹੈਗਾ? ਹਾਂਜੀ, ਫੇਵਰੇਟ ਤਾਲ ਮੇਰਾ ਹੈਗਾ ਇੱਕ ਤਾਲ। ਤੁਹਾਡਾ ਫੇਵਰੇਟ ਸ਼ਬਦ ਕਿਹੜਾ? ਫੇਵਰੇਟ ਕੰਪੋਜੀਸ਼ਨ ਮੇਰੀ ਕਿਹੜੀ ਹੈਗੀ ਹੈ? ਹਾਂਜੀ ਹਾਂਜੀ, ਮੇਰੀ ਫੇਵਰੇਟ ਕੰਪੋਜੀਸ਼ਨ ਹੈਗੀ ਹੈ ਚਿਮ ਚਿਮ ਬਰਸੇ ਅੰਮ੍ਰਿਤਾ। ਕੀ ਬਾਤ, ਮਨ ਪੀ ਵੈਸ ਸ਼ਬਦ ਵਿਚਾਰਾ ਜੀ। ਫੇਵਰੇਟ ਰਾਗੀ ਸਹਿਬਾਨ, ਇੱਕ ਇੱਕ ਦੱਸ। ਫੇਵਰੇਟ ਰਾਗੀ, ਵੈਸੇ ਤਾਂ ਜੇ ਮੈਂ ਕਹਿਣਾ ਹੋਵੇ ਤਾਂ ਮੈਂ ਬਹੁਤ ਇੰਸਪਾਇਰਡ ਹੈਗਾ, ਕਿਉਂਕਿ ਸਾਨੂੰ ਜੋ ਅਸੀਂ ਬੋਲ ਰਹੇ ਹਾਂ, ਜੋ ਲਫ਼ਜ਼ ਨੇ ਸਾਰੇ ਸਾਡੇ ਉਸਤਾਦ ਜੀ ਨੇ, ਪ੍ਰਿੰਸੀਪਲ ਸਤਵੰਤ ਸਿੰਘ ਜੀ ਨੇ, ਉਹਨਾਂ ਨੂੰ ਸਾਨੂੰ ਜੋ ਅੱਜ ਹੈਗੇ ਆ, ਜਿੱਥੇ ਵੀ ਛੋਟੇ ਜਿਹੇ ਰੂਪ ਦੇ ਵਿੱਚ ਜਿੱਥੇ ਵੀ ਹੈਗੇ ਆ, ਉਹਨਾਂ ਕਰਕੇ ਆ। ਵੈਸੇ ਤਾਂ ਮੈਂ ਉਹਨਾਂ ਨੂੰ ਬਹੁਤ ਸੁਣਦਾ, ਕਿਉਂਕਿ ਉਹਨਾਂ ਨਾਲ ਕੀਰਤਨ ਕਰਦਾ ਹਾਂ, ਹੈ ਨਾ, ਉਹਨਾਂ ਨਾਲ ਮੌਕਾ ਮਿਲਦਾ ਹੈ ਸਟੇਜ ਦੇ ਨਾਲ। ਵੈਸੇ ਤਾਂ ਮੈਂ ਉਹਨਾਂ ਨੂੰ ਬਹੁਤ ਕਰਦਾ ਵਾਂ। ਫੇਵਰੇਟ ਰਾਗੀ ਸਾਹਿਬਾਨ ਕੀਰਤਨ ਦੇ ਰੂਪ ਦੇ ਵਿੱਚ ਮੇਰੇ ਉਸਤਾਦ ਜੀ ਨੇ, ਪ੍ਰਿੰਸੀਪਲ ਸੁਖਵੰਤ ਸਿੰਘ ਜੀ। ਓਕੇ ਜੀ, ਸੋ ਰਬਾਬ ਤੋਂ ਇਲਾਵਾ ਤੁਹਾਡਾ ਕੋਈ ਫੇਵਰੇਟ ਇੰਸਟਰੂਮੈਂਟ ਜਿਹਨੂੰ ਤੁਸੀਂ ਸਿੱਖਣਾ ਚਾਹੁੰਦੇ ਹੋ, ਮਤਲਬ ਜੋ ਤੁਹਾਨੂੰ ਬੜਾ ਅੱਛਾ ਲੱਗਦਾ ਸੁਣਨ ਚ ਜਾਂ ਵਜਾਉਣ ਦੇ ਵਿੱਚ? ਸੁਣਨ ਦੇ ਵਿੱਚ ਮਤਲਬ ਤੁਸੀਂ ਗੁਰਮਤਿ ਦੀ ਗੱਲ ਕਰਦੇ ਜਰਾ? ਵੈਸੇ ਕੋਈ ਵੀ ਐਨੀ ਫੇਵਰੇਟ ਇੰਸਟਰੂਮੈਂਟ? ਓਕੇ, ਮੈਂ ਹੁਣ ਪਲੱਕ ਦੀ ਗੱਲ ਕਰਾਂਗਾ, ਕਿਉਂਕਿ ਰਬਾਬ ਮੇਰਾ ਸਰੋਦ ਮੈਨੂੰ ਬਹੁਤ ਪਸੰਦ ਹੈ। ਸਰੋਦ ਮੈਂ ਬਹੁਤ, ਮੈਨੂੰ ਅੱਛਾ ਲੱਗਦਾ ਆ, ਉਹਦੀ ਜੋ ਟੋਨ ਹੈ ਬੜੀ ਅੱਛੀ ਲੱਗਦੀ ਆ ਜੀ। ਸਰ ਠੀਕ ਹੈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਸੈਂਟਰਲ ਸਿੱਖ ਗੁਰਦੁਆਰਾ ਬੋਰਡ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇੰਨਾ ਸਮਾਂ ਦਿੱਤਾ ਆ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਮੈਂ ਹਮੇਸ਼ਾ ਜਦੋਂ ਵੀ ਮੇਰੇ ਕਿਸੇ ਸਿੰਗਾਪੁਰ, ਕਿਉਂਕਿ ਮੈਂ ਉੱਥੇ ਰਿਹਾ 7 ਸਾਲ, ਗੁਰੂ ਸਾਹਿਬ ਜੀ ਨੇ ਮੇਰੀ ਸੇਵਾ ਲਗਾਈ ਉੱਥੇ, ਮੈਂ ਹਮੇਸ਼ਾ ਕਹਿਣਾ ਕਿ ਸਿੰਗਾਪੁਰ ਇਜ਼ ਮਾਈ ਸੈਕਿੰਡ ਹੋਮ, ਮੇਰਾ ਦੂਜਾ ਘਰ ਆ ਸਿੰਗਾਪੁਰ। ਤੇ ਬਹੁਤ ਪਿਆਰੀ ਪਿਆਰੀਆਂ ਯਾਦਾਂ, ਉੱਥੇ ਮੈਨੂੰ ਬਹੁਤ ਕੁਛ ਸਿੱਖਣ ਨੂੰ ਮਿਲਿਆ, ਬਹੁਤ ਕੁਛ ਸਿੱਖਣ ਨੂੰ ਮਿਲਿਆ। ਜਦੋਂ ਮੈਂ ਉੱਥੇ ਗਿਆ ਸੀ ਤਾਂ ਮੈਨੂੰ ਕੋਈ ਐਕਸਪੀਰੀਅੰਸ ਨਹੀਂ ਸੀ ਖਾਸ, ਤੇ ਸਾਰੇ ਜੋ ਪ੍ਰਬੰਧਕ ਜਾਣੇ, ਮੈਂ ਕਿਹਦਾ ਕਿਹਦਾ ਮੈਂ ਇੱਥੇ ਨਾਲ ਵਾਂ, ਅੰਕਲ ਜੀ ਦਿਲਬਾਗ ਸਿੰਘ ਜੀ ਹੋਣੀ, ਕਿਰਪਾਲ ਜੀ, ਮੱਲੀ ਅੰਕਲ ਜੀ ਹੋਣੀ, ਤੇ ਜੋ ਵੀ ਪ੍ਰਬੰਧਕ ਜਾਂ ਜਿੰਨੇ ਵੀ ਸੀਗੇ, ਹੈ ਨਾ, ਉਸਮਾ ਜੀ ਉਸ ਟਾਈਮ ਤੇ ਸੀਗੇ, ਹਾਂਜੀ, ਮਨਜੀਤ ਉਸਮਾ ਜੀ ਸੀਗੇ, ਸਾਰੇ ਜਿਹਨਾਂ ਨੇ ਬਹੁਤ, ਜਿਹਨਾਂ ਨਾਲ ਮਿਲ ਕੇ ਬਹੁਤ ਕੁਛ ਸਿੱਖਣ ਨੂੰ ਮਿਲਿਆ। ਉਹਨਾਂ ਨੇ ਬਹੁਤ ਕੁਛ ਟੈਕਨੀਕਲ ਜੋ ਚੀਜ਼ਾਂ ਸੀਗੀਆਂ, ਕਿਉਂਕਿ ਮੈਂ ਹਮੇਸ਼ਾ ਕਹਿਣਾ, ਹਮੇਸ਼ਾ ਮੈਂ ਇਹ ਗੱਲ ਕਹਿਣਾ ਕਿ ਸਿੰਗਾਪੁਰ ਜੋ ਹੈ ਉਹ ਲਰਨਿੰਗ ਵਾਲੀ ਜਗ੍ਹਾ ਆ, ਉੱਥੇ ਸਿੱਖੋ ਤੇ ਦੁਨੀਆਂ ਦੇ ਵਿੱਚ ਜਾ ਕੇ ਪ੍ਰਚਾਰ ਕਰੋ। ਤੇ ਤੁਸੀਂ ਜੋ ਪ੍ਰਬੰਧਕ ਜਾਣੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਜਿਹਨਾਂ ਨੇ ਸਾਨੂੰ ਇਸ ਲਾਇਕ ਸਮਝਿਆ ਕਿ ਜੋ ਅਸੀਂ ਆਪਣੇ ਮਨ ਦੀਆਂ ਜੋ ਭਾਵਨਾਵਾਂ ਨੇ ਗੁਰਮਤਿ ਸੰਗੀਤ, ਜੋ ਸਿੱਖ ਮਿਊਜ਼ਿਕ ਬਾਰੇ ਤੁਹਾਡੇ ਨਾਲ ਆਪਣੀ ਜੋ ਮਨ ਦੀਆਂ ਭਾਵਨਾਵਾਂ, ਐਕਸਪੀਰੀਅੰਸ ਅਸੀਂ ਮੈਂ ਸ਼ੇਅਰ ਕਰ ਪਾਇਆ। ਥੈਂਕ ਯੂ ਸੋ ਮਚ, ਬਹੁਤ ਵੱਡਾ ਰੋਲ ਅਦਾ ਕਰ ਰਹੀ ਆ ਸੈਂਟਰਲ ਸਿੱਖ ਗੁਰਦੁਆਰਾ ਬੋਰਡ, ਜਿਹਨਾਂ ਨੇ ਆਈ ਥਿੰਕ ਓਵਰਸੀਜ਼ ਦੇ ਵਿੱਚ, ਖਾਸ ਕਰਕੇ ਮਤਲਬ 2007 ਦੇ ਵਿੱਚ, ਉਸ ਤੋਂ ਪਹਿਲਾਂ ਅਕੈਡਮੀ ਸ਼ੁਰੂ ਕੀਤੀ ਸੀਗੀ, ਉਹਨਾਂ ਦੀ ਜੋ ਸੋਚ ਹੈ ਬਾ ਕਮਾਲ ਆ, ਬਾ ਕਮਾਲ ਆ ਓਰਗਨਾਈਜ਼ ਕਰਨ ਦੇ ਵਿੱਚ ਖਾਸ ਕਰਕੇ। ਤੋ ਬਹੁਤ ਅੱਛੇ ਪ੍ਰੋਗਰਾਮ ਉਹਨਾਂ ਨੇ ਓਰਗਨਾਈਜ਼ ਕੀਤੇ ਨੇ। ਮੈਂ ਆਸ ਕਰਦਾ ਕਿ ਜੋ ਹੁਣ ਦੇ ਪ੍ਰਬੰਧਕ ਜਾਣੇ, ਇਕੱਲੇ ਟੀਚਰ
कर सकते जो तक जब तक तुहानू प्रबंधक की प्रबंधक जनों की सपोर्ट नहीं होंगी। सो सेंट्रल सिख गुरद्वारा बोर्ड का बहुत वड्डा उपराला है कि वह गुरमत संगीत दे विच पहला तत्पर सन, हुण भी तत्पर ने, ते हो आस करते हैं कि होर ज्यादा होर वो डेडिकेशन लैके होर ज्यादा नवे नवे कॉन्सैप्ट लैके आउणगे। ते असीं साडे वल्लों बेनती है कि सानू किसी रूप दे विच भी साडी जो जे सानू इस लायक समझदे होण ते जे किसी रूप दे विच भी साडी कोई जरूरत होवे किसी एंगल तो भी असीं हमेशा उहनां दे हमेशा उहदे नाल मोढे मोढे नाल मोढा ला के खड़े हैगे आ। महाराज कृपा कर तो हमेशा अरदास है। थैंक यू सो मच। थैंक यू एक बार फिर तो भी जी थोड़ा बहुत बहुत धन्यवाद तुसी साडे नाल जुड़े सानू समा दिता। सो जो मैं तुहानू दस दवा जी जो साडे नाल जुड़े ने एंड होप कि तुहानू ये सारा जो सैशन असी कीता है तुहाडे लई ये बहुत यूजफुल होणगीआं गल्लां तुहानू हैल्प करनगीआं तुहानू इंस्पायर करनगीआं। सो थैंक यू वेरी मच एवरीवन फॉर ज्वाइनिंग अस। वाहिगुरु जी का खालसा वाहिगुरु जी वाहिगुरु जी की फतेह।